जस पंजाबी देखते हो सारे दर्शकों मेरे वालों प्यार भरी सत श्री अकाल तुहाडा स्वागत एक बहुत ही स्पैशल मुद्दा प्रोग्राम दे विच अज दा यही मुद्दा है जिस तरह तुहाडे नाल कल एक बहुत ही आप कह सकते हैं हार्ट ब्रेकिंग स्टोरी शेयर की सी जिस स्टोरी करके साड़ी कम्यूनिटी विच सोसाइटी विच भी बट गल साड़ी कम्यूनिटी दी हो रही है साड़ी कम्यूनिटी विच एक एहो जी प्रॉब्लम नू आइडेंटिफाई करन दा मकसद सीगा जो सदियां तो चलती आ रही है साडे वल्लों गल इहदे बारे ज़्यादा नहीं हुंदी एंड जो इस प्रॉब्लम करके विक्टम्स हन जो इस प्रॉब्लम दे शिकार बनते हैं भावें वह एक इंडिविजुअल होए एक परिवार होए एक कम्यूनिटी होए एक गुरद्वारा होए एक संगत होए उना दी जो तुसी कह लो ग्रीफ है उना दे नाल जो हादसे हुंदे वो अगे जाके ना होन इस चीज़ नू सब तो पहले सानू एडमिट करना पैना है कि ये प्रॉब्लम हैगी साडी कम्यूनिटी दे विच फिर सानू इस चीज़ नू डिस्कस करना पैना है खुल के कि ये चीज़ क्यों हुंदी है किस तरह हुंदी है सानू किस तरह रिएक्ट करना चाहिए फिर ही अपन सोल्यूशनस ते इस प्रॉब्लम नू रोकन दी गल कर सकते हैं जिथे कल तुहानू एक यूट्यूब वीडियो दे बारे दस्या सी जो रीसेंटली सरफेस हुई है एक 20 साल पुराने केस नू लैके गुरदर्शन सिंह मैरीलैंड गुरद्वारे तो जिन्हां ने एक अंडर एज बच्ची नाल सैक्शुअल अब्यूस ते चार्जेस दे विच खुद गिल्टी प्ली दित्ती उन्हां नू कोर्ट दे विच कन्विक्ट किया गया बट उस तो बावजूद उन्हां नू इस गुरद्वारे दे विच 20 होर सालां लई जगह दित्ती गई ऑफ कोर्स इस स्टोरी दे विच बहुत ही एहो जे तुसी कह लो टॉपिक्स हन पॉइंट्स हन जो सानू बहुत ही अनकंफर्टेबल बनांदे आ बट मैं सारयां नू बेनती करदी आ तुसी जरूर सुनो इस स्टोरी नू समझो कि की होया की बीती उस परिवार ते जिन्हां ने इस चीज़ नू दे लिव्ड थ्रू द ट्रैजडी कल जिथे तुहानू इस केस दे बारे इंट्रोडक्शन दित्ती साढ़े नाल साडा पैनल मैडिकल प्रोफेशनल्स दा साडी टीम जुड़ के उन्होंने थोड़ी जी डिस्कशन की साढ़े नाल कि ये चीज़ क्यों होंदी है साडी कम्यूनिटी विच किस तरह आप इनू रोक सकते हैं अगर आप उस चीज़ तक पहुँचना है अज मैं थोड़े नाल थोड़ी जी होर डिटेल्स खास करके उस यूट्यूब वीडियो बारे दसना चाहती हाँ जिहदे नाल ये सारी चीज़ फिर उभर के साडे सारयां दे अगे आई एंड जो इस विक्टम दा एक्चुअली विक्टम नहीं मैं सर्वाइवर कहांगी इस सर्वाइवर दे परिवार वल्लों साडे नाल कुछ मैंबर्स मौजूद हन प्रोग्राम दे विच उन्हां नू लैके आन तो पहले मैं तुहानू इस सर्वाइवर दे पेरेंट्स दे वल्लों कुछ शब्द सुनाना चाहती हाँ इस वीडियो दे जरिए जो यूट्यूब ते आई जिन्हें पूरी चीज़ नू एक बारी फिर साडे अगे रख्या तुसी वेख सकते हो कि क्यों ये पेरेंट्स ने 20 सालों तो बाद अपना साइलेंस तोड़िया एंड सारी दुनिया अगे अपनी इन्नी हार्ट ब्रेकिंग स्टोरी रखी लेट्स लिसन टू क्यों ये वीडियो बनाई गई मैं सब नूं यही कहिंदी अगर तुहाडी अपनी कुड़ी आउंदी ते तुहाडे बारे च कोई दूसरियां पुठियां सिद्धियां अफवाह उड़ांदा ते हुण वी तुसीं सामने आ के अपनी गल नहीं करदे तुसीं कद तक चुप रहोगे असीं बहुत चुप रहे बिल्कुल नहीं बोले पर हुण मौका नहीं सी चुप रहण दा जद कितने सालां बाद भी तुसीं इतने गलत बोल रहे हो हुण भी सच्चाई नूं अक्सैप्ट नहीं कर रहे ते इह तां बहुत वड्डा गुनाह है तुहानूं सच्चाई नूं अक्सैप्ट करना चाहिए इस वक्त तां कि अक्सैप्ट करना चाहिए पर उन्हां नूं अपनी प्रेस्टेज दा सवाल है हुण टाइम चेंज हो गया असीं हुण खुल्लेआम कह सकते हैं कि साडी कुड़ी नाल जो वापरिया वो गलत नहीं सी बहुत गलत सी असीं कहिंदे कि रब होर बच्चों नूं बचाए रब कृपा करे किस तरह के लोगों कोलों अपने बच्चों नूं सांभ के रखो अपनी कम्यूनिटी असीं अपनी कम्यूनिटी के सामने आना ही नहीं सी चाहते खुल के गल ही नहीं सी करना चाहते पर मजबूरी आना पिया सानूं नहीं अच्छा लगता कि अपना दुख सारे नाल साझा करिए पर इस वक्त इतनी अफवाहां उड़ रही हैं उस करके मजबूरी सन सामने आके अपने दुख दर्द अपनी कम्यूनिटी नाल साझा करना पिया य
ਇਹ ਸੀ ਸਰਵਾਈਵਰ ਦੇ ਪੇਰੈਂਟਸ ਜਿਨ੍ਹਾਂ ਨੇ ਬਹੁਤ ਹੀ ਸੈਡ ਹਾਰਟਬ੍ਰੇਕਿੰਗ ਸਟੋਰੀ ਸ਼ੇਅਰ ਕੀਤੀ। ਸਾਨੂੰ ਕੱਲ੍ਹ ਦੇ ਪ੍ਰੋਗਰਾਮ ਤੋਂ ਬਾਅਦ ਬਹੁਤ ਜ਼ਿਆਦਾ ਫੀਡਬੈਕ ਆਇਆ ਵਿਊਅਰਸ ਤੋਂ ਜਿਨ੍ਹਾਂ ਨੇ ਇਹ ਪ੍ਰੋਗਰਾਮ ਵੇਖਿਆ ਹੈ, ਜੋ ਇਸ ਚੀਜ਼ ਤੋਂ ਸ਼ਾਇਦ ਅਫੈਕਟਿਡ ਹੋਏ ਹਨ, ਲੋਕਲ ਸੰਗਤ ਐਂਡ ਸਾਰੇ ਤਰਫੋਂ ਫੀਡਬੈਕ ਵੱਖਰੇ ਤਰ੍ਹਾਂ ਦਾ ਆਇਆ। ਬਟ ਕੁਛ ਲੋਕਾਂ ਨੇ ਇਹ ਪੁੱਛਿਆ ਕਿ ਇਹ ਮਾਪਿਓ ਨੇ ਇਸ ਬੰਦੇ ਨੂੰ ਆਪਣੇ ਕੋਲ ਰੱਖਿਆ ਕਿਉਂ, ਤੁਸੀਂ ਕਿਸੇ ਨੂੰ ਆਪਣੇ ਘਰ ਵਿੱਚ ਜਿੱਥੇ ਤੁਹਾਡੇ ਛੋਟੇ ਬੱਚੇ ਹਨ ਕਿਉਂ ਰੱਖੋਗੇ? ਇਹਦਾ ਵੀ ਜਵਾਬ ਵੀਡੀਓ ਵਿੱਚ ਸਾਨੂੰ ਮਿਲਦਾ ਹੈ। ਲੈਟਸ ਲਿਸਨ ਟੂ ਕਿ ਗੁਰਦਰਸ਼ਨ ਸਿੰਘ ਨੂੰ ਇਸ ਪਰਿਵਾਰ ਨੇ ਕਿਉਂ ਆਪਣੇ ਕੋਲ ਰੱਖਿਆ। ਕੋਈ 87-88-89 ਦੀ ਗੱਲ ਹੈ, ਉਹਨਾਂ ਦਿਨਾਂ 'ਚ GGSF ਕੋਈ ਆਪਣਾ ਗੁਰਦੁਆਰਾ ਨਹੀਂ ਸੀ ਹੁੰਦਾ ਅਤੇ ਉਹ ਕਮਿਊਨਿਟੀ ਸੈਂਟਰ ਨੂੰ ਰੈਂਟ ਕਰਕੇ ਅਤੇ ਪ੍ਰੋਗਰਾਮ ਕਰਦੇ ਹੁੰਦੇ ਸੀ। ਗੁਰਦਰਸ਼ਨ ਸਿੰਘ ਉਸ ਵੇਲੇ ਉਹਨਾਂ ਦਾ ਸਾਰਾ ਕੀਰਤਨ ਕਰਦਾ ਸੀ, ਹੋਰ ਜੋ ਮਤਲਬ ਐਜ਼ ਅ ਪ੍ਰੀਸਟ ਉਹ ਉੱਥੇ ਡਿਊਟੀ ਨਿਭਾਉਂਦਾ ਹੁੰਦਾ ਸੀ। ਲੇਕਿਨ ਗੁਰਦਰਸ਼ਨ ਸਿੰਘ ਕੋਲ ਕੋਈ ਆਪਣਾ ਘਰ ਨਹੀਂ ਸੀ ਅਤੇ ਨਾ ਔਰ ਅਫੋਰਡ ਕਰ ਸਕਦਾ ਸੀ ਕਿ ਕੋਈ ਘਰ ਲੈ ਕੇ ਅਤੇ ਰੈਂਟ ਕਰਕੇ ਰਹੇ। ਸੋ ਰਾਜਵੰਤ ਨੇ ਸਾਰੀ ਸਾਧ ਸੰਗਤ ਨੂੰ ਅਪੀਲ ਕੀਤਾ ਕਿ ਸਾਰੇ ਗੁਰਦਰਸ਼ਨ ਸਿੰਘ ਨੂੰ ਆਪੇ ਘਰ ਇੱਕ ਇੱਕ ਮਹੀਨਾ ਰੱਖਣ ਜਦ ਤੱਕ ਉਸਦਾ ਕੁਛ ਹਿਸਾਬ ਨਹੀਂ ਹੋ ਜਾਂਦਾ, ਜਦ ਤੱਕ ਉਹ ਇਤਨਾ ਕਮਾ ਨਹੀਂ ਲਿਆਉਂਦਾ ਕਿ ਆਪਣਾ ਘਰ ਰੈਂਟ ਕਰ ਸਕੇ ਜਾਂ ਕੋਈ ਗੁਰਦੁਆਰਾ ਨਹੀਂ ਹੁੰਦਾ ਉਸਦੇ ਰਹਿਣ ਲਈ। ਸੋ ਇਹ ਦੇਖ ਕੇ ਸਾਨੂੰ ਲੱਗਿਆ ਕਿ ਇਹ ਇੱਕ ਧਰਮ ਦਾ ਕੰਮ ਹੈ ਅਤੇ ਅਸੀਂ ਕਿਸੇ ਦੀ ਹੈਲਪ ਕਰਦੇ ਹਾਂ ਜਿਹੜਾ ਕਿ ਸਿੱਖੀ ਦਾ ਪ੍ਰਚਾਰ ਕਰ ਰਿਹਾ ਅਤੇ ਬੜਾ ਅੱਛਾ ਕੰਮ ਹੈਗਾ। ਸੋ ਮੈਂ ਉਹਨਾਂ ਨੂੰ ਆਫਰ ਕੀਤਾ ਕਿ ਅਸੀਂ ਗੁਰਦਰਸ਼ਨ ਸਿੰਘ ਨੂੰ ਆਪਣੇ ਕੋਲ ਇੱਕ ਮਹੀਨਾ ਰੱਖ ਲਵਾਂਗੇ। ਫਿਰ ਸਾਡੇ ਬਾਅਦ ਹੋਰ ਲੋਕਾਂ ਨੇ ਵੀ ਆਪਣੇ ਘਰ ਉਹਨਾਂ ਨੂੰ ਕਰਨ ਲਈ ਆਫਰ ਕੀਤਾ ਅਤੇ ਅਸੀਂ ਸਭ ਤੋਂ ਪਹਿਲੇ ਅਸੀਂ ਜਿਹੜੇ ਕਿ ਗੁਰਦਰਸ਼ਨ ਸਿੰਘ ਨੂੰ ਆਪਣੇ ਘਰ ਅਸੀਂ ਰੱਖਿਆ। ਜਦੋਂ ਗੁਰਦਰਸ਼ਨ ਇੱਕ ਪਰਿਵਾਰ ਨੇ ਆਪਣਾ ਦਿਲ ਖੋਲ੍ਹ ਕੇ ਆਪਣਾ ਘਰ ਖੋਲ੍ਹ ਕੇ ਇੱਕ ਬੰਦੇ ਨੂੰ ਅੰਦਰ ਰੱਖਿਆ, ਮੈਂ ਇੱਥੇ ਇਹ ਨਹੀਂ ਸਟ੍ਰੈਸ ਕਰ ਸਕਦੀ ਕਿ ਜੋ ਸਾਡੀ ਸਿੱਖੀ ਸਾਨੂੰ ਸਿਖਾਉਂਦੀ ਹੈ ਸਰਬੱਤ ਦਾ ਭਲਾ ਸਾਰਿਆਂ ਦੇ ਲਈ ਅੱਛਾ ਹੋਣਾ ਚਾਹੀਦਾ ਹੈ, ਤੁਸੀਂ ਹਰ ਇੱਕ ਦਾ ਚੰਗਾ ਜਿੱਥੇ ਕਰ ਸਕਦੇ ਹੋ ਕਰੋ, ਇਹ ਸੇਵਾ ਦੀ ਭਾਵਨਾ ਸਾਡੇ ਵਿੱਚ ਤੁਸੀਂ ਕਹਿ ਲਓ ਜੰਮੀ ਹੋਈ ਹੈ। ਬਟ ਇਸ ਪਰਿਵਾਰ ਨੇ ਜਿਸ ਲੈਵਲ 'ਤੇ ਗੁਰਦਰਸ਼ਨ ਸਿੰਘ ਨੂੰ ਇੱਕ ਬਿਲਕੁਲ ਫੈਮਿਲੀ ਮੈਂਬਰ, ਟਰਸਟਿਡ ਮੈਂਬਰ ਬਣਾ ਕੇ ਆਪਣੇ ਕੋਲ ਰੱਖਿਆ, ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਦੱਸਦੇ ਆ ਸਾਨੂੰ ਕਿ ਕਿਸ ਲੈਵਲ ਤੱਕ ਗੁਰਦਰਸ਼ਨ ਸਿੰਘ ਨੂੰ ਇਹਨਾਂ ਨੇ ਭਰੋਸਾ ਕੀਤਾ, ਇੱਕ ਟਰਸਟਿਡ ਫੈਮਿਲੀ ਮੈਂਬਰ ਦੀ ਤਰ੍ਹਾਂ ਰੱਖਿਆ, ਇਹ ਵੀ ਤੁਸੀਂ ਸੁਣ ਸਕਦੇ ਹੋ। ਅਸੀਂ ਉਸਨੂੰ ਆਪਣੇ ਘਰ ਇਸ ਤਰ੍ਹਾਂ ਰੱਖਿਆ ਹੋਇਆ ਸੀ ਜਿਸ ਤਰ੍ਹਾਂ ਘਰ ਦਾ ਫੈਮਿਲੀ ਮੈਂਬਰ ਹੁੰਦਾ ਹੈ। ਸਾਡੇ ਇਤਨਾ ਕਲੋਜ਼ ਹੋ ਗਿਆ ਸੀ ਜਦੋਂ ਖਾਸ ਤੌਰ 'ਤੇ ਜੋ ਉਸਦੀ ਗੱਲਾਂ ਕਰਨ ਨਾਲ ਸਾਡੇ ਅੰਦਰ ਬੜੀ ਉਸ ਹਮਦਰਦੀ ਪੈਦਾ ਹੋਈ ਉਸ ਲਈ ਅਤੇ ਉਹ ਸਾਡੇ ਬਹੁਤ ਕਲੋਜ਼ ਹੁੰਦਾ ਗਿਆ। ਇਤਨਾ ਕਲੋਜ਼ ਹੋ ਗਿਆ ਕਿ ਜਿਸ ਤਰ੍ਹਾਂ ਕਿ ਘਰ ਦੇ ਹੋਰ ਮੈਂਬਰ ਅਡਲਟ ਮੈਂਬਰ ਹੁੰਦੇ ਨੇ ਉਹਨਾਂ ਨੂੰ ਘਰ ਦੀ ਚਾਬੀ ਦਿੱਤੀ ਹੋਈ ਸੀ, ਅਸੀਂ ਉਸਨੂੰ ਵੀ ਆਪਣੇ ਘਰ ਦੀ ਇੱਕ ਚਾਬੀ ਦਿੱਤੀ ਹੋਈ ਸੀ। ਇੱਕ ਵਾਰੀ ਗੁਰਦਰਸ਼ਨ ਸਿੰਘ ਦੀ ਕਾਰ ਦਾ ਕੋਈ ਮੇਜਰ ਰਿਪੇਅਰ ਦੀ ਜ਼ਰੂਰਤ ਪੈ ਗਈ ਅਤੇ ਇਹ ਬੜਾ ਅਪਸੈਟ ਸੀ ਕਿ ਉਸ ਕੋਲ ਪੈਸੇ ਨਹੀਂ ਹੈਗੇ ਨੇ ਅਤੇ ਹੁਣ ਕੀ ਹੋਏਗਾ। ਅਤੇ ਉਸ ਵੇਲੇ ਮੈਂ ਇਸਨੂੰ $200 ਆਪਣੇ ਕੋਲੋਂ ਕੱਢ ਕੇ ਦਿੱਤੇ ਕਿ ਤੂੰ ਆਪਣੀ ਕਾਰ ਠੀਕ ਕਰਾ ਲੈ। ਸੋ ਇਸ ਤਰ੍ਹਾਂ ਗੁਰਦਰਸ਼ਨ ਸਿੰਘ ਦਾ ਸਾਡਾ ਇੰਟਰੋਡਕਸ਼ਨ ਹੋਈ, ਇਸ ਤਰ੍ਹਾਂ ਅਸੀਂ ਉਸਦੇ ਕਿਸ ਤਰ੍ਹਾਂ ਕਲੋਜ਼ ਹੋਏ ਅਤੇ ਕਿਸ ਤਰ੍ਹਾਂ ਉਸਨੂੰ ਫੈਮਿਲੀ ਮੈਂਬਰ ਬਣਾ ਕੇ ਰੱਖਿਆ, ਇਸ ਤਰ੍ਹਾਂ ਫੈਮਿਲੀ ਮੈਂਬਰ ਬਣਾਇਆ। ਅਫਕੋਰਸ ਉਮੀਦ ਤਾਂ ਨਹੀਂ ਹੁੰਦੀ ਕਿ ਤੁਸੀਂ ਕਿਸੇ ਨੂੰ ਇੰਨੇ ਹੱਦ ਤੱਕ ਸਪੋਰਟ ਕਰੋ, ਹੈਲਪ ਕਰੋ, ਫੈਮਿਲੀ ਦੀ ਤਰ੍ਹਾਂ ਟ੍ਰੀਟ ਕਰੋ ਐਂਡ ਉਹ ਅੱਗੇ ਗਾਂ ਜਾ ਕੇ ਤੁਹਾਡੇ ਨਾਲ ਕਿਸ ਤਰ੍ਹਾਂ ਦੀ ਟ੍ਰੀਟਮੈਂਟ ਕਰਦੇ ਆ। ਬਟ ਜਿੱਥੇ ਫੈਮਿਲੀ ਦੀ ਗੱਲ ਆਉਂਦੀ ਹੈ, ਅੱਜ ਸਾਡਾ ਮੁੱਦਾ ਇਸ ਪਰਿਵਾਰ ਦੇ ਪਰਸਪੈਕਟਿਵ ਨੂੰ ਸੁਣੂਗਾ, ਤੁਹਾਡੇ ਅੱਗੇ ਆਪਾਂ ਇਸ ਜ਼ਰੀਏ ਨੂੰ ਪੇਸ਼ ਕਰਾਂਗੇ। ਤੁਸੀਂ ਜ਼ਰੂਰ ਕਾਲ ਕਰਕੇ ਸਾਡੇ ਨਾਲ ਜੁੜ ਸਕਦੇ ਹੋ, ਡਾਇਰੈਕਟਲੀ ਗੱਲ ਕਰ ਸਕਦੇ ਹੋ। ਸਾਡੇ ਨਾਲ ਜੁੜੇ ਹਨ ਇਸ ਪ੍ਰੋਗਰਾਮ ਦੇ ਵਿੱਚ ਐਕਸਕਲੂਸਿਵਲੀ ਇਸ ਪਰਿਵਾਰ ਦੇ ਦੋ ਮੈਂਬਰਸ, ਮੈਂ ਉਹਨਾਂ ਨੂੰ ਸਵਾਗਤ ਕਰਨਾ ਚਾਹਾਂਗੀ। ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ ਮਿਸਟਰ ਹਰਮੀਤ ਸਿੰਘ ਐਂਡ ਮਿਸਟਰ ਮਨਮੀਤ ਸਿੰਘ। ਤੁਹਾਨੂੰ ਦੋਨਾਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਮੈਂ ਵਿਊਅਰਸ ਨੂੰ ਦੱਸਣਾ ਚਾਹੁੰਦੀ ਹਾਂ, ਹਰਮੀਤ ਜੀ ਤੁਸੀਂ ਸਕੇ ਕਜ਼ਨ ਹੈਗੇ ਸਰਵਾਈਵਰ ਦੇ,
एंड तुसी खुद वेख्या ए केस प्ले आउट जिस तरह होया ओदे बारे मैं जरूर तुहाडे तो पुछना चाहवांगी। ते मनमीत जी तुसी जो फीमेल कजिन सीगी सर्वाइवर दे उना दे हस्बैंड हो जीजा जी हैगे तुसी सर्वाइवर दे सो इस वेले सब तो पहले तो मैं तुहानू दोनों नू थैंक यू करना चाहनी हाँ कि तुसी यू नो एक बारी फिर साडे दर्शकां लई अज इस मंच ते आ के इस ट्रैजेडी नू दोहरा रहे हो जो तुहाडी फैमिली दे नाल बीती उस चीज़ नू तुसी एक बारी फिर जी रहे हो उहदे लई इन्नी वड्डी तुसी इट्स अ बिग डील कि तुसी आके साडे नाल गल कर रहे हो सो थैंक यू फॉर दैट। थैंक यू जी, थैंक यू तुहाडा जी, पंजाबी दा जी। मैं चाहवांगी मनमीत जी तुहाडे नाल शुरू करना जस्ट रियली क्विकली तुसी दोनों सानू थोड़ा दसो किस लेवल ते तुसी तुहाडी फैमिली एक दूजे नाल कनैक्टेड है तुसी किन्ने इनवॉल्व सीगे सिचुएशन दे नाल जदों ये सारी चीज़ हुई तुसी किन्ने एक नेड़े सीगे इस पूरे हादसे तो एक्चुअली हरमीत जी मैं तुहाडे नाल शुरू करना चाहवांगी इस सवाल नू लैके। श्योर सो मेरी जिहड़ी कैपेसिटी विच मैं गल करांगा वो अपने एक्सपीरियंस दे विच जो मैं एक्सपीरियंस किया है ग्रोइंग अप इस कम्यूनिटी विच फैमिली साड़ी क्लोज हैगी जिस तरह साढ़े अजे भी अजे तक भी साढ़े कजन साड़ी फैमिली काफ़ी क्लोज हैगी रिलेशन क्लोज हैगे बट फिर भी यह जी गल्लां जिहड़ियां हैगियां वो कम्यूनिटी की अजकल साड़ी फैमिली विच भी एटलीस्ट उस टाइम से खुल के नहीं होंदियां सी गल्लां ते मेरा एक मकसद यही हैगा इस प्रोग्राम में आने का इस यू नो जो चीज़ हो गई है वो पैस्ट हैगी वो वापस नहीं हो सकती यू कैंट चेंज बट असी की चाहते हैं और मैं की चाहना कि जो एक्सपीरियंस हैगा साडा मेरा मैं कह सकता उहदे चों लोकी सिख लैन साडी कम्यूनिटी विच प्रभाव जिहड़ा चेंज आए कि ये चीज़ा किस तरह असी टैकल कर सकते हैं अगों तो फ्यूचर इच बैटर इन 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 अ मोर रिस्पोंसिबल फैशन सो यही मकसद हैगा सिंपल जिहा मकसद हैगा कि जिहड़े चीज़ा होईयां ने उस तो असी सीख के किस किदा ग्रो करिए अपनी कम्यूनिटी ते होर रिस्पोंसिबल बनिए इस पक्षों जी। मनमीत जी जी मैं गल अपनी परसनल करांगा असी तीन भरा सीगे ते जदो मेरा ब्याह होया हरप्रीत ते इहनां दी फैमिली दे विच इहनां सारियां कजिन मेरियां भैणां बन गईयां एंड एट दैट टाइम मैं बहुत खुश सीगा एंड बट इट वॉज अ शॉक टू मी क्योंकि 95 दी गल आ मैं गुरदर्शन सिंह नूं कुछ महीने पहला ह्यूस्टन दे विच एक कैंप चल रहा सीगा जिथे मैं तबला बजा रहा सीगा ते उत्थे मिलिया पहली बार ते यू नो उस कॉलेज तो हाले मैं निकलिया ही सीगा इंप्रेशनेबल एज दे विच कॉन्टैक्ट होया ते जस्ट लाइक एवरीबडी एल्स यू नो उस वेले तां इफ यू आर अ तबला प्लेयर तुहाडी वोकल कम्यूनिटी दे विच डॉक्टरां नालों ज़्यादा होंदी सीगी सो आई वॉज क्विकली गिवन अ लॉट ऑफ लव फेल्ट एट होम बट देन व्हेन your relationship with your wife or to or fiance grows to annu pata lagda vi parivar de vich history ki hai te ki hoya ki nahi hoya oh shock karke main Gurdarshan Singh nu approach kita jida oh incident video de vich vi share ya aaj mere main jira anubhav as issue de vich family de utte hoya ya survivor de utte hoya oda main bayan vi nahi kar sakda एंड कल मैं नहीं जाना लोग कहें क्योंकि तेरी फैमिली ना रिलेशनशिप है इसलिए तेरी ज्यादा हमदर्दी है नो आई एम कमिंग एज अ सिख एज अ पर्सन हु इज वर्क विद किड्स एज अ पंथिक पर्सन हु सेज हाउ कैन वी प्रिवेंट इवन वन मोर केस एंड बिफोर दैट तुसी इस चीज़ नू अलाओ ते टॉलरेट भी किवें कीता साडी सोसाइटी दे विच सिख परिवारां दे विच सिख गुरु घरां दे विच सो ए या मेरा सॉर्ट ऑफ डिस्टर्ब्ड स्टेट ऑफ माइंड जिहड़ी मैं तुहाडे नाल शेयर कीती जी जी। थैंक यू सो मच। ये सारे टॉपिक्स जरूर कोशिश करांगे अज दे प्रोग्राम दे विच कवर करन लई। इत्थे सानू एक छोटी जी ब्रेक लई रुकना पै रहा। हरमीत जी, मनमीत जी, तुसी इस तरह ही साडे नाल बने रहो। मैं व्यूअर्स नूं भी दसना चाहुंदी हां प्रोग्राम स्पैशल तुहाडे लई पेश कर रहे हां। तुसी लाइव साडे नाल जुड़ सकदे हो, गल कर सकदे हो इन दो फैमिली मैंबर्स दे नाल जो सानू ना कि सिर्फ
थोड़ी जी बीती हुई दे बारे दसंगे, बट जो अगे अपा आने वाले समय च सानू करना चाहिए है ओदी भी गल करांगे। मिलते हैं ब्रेक तो उस पार। ब्रेक तो बाद सारे दा स्वागत है, तुसी वेख रहे हो साडा स्पेशल प्रोग्राम। अज दा मुद्दा लैके चाइल्ड सैक्शुअल अब्यूज केस नू जो गुरदर्शन सिंह दे खिलाफ दर्ज होया, उन्होंने कन्विक्ट किया गया कोर्ट ऑफ लॉ दे विच। एंड इत्थे आपां ए नहीं आर्ग्यू कर रहे कि इस इंडिविजुअल ने अपनी सज़ा कट ली या इत्थे दे कानून दे सिस्टम ने उन्होंने कन्विक्ट करके उस तो बाद अगे आपां मूव ऑन हो सकते हैं। गल ए हो रही है कि इस चीज़ दे होन तो बाद उस तो बाद की होया, जो इंडिविजुअल रिस्पोंसिबल सीगे उस गुरद्वारे लई, उस संगत लई मैरीलैंड एरिया दे विच, उन सारे बच्चों ले जो एक कन्विक्टेड चाइल्ड अब्यूजर दे आले दुआले आंदे सी, उन्होंने की किता इस जानकारी तो बाद। ये सारी स्टोरी शुरू हुई एक यूट्यूब वीडियो दे नाल, जेदे विच इस विक्टम दे, इस सर्वाइवर दे माँ प्यो ने अपनी गल 20 साल तो बाद रखी सारे ले। क्यों रखी तुहानू दस्या सी, मैं तुहानू थोड़े जे होर क्लिप्स इस वीडियो तो दिखाना चाहती हाँ बिफोर ब्रिंगिंग आवर गेस्ट्स बैक जो परिवार तो सानू ज्वाइन कर रहे हैं, बिकॉज मैं चाहती हूँ तुसी सारे समझो कि अगर कोई इन्ने वड्डे लैवल ते इन्नी ऑफुल गल रख रहा है, सानू ये नहीं पूछना चाहिए कि वह सच कह रहा है या नहीं, कोई भी क्यों इस गल नू लै के इन्ने वड्डे लैवल ते जाके अपनी स्टोरी शेयर करूँगा अगर उहदे च सच्चाई ना होए। बट ईवन दैट एक गलत माइंडसैट हैगा कि तुसी किसे विक्टम नू जिन्हां दे नाल कुछ होया है तुहाडा सब तो पहला रिएक्शन उन्हां नू शक करन दा होए, एक गलत है। इस ही चीज़ नू चेंज करन लई ये मुद्दा तुहाडे लई लै के आए हां। अज सुनदे हां कि किस तरह जदों ये अब्यूस होया सी इस बच्ची दे नाल, 11 साल 12 साल दी एक बच्ची सीगी उस टाइम जदों गुरदर्शन सिंह ने सैक्शुअल अब्यूस उन्हां ते कीता, ये चीज़ अगे किदां आई, एक 11-12 या तुसी कह लो उस तो वड्डी उम्र दी भी बच्ची खुल के नहीं इस चीज़ नू किसी नू भी दस सकदी, ये चीज़ अगे किदां आई सुनने आ इस वीडियो दे विच। अंजू दी बेडशीट चेंज कर रही सी, नॉर्मली अपनी डायरी छुपा के रख दी सी, उस दिन पता नहीं स्कूलों बाई मिस्टेक रह गई बैड थले कि उन्हें बैडशीट दे फिटेड शीट थले रखी होगी, जो मैं शीट चुकी तो डायरी खुद थले गिर गई, तो डायरी का पेज ओपन हो गया, उसे लिखे हुए सी शीट गुरदर्शन सिंह समथिंग, तो मन लगे कि अंजू ने गाल क्यों कड़ी हुई है उन्होंने। उस तो बाद में कुछ और पेज पढ़े तो उसे मैनशन किया हुआ सी कि मैं निप्पल दे अराउंड टच करता सी, तो वाजा सिखादियाँ वक्त ਜਦੋਂ ਕੀਨੂੰ ਵਾਜੇ ਦੀ ਕੀਨੂੰ ਟੱਚ ਕਰਦਾ ਸੀ, ਮੇਰੀ ਬਾਂਹ ਵਿੱਚੋਂ ਬਾਹ ਪਾ ਕੇ ਸਿਖਾਉਣ ਦੀ ਕੋਸ਼ਿਸ਼ ਕਰਦਾ ਸੀ, ਹੋਰ ਕੁਛ ਗੱਲਾਂ ਲਿਖੀਆਂ ਸੀ। ਉਸ ਤੋਂ ਬਾਅਦ ਜਦੋਂ ਮੈਂ ਅੰਜੂ ਨੂੰ ਪੁੱਛਿਆ ਤਾਂ ਅੰਜੂ ਕਹਿੰਦੀ ਕਿ ਤੁਸੀਂ ਉਸ 'ਤੇ ਬਹੁਤ ਜ਼ਿਆਦਾ ਟਰੱਸਟ ਕਰਦੇ ਸੀ, ਇਸ ਕਰਕੇ ਮੈਂ ਤੁਹਾਨੂੰ ਕੁਛ ਨਹੀਂ ਦੱਸਿਆ, ਕਿਉਂਕਿ ਕਹਿੰਦੀ ਮੇਰੀ ਤੁਸੀਂ ਮੇਰੇ ਪਹਿਲਾਂ ਤੁਹਾਨੂੰ ਗੁੱਸਾ ਹੈ ਕਿ ਤੁਸੀਂ ਮੇਰੀ ਡਾਇਰੀ ਦੇਖੀ ਕਿਉਂ, ਕਿ ਮੇਰੀ ਪਰਸਨਲ ਡਾਇਰੀ ਸੀ ਅਤੇ ਤੁਸੀਂ ਪਰਸਨਲ ਡਾਇਰੀ ਪੜ੍ਹੀ ਕਿਉਂ। ਮੈਂ ਕਿਹਾ ਮੈਂ ਤਾਂ ਨਹੀਂ ਸੀ ਪੜ੍ਹਦੀ, ਤਾਂ ਪਤਾ ਨਹੀਂ ਕਿਸ ਤਰ੍ਹਾਂ ਪਾਣੀ ਵਰਤਣਾ ਸੀ ਕਿ ਉਹ ਪੇਜ ਖੁੱਲ੍ਹ ਗਿਆ। ਇਤਨਾ ਅਫਸੋਸ ਹੋਇਆ, ਇਤਨਾ ਅਫਸੋਸ ਹੋਇਆ ਕਿ ਸਾਡੀ ਕੁੜੀ ਨਾਲ ਕੀ ਵਾਪਰ ਗਿਆ, ਮੈਨੂੰ ਆਪਣੀ ਭਰਜਾਈ ਦੇ ਵਰਡ ਯਾਦ ਆ ਗਏ ਕਿ ਮੇਰੀ ਕੁੜੀ ਵੱਡੀ ਹੈ ਅਤੇ ਮੈਂ ਉਸਨੂੰ ਘਰ ਨਹੀਂ ਰੱਖ ਰਹੀ, ਅਤੇ ਮੈਨੂੰ ਲੱਗਿਆ ਸੀ ਕਿਉਂ ਰੱਖ ਲਿਆ। ਉਸ ਵਕਤ ਪਹਿਲੀ ਵਾਰ ਮੈਨੂੰ ਪਛਤਾਵਾ ਹੋਇਆ ਕਿ ਅਸੀਂ ਉਹਨੂੰ ਘਰ ਕਿਉਂ ਰੱਖਿਆ, ਪਰ ਅਸੀਂ ਇਤਨੇ ਸ਼ੌਕ ਹੋ ਗਏ, ਇਤਨੇ ਡਰ ਗਏ ਕਿ ਸਾਡੀ ਗੱਲ ਬਾਹਰ ਨਹੀਂ ਜਾਏ, ਕਮਿਊਨਿਟੀ 'ਚ ਬਾਹਰ ਜਾਏਗੀ ਤਾਂ ਕੁੜੀ ਦੀ ਬਦਨਾਮੀ ਹੋਏਗੀ। ਉਸ ਜ਼ਮਾਨੇ ਸਾਡੇ ਇਹੀ ਸੋਚਦੇ ਸੀ ਕੁੜੀ ਦੀ ਬਦਨਾਮੀ ਹੋਏਗੀ। ਮੈਂ ਅੰਜੂ ਕੋਲੋਂ ਪੁੱਛਿਆ ਤਾਂ ਸੀ, ਪਰ ਬੜਾ ਮੁਸ਼ਕਲ ਸੀ ਪੁੱਛਣਾ ਕਿ ਤੇਰੇ ਨਾਲ ਕੀ ਕਰਦਾ ਸੀ, ਤੂੰ ਕਿਉਂ ਇਸ ਤਰ੍ਹਾਂ ਦਾ ਲਿਖਿਆ, ਤਾਂ ਉਹਨੇ ਬਸ ਮੈਨੂੰ ਇਹੀ ਦੱਸਿਆ ਕਿ ਮੈਨੂੰ ਟੱਚ ਕਰਦਾ ਸੀ ਗਲਤ ਜਗ੍ਹਾ। ਸਾਡੇ ਲਈ ਇਹ ਚੀਜ਼ ਨੂੰ ਸੁਣਨਾ ਵੀ ਮੁਸ਼ਕਿਲ ਹੈ, ਉਹਨਾਂ ਦਾ ਸੋਚੋ ਜਿਨ੍ਹਾਂ 'ਤੇ ਇਹ ਬੀਤੀ, ਉਹ ਮਾਂ ਪਿਓ ਦਾ ਸੋਚੋ ਜਿਨ੍ਹਾਂ ਦੀ ਬੱਚੀ ਨਾਲ ਇਹ ਹੋਇਆ। ਉਸ ਪਰਿਵਾਰ ਤੋਂ ਸਾਡੇ ਨਾਲ ਜੁੜੇ ਹਨ ਕੁਛ ਮੈਂਬਰਸ ਜੋ ਆਪਣਾ ਪਰਸਪੈਕਟਿਵ ਸਾਡੇ ਨਾਲ ਸ਼ੇਅਰ ਕਰੇ। ਇੱਕ ਵਾਰੀ ਫਿਰ ਮੈਂ ਉਹਨਾਂ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਨਾ ਚਾਹਾਂਗੀ। ਹਰਮੀਤ ਜੀ, ਤੁਸੀਂ ਸਕੇ ਕਜ਼ਨ ਸਰਵਾਈਵਰ ਦੇ, ਮਨਮੀਤ ਜੀ ਤੁਸੀਂ ਜੀਜਾ ਜੀ ਇੱਕ ਵੱਡੇ ਬ੍ਰਦਰ ਦੀ ਤਰ੍ਹਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਸ਼ਾਮਿਲ ਹੋਏ, ਕਿਸ ਤਰ੍ਹਾਂ ਤੁਹਾਡੇ ਅੱਗੇ ਇਹ ਕੇਸ ਆਇਆ? ਹਰਮੀਤ ਜੀ, ਤੁਸੀਂ ਸਕੇ ਕਜ਼ਨ ਹੋਣ ਦੇ ਨਾਤੇ
ਕਦੋਂ ਇਹ ਗੱਲ ਤੁਹਾਡੇ ਅੱਗੇ ਆਈ? ਅਫਕੋਰਸ ਤੁਹਾਡੀ ਉਮਰ ਉਸ ਵੇਲੇ ਛੋਟੀ ਹੋਣੀ ਹੈ, ਬਟ ਗੱਲ ਹੋਈ ਸੀ, ਕਿਸ ਤਰ੍ਹਾਂ ਇਹ ਤੁਹਾਡੇ ਅੱਗੇ ਗੱਲ ਆਈ? ਸ਼ੋਰ ਸ਼ੋਰ ਸੋ ਇਹ ਜਿਹੜੀ ਗੱਲ ਸੀ, ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਸੀ ਕਿ ਇਹ ਫੈਮਿਲੀ ਵਿੱਚ ਗੱਲ ਹੁੰਦੀ ਨਹੀਂ, ਇਹ ਬੜੀ ਮੁਸ਼ਕਿਲ ਗੱਲ ਹੈਗੀ ਜਿਹੜੀ ਫੈਮਿਲੀ ਵਿੱਚ ਆਮ ਤਰੀਕੇ ਨਾਲ ਖੁੱਲ੍ਹ ਕੇ ਨਹੀਂ ਆਉਂਦੀ। ਅਤੇ ਇਹ ਪਹਿਲੀ ਵਾਰੀ ਮੈਨੂੰ ਜਦ ਤੱਕ ਮੇਰਾ ਖਿਆਲ ਹੈ ਕਿ ਮੇਰੀ ਸਿਸਟਰ ਨੇ, ਜਿਹੜੀ ਮਨਮੀਤ ਸਿੰਘ ਦੀ ਵਾਈਫ ਹੈਗੀ, ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਸੀ। ਅਤੇ ਉਸ ਵੇਲੇ ਮੈਨੂੰ ਬੜਾ ਧੱਕਾ ਲੱਗਿਆ, ਕਿਉਂਕਿ ਅਸੀਂ ਉਹ ਗੁਰਦੁਆਰੇ ਜਾਂਦੇ ਸੀ, ਨਾਟ ਓਨਲੀ ਜਾਂਦੇ ਸੀ, ਮੇਰਾ ਬੜਾ ਰਿਸਪੈਕਟ ਸੀ ਗੁਰੂ ਗੁਰਦਰਸ਼ਨ ਸਿੰਘ ਪੱਖੋਂ, ਉਹਨਾਂ ਦਾ ਪ੍ਰਚਾਰ ਪੱਖੋਂ, ਉਹਨਾਂ ਦੀ ਸਿੱਖੀ ਦਾ ਜਿਹੜਾ ਉਹ ਕਥਾ ਕਰਦੇ ਸੀ, ਬੜਾ ਰਿਸਪੈਕਟ ਸੀ ਅਤੇ ਐਡਮਿਰੇਸ਼ਨ ਕਹਿ ਲਓ। ਇਨਫੈਕਟ ਇਸ ਹੱਦ ਤੱਕ ਸੀ ਕਿ ਜਦੋਂ ਮੈਂ ਅੰਮ੍ਰਿਤ ਛਕਿਆ ਸੀ ਤਾਂ ਉਹ ਪੰਜ ਪਿਆਰੇ ਸੀ ਉਹਨਾਂ ਦੇ, ਜਦੋਂ ਮੈਂ ਅੰਮ੍ਰਿਤ ਛਕਿਆ ਉਹਨਾਂ ਦੇ ਪੰਜ ਪਿਆਰੇ। ਸੋ ਸਾਡਾ ਮਤਲਬ ਇਟ ਵਾਜ਼ ਇਨ ਮਾਈ ਲਾਈਫ। ਹੁਣ ਮੈਂ ਆਪਣੇ ਬਾਰੇ ਗੱਲ ਕਰ ਰਿਹਾ, ਕਿਉਂਕਿ ਜਿਹੜੇ ਮੇਰੇ ਫੁੱਫੜ ਜੀ ਅਤੇ ਭੂਆ ਜੀ ਤੁਹਾਨੂੰ ਵੀਡੀਓ 'ਚ, ਨਾ ਮੈਂ ਆਪਣੇ ਕਜ਼ਨ ਦੇ ਬਾਰੇ, ਉਹਨਾਂ ਦਾ ਐਕਸਪੀਰੀਅੰਸ ਡਿਫਰੈਂਟ ਹੈ ਮੇਰੇ ਨਾਲੋਂ, ਅਤੇ ਮੈਂ ਆਪਣੇ ਐਕਸਪੀਰੀਅੰਸ ਦੀ ਗੱਲ ਕਰ ਰਿਹਾ ਕਿ ਮੈਨੂੰ ਬੜਾ ਧੱਕਾ ਲੱਗਿਆ ਜਦੋਂ ਇਹ ਗੱਲ ਮੇਰੇ ਕੰਨੀ ਪਹੁੰਚੀ ਕਿ ਇਹ ਬੰਦੇ ਨੇ ਇਹ ਜਿਹਾ ਕੁਛ ਕੀਤਾ ਹੈ। ਅਤੇ ਉਸਦੇ ਕਰਕੇ ਮੈਂ ਹਿਲਿਆ, ਅਤੇ ਅਸੀਂ ਵੀ ਉਹ ਗੁਰਦੁਆਰੇ, ਜਿਸ ਤਰ੍ਹਾਂ ਸਾਡੇ ਫੁੱਫੜ ਜੀ ਅਤੇ ਭੂਆ ਜੀ ਨੇ ਕਿਹਾ ਸੀ, ਉਹ ਗੁਰਦੁਆਰੇ ਫਿਰ ਜਾਣਾ ਬੰਦ ਕਰਤਾ ਜਦੋਂ ਇਹ ਗੱਲ ਪਤਾ ਚੱਲੀ। ਕਿਉਂਕਿ ਫਿਰ ਕੀ ਹੁੰਦਾ ਸੀ ਕਿ ਜਦੋਂ ਵੀ ਤੁਸੀਂ ਉਸ ਬੰਦੇ ਨੂੰ ਸਟੇਜ 'ਤੇ ਦੇਖੋ, ਫਿਰ ਤੁਹਾਡੇ ਮਾਇੰਡ 'ਚ ਉਹੀ ਖਿਆਲਾਤ ਆਉਂਦੇ ਨੇ ਕਿ ਇਹਨੇ ਇਹ ਕੁਛ ਕੀਤਾ, ਤਾਂ ਉਹ ਫਿਰ ਟਿਕਾ ਨਹੀਂ ਰਹਿੰਦਾ। ਜਿਹੜਾ ਤੁਸੀਂ ਰੀਜ਼ਨ ਜਾਂਦੇ ਹੋ, ਪਰਪਸ ਜਾਂਦੇ ਹੋ ਗੁਰਦੁਆਰੇ ਲਈ, ਸ਼ਾਂਤੀ ਲਈ, ਉਹ ਸ਼ਾਂਤੀ ਅਸ਼ਾਂਤੀ ਨਾਲ ਬਦਲ ਜਾਂਦੀ ਹੈ। ਤਾਂ ਉਹ ਅਸੀਂ ਫਿਰ ਅਸੀਂ ਵੀ ਜਾਣਾ ਬੰਦ ਕਰਤਾ, ਮੈਂ ਆਪ ਜਾਣਾ ਬੰਦ ਕਰਤਾ, ਅਤੇ ਫਿਰ ਇਹ ਚੀਜ਼ ਨੂੰ ਮੈਂ ਫਾਲੋ ਕੀਤਾ, ਕਿਉਂਕਿ ਮੇਰੀ ਐਡਮਿਰੇਸ਼ਨ ਜਿਹੜੀ ਸੀ ਗੁਰਦਰਸ਼ਨ ਸਿੰਘ ਪੱਖੋਂ, ਅਤੇ ਫਿਰ ਉਹ ਦੈਟਸ ਵਾਈ ਮੈਂ ਕੋਰਟ ਦੇ ਵਿੱਚ ਵੀ ਗਿਆ ਸੀ ਜਦੋਂ ਉਹਨਾਂ ਦੀ ਪੇਸ਼ੀ ਹੋਈ ਸੀ, ਤਾਂ ਆਈ ਵਾਸ ਪ੍ਰੈਜ਼ੈਂਟ। ਜੀ ਹਰਮੀਤ ਜੀ, ਮੈਂ ਤੁਹਾਨੂੰ ਇੱਥੇ ਰੋਕ ਰਹੀ ਹਾਂ, ਬਿਕੋਜ਼ ਮੈਂ ਹੋਰ ਥੋੜ੍ਹੀ ਜਿਹੀ ਡੀਪਲੀ ਪੁੱਛਣਾ ਚਾਹੁੰਦੀ ਹਾਂ। ਉਸ ਦਿਨ ਜਦੋਂ ਤੁਸੀਂ ਕੋਰਟ ਵਿੱਚ ਗਏ, ਤੁਸੀਂ ਕੀ ਵੇਖਿਆ, ਕੀ ਉੱਥੇ ਸਾਰੀ ਸਿਚੁਏਸ਼ਨ ਸੀਗੀ? ਬਿਕੋਜ਼ ਇਹ ਜੋ ਡਾਕੂਮੈਂਟਸ ਖਾਸ ਕਰਕੇ ਇਸ ਕੇਸ ਬਾਰੇ ਆਮ ਜਨਤਾ ਲਈ ਅਵੇਲੇਬਲ ਨਹੀਂ ਹਨ, ਉਹਦੀ ਵੀ ਗੱਲ ਕਰਾਂਗੇ ਕਿਉਂ ਇਹ ਚੀਜ਼ ਹੋਈ। ਮਨਮੀਤ ਜੀ, ਮੈਂ ਤੁਹਾਡੇ ਕੋਲ ਇਹ ਪੁੱਛਣਾ ਨਹੀਂ, ਤੁਹਾਡੀ ਉਮਰ ਥੋੜ੍ਹੀ ਵੱਡੀ ਸੀ, ਤੁਸੀਂ ਆਲਰੇਡੀ ਵਿਆਹੇ ਹੋਏ ਸੀ ਇਸ ਪਰਿਵਾਰ ਦੇ ਵਿੱਚ, ਜਦੋਂ ਤੁਹਾਡੇ ਕੋਲ ਗੱਲ ਆਈ, ਤੁਸੀਂ ਇਸ ਚੀਜ਼ ਨੂੰ ਕਨਫਰੰਟ ਕਰਨ ਦੀ ਕੋਸ਼ਿਸ਼ ਕੀਤੀ, ਕੀ ਉਹ ਸਿਚੁਏਸ਼ਨ ਸੀਗੀ? ਜੀ, ਮੈਂ ਹਿਊਸਟਨ ਤੋਂ ਗੁਰਦਰਸ਼ਨ ਸਿੰਘ ਨੂੰ ਮਿਲ ਕੇ ਆਇਆ ਹੀ ਸੀਗਾ, ਅਤੇ ਗੁਰੂ ਨਾਨਕ ਫਾਊਂਡੇਸ਼ਨ ਉੱਥੇ ਇੱਕ ਵਿਜ਼ਿਟਿੰਗ ਰਾਗੀ ਜਥਾ ਸੀਗਾ। ਉਹਨਾਂ ਦੇ ਕੀਰਤਨ ਦੇ ਬਾਅਦ ਜਦੋਂ ਨਿਕਲੇ, ਉਸ ਵੇਲੇ ਮੇਰੇ ਮਨ ਦੇ ਵਿੱਚ ਕ੍ਰੋਧ ਬਹੁਤ ਸੀਗਾ ਕਿ ਇਹ ਹੋਇਆ ਤੇ ਹੋਇਆ ਕੀ, ਕਿਉਂਕਿ ਇੱਕ ਤੇ ਸਿੱਖ ਇਮੇਜ ਦੀ ਗੱਲ ਨਹੀਂ ਹੈ, ਮੈਂ ਵੀ ਆਪ ਅੰਮ੍ਰਿਤ ਕੀਰਤਨ ਸਿਖਾਉਂਦਾ ਹੈ, ਇਹ ਸਾਰੇ ਪ੍ਰਚਾਰਕਾਂ ਦੀ ਇਮੇਜ ਦੀ ਗੱਲ ਹੈ, ਸਿੱਖ ਕੌਮ ਦੀ ਇਮੇਜ ਦੀ ਗੱਲ ਹੈ, ਗੁਰਦੁਆਰਿਆਂ ਦੀ ਇਮੇਜ ਦੀ ਗੱਲ ਹੈ, ਇਹ ਪੂਰੀ ਇਨਫਰਾਸਟ੍ਰਕਚਰ ਸਾਡੀ ਕੌਮ ਨੂੰ ਇੱਕ ਬੰਦੇ ਨੇ ਜਿਸ ਤਰੀਕੇ ਨਾਲ ਢਾਹ ਲਾਈ ਹੈ, ਉਸ ਕਰਕੇ ਮੈਂ ਇਨਫਿਊਰੀਏਟ ਹੋਇਆ ਸੀਗਾ। ਅਫਕੋਰਸ ਮੇਰੀ ਵਾਈਫ ਦੀ ਸਾਈਡ ਦੀ ਫੈਮਿਲੀ ਦਾ ਮੈਂਬਰ ਹੈਗਾ, ਬਟ ਦੋਵੇਂ ਪਾਸਿਓਂ ਮੈਨੂੰ ਸੱਟ ਲੱਗੀ। ਅਤੇ ਜਦੋਂ ਮੈਂ ਪੁੱਛਿਆ ਕਿ ਤੂੰ ਇਹ ਕੀਤਾ ਹੈਗਾ, ਅਤੇ ਅਸ਼ਮੀਤ, ਆਮ ਟੈਲਿੰਗ ਯੂ ਕਿ ਬਈ ਇੱਕ ਤਾਂ ਹਿਸ ਫੇਸ ਵਾਜ਼ ਇਨ ਕੰਪਲੀਟ ਸ਼ੌਕ ਦੈਟ ਹਾਊ ਡਸ ਦ ਵਰਲਡ ਨੋ ਦਿਸ, ਐਂਡ ਦੈਟ ਰੀਅਲੀ ਟ੍ਰਿਗਰਡ ਯੂ ਨੋ ਦ ਡੋਮਿਨੋ ਇਫੈਕਟ ਸਟਾਰਟਡ ਆਫਟਰ ਦੈਟ, ਐਂਡ ਦੈਟਸ ਜਿਹੜਾ ਹਰਮੀਤ ਕੋਵਿਡ ਕੇਸ ਦੀ ਗੱਲ ਕਰ ਰਿਹਾ ਹੈ, ਜੀ ਜੀ। ਮੈਂ ਇੱਕ ਹੋਰ ਕਲਿੱਪ ਇਸ ਵੀਡੀਓ ਤੋਂ ਦਿਖਾਉਣਾ ਚਾਹੁੰਦੀ ਹਾਂ। ਹਰਮੀਤ ਜੀ, ਤੁਸੀਂ ਹੁਣੇ ਕਿਹਾ ਹੈ ਕਿ ਗੁਰਦੁਆਰੇ ਤੋਂ ਉਹ ਲਗਾਵ, ਉਹ ਕਨੈਕਸ਼ਨ ਇਸ ਹਾਦਸੇ ਤੋਂ ਬਾਅਦ ਤੁਹਾਡੇ ਪਰਿਵਾਰ ਦਾ ਬਿਲਕੁਲ ਟੁੱਟ ਗਿਆ। ਗੁਰਦੁਆਰਾ ਜੋ ਚੀਜ਼ ਰੈਪ੍ਰਜੈਂਟ ਕਰਦਾ ਹੈ, ਉਹ ਸਾਡੇ ਸਾਰਿਆਂ ਇੱਕ ਇਨਸਾਨ ਹੋਣ ਦੇ ਨਾਤੇ ਉਸ ਤੋਂ ਉੱਠ ਕੇ ਹੁੰਦੀ ਹੈ। ਹਾਇਰ ਪਾਵਰ ਦੇ ਨਾਲ ਤੁਸੀਂ ਕਨੈਕਟ ਕਰਨ ਜਾਂਦੇ ਹੋ, ਬਟ ਅਗਰ ਗੁਰਦੁਆਰੇ ਵਿੱਚ ਹੀ ਕੋਈ ਇਹੋ ਜਿਹਾ ਇਨਸਾਨ ਹੋਏ, ਤਾਂ ਕੀ ਬੀਤਦੀ ਹੈ ਉਹਨਾਂ 'ਤੇ ਜੋ ਵਿਕਟਮ ਦੇ ਤੌਰ 'ਤੇ ਅਫੈਕਟਡ ਹੁੰਦੇ ਹੈ? ਇੱਕ ਵਾਰੀ ਫਿਰ ਆਪਾਂ ਸੁਣਦੇ ਹਾਂ ਪੇਰੈਂਟਸ ਆਫ ਦ ਵਿਕਟਮ ਤੋਂ ਕਿ ਕੀ ਉਹਨਾਂ 'ਤੇ ਬੀਤੀ ਜਦੋਂ ਉਹਨਾਂ ਨੇ ਇਸ ਇੰਡੀਵਿਜੁਅਲ ਨੂੰ ਗੁਰਦੁਆਰੇ ਵਿੱਚ ਵੇਖਿਆ ਆਫਟਰ ਆਲ ਆਫ ਦ ਲੀਗਲ ਪ੍ਰੋਸੀਡਿੰਗਸ ਐਂਡ ਕਨਵਿਕਸ਼ਨ ਫਾਰਮਲਾਈਜ਼ ਹੋ ਚੁੱਕੀ ਸੀ। ਇੱਕ ਕਲਿੱਪ ਵਿੱਚ ਤੁਸੀਂ ਵੇਖ ਸਕਦੇ ਹੋ ਗੁਰਦਰਸ਼ਨ ਸਿੰਘ
कीर्तन कर से बैठा जो असं गुरदर्शन सिंह देखते बजाय कि असी कीर्तन सुन के साढ़े अंदर शांति आती साढ़े अंदर उथल पुथल मच जाती सी सानू पुरानी यादा आ जाए सी कि किस साढ़े किस तरह किया सू इतना गुस्सा आता सी लगता सी मैं लगता सी कि मैं चुपचाप जा के संगत पिछों जा के ते परी संगत कीर्तन करते हुए इसे पगड़ी उतारा ताकि सारी संगत पूछे ये की होया वे ते इसका सारे चिट इसका जरा जो से कुकर्म किए क्रम कुकर्म भार आ लेकिन मैं पता है अमरीका वे इस इतने तुम इस तरह नहीं कर सकते है हो मैं किस तरह अपने आप कंट्रोल करके उतों अस चल पे अस बहार आ जाते सी लेकिन अंदरों मन बहुत दुख दुखी होंगे सी कि ये जो बच्चे ना इस तरह रहा है ये किस तरह गुरुद्वारे स्टेज पर आके कीर्तन करके तो लोगों जोड़ा मोह लैंदा वे लोग असलियत क्यों लोगों क्यों नहीं पता लगती हैगी सानू इस गल ते बहुत अफसोस होंदा सी कि इसकी असलियत जी संगत तक निकलनी चाहिए है बट संगत नू ए मौका दिता नहीं गया या उना तो जान बूझ के ये चीज़ छुपाई गई बिकॉज गुरदर्शन सिंह कन्विक्टेड चाइल्ड अब्यूजर कोर्ट ऑफ लॉ दे विच इस गुरद्वारे दे विच 20 साल लई इस हादसे तो बाद टिके रहे गल इस तरह जारी रही कि इतने एक छोटी जी ब्रेक लिए रुक रहे हैं तुसी भी साढ़े नाल जुड़े रहो व्यूअर्स कॉलर्स थोड़ी कॉल्स जरूर चुकांगे थोड़े समय बाद इतने रुकते हैं एक ब्रेक लिए ब्रेक तो बाद एक बार फिर सारे का स्वागत है मैं व्यूअर्स नूं दसना चाहनी हाँ इस खास मुद्दे दे विच तुहाडी आवाज़ जरूर आपां तुहानूं मौका दे दवांगे सुनाण दा बट कुछ एहो जी चीज़ां हैं जो मैं तुहाडे अगे रखना चाहनी हाँ इस तो पहले कि तुसी अपने कॉमेंट्स शेयर करो साढ़े नाल जो साढ़े व्यूअर्स कॉलर्स इस वेले होल्ड कर रहे हैं मैं बेनती करांगी तुसी होल्ड रखे छड्डो फोन नूं जरूर तुहाडी कॉल चुकांगे साढ़े नाल गैसट जुड़े हैं इस विक्टम इस सर्वाइवर की फैमिली तो जो अपना परस्पैक्टिव शेयर कर रहे हैं कि उन्होंने की एक्सपीरियंस किया जदों ये सारी ये हादसा हो रहा है इस परिवार के नाल ये सारी चीज़ एक बारी फिर साढ़े कम्यूनिटी के अगे आई इस यूट्यूब वीडियो के जरिए जिहदे विच विक्टम दे पेरेंट्स अपनी स्टोरी दसदे है सानू कुछ फीडबैक आया है कल दे शो तो बाद ते अज भी लगातार फीडबैक आ रहा है कि देखो जी जे तो सोशल ते सानू चीज़ां वेखन नू मिलियां उना दे विच ता लगदा है कि इस बंदे शायद इन्ने किता होए शायद ना किता होए सानू होर कुछ ना वेखन नू नहीं मिलिया दैट इज़ बिकॉज इस केस दे डॉक्यूमेंट्स आम आदमी लई अवेलेबल नहीं हैं उहदी भी गल करांगे बट केस होया इत्थे दे कोर्ट ने उस केस नू बकायदा तौर ते इस इंडिविजुअल नू गुरदर्शन सिंह नू गिल्टी पाया सैक्शुअल अब्यूस दे चार्जेस लई अगेंस्ट अ माइनर एक बच्ची दे खिलाफ ये चीज़ परिवार कोर्ट तक लैके किस तरह गए तुसी हुण सुन सकदे हो फ्रॉम द पेरेंट्स ऑफ द विक्टम कि किस तरह ये चीज़ कोर्ट तक पहुँची जो अंजू नाल हो रहा सी उसने एक उसकी अपनी क्लोज कजन सी जिस नाल सारी गल्लां शेयर करती सी उसने वो गल जिहड़ी है अपनी कजन नूं शेयर कीती ते जदों उसकी कजन ने वो गल अपने हसबैंड नूं दसी तां उसदे हसबैंड नूं बहुत अपसैट होया कि इस गुरदर्शन सिंह नूं वो शायद कदी किसे कैंप ते मिलिया सी ते थोड़ा बहुत जानता सी उसनों तो उसने जाके गुरदर्शन सिंह नूं टैकल किया कि ए मैं की गल्लां सुन रहा वा कि इस तरह तू कीता ते इस गल ते गुरदर्शन सिंह बहुत घबरा गया ते उसने जाके राजवंत नाल गल कीती होएगी ते राजवंत ने एमरजेंसी मीटिंग बुलाई ते उन्हां दे बोर्ड मैंबर चो एक बोर्ड मैंबर साढ़े घर आया ते उसने नाके दसिया कि इस राजवंत ने एमरजेंसी मीटिंग बुलाई है ते उस विच बजाय कि गुरदर्शन सिंह दी इन्वेस्टिगेशन करन दे उसने गुरदर्शन सिंह नूं बचाण दी खातर
अंजू ते ब्लेम पाउण दी कोशिश कीती। जो साढ़े तक ये गल पहुँची ते फिर जिहड़ा सानू बहुत ज़्यादा गुस्सा आया कि एक तो गुरदर्शन सिंह ने इतनी गलत गल कीती है, उत्तों असी डर दे मारे दुनिया की शर्म मारे असी गल बाहर नहीं सी कढ रहे, तो हुण तां अद तों वध हो गई है। जो हुण अंजू ते ब्लेम पाउणा शुरू कीता, हुण जद इहनां गल बाहर कढ नहीं दित्ती है, फिर हुण कहदी शर्म। तो असी फिर सोच लिया कि असी इस नूं जिहड़ा है कोर्ट विच लैके जावांगे। सो अपने घर च सलाह करन तों बाद जिहड़ा है असी पुलिस विच जाके इसकी कंप्लेन लिखाई। पुलिस वाले ने सारी अंजू की डायरी वगैरह देखी, सारे उन्होंने प्रूफ ले साढ़े कोलों। तो मेरे ख्याल उस दिन या हो सकता उस अगले दिन ही गुरदर्शन सिंह अरैसट हो गया। जदों गुरदर्शन सिंह अरैसट होया तो इन्हों जी जी एस एफ के पार्टी को जोड़ा बहुत घबरा गए कि यह की हो गया, गल कितने तक पहुँच गई। उन्होंने तो सोचा से अंजू तो ब्लेम करांगे तो गल रफा दफा हो जाएगी। तो जो उन्हें लगे कि हूँ तक गल तो पुलिस तक पहुँच गई तो हूँ कोर्ट भी ज़्यादा देर नहीं लगेगी, तो उन्होंने फिर दोबारा एमरजेंसी मीटिंग कॉल की। तो उस डिसाइड किया कि जी जी एस एफ के कुछ मैंबर जड़े वो सानू आके मिलणगे ते साड़े नाल सानू समझाने की कोशिश करांगे भी एक ये जड़ी है तुसी कंप्लेन वापस ले लो। ये भी उन्होंने एक मैंबर जिसने सानू पहले दसिया सी, दोबारा उस मैंबर ने आके सानू फिर दसिया कि ये मीटिंग हुई है, तो मीटिंग विच ये उन्होंने किया हो। उस तो एक दो दिन बाद ही मेरे घर आए तो मैंने उन्होंने बड़ा समझाने की कोशिश की कि तुसी ये केस जड़ा गुरदर्शन सिंह ते नहीं पाओ, तो तुसी अपनी कंप्लेन वापस ले लो, असी गुरदर्शन सिंह को माफ़ी मंगवा देवे। तो मैं राजा तुम कहा बई तुस तो पहले बजाय कि गुरदर्शन सिंह इन्वेस्टिगेशन करन दो तो तुम उन्होंने बचाने की कोशिश की, तो उस बाद तुसी ब्लेम जड़ा अंजू ते पाने की कोशिश की, ये हद तो पार हो गया। तो हूँ जी गल इस तरह नहीं बनेगी, गुरदर्शन सिंह जी जी एस एफ स्टेज तो माफ़ी मंगनी पेगी, सारी सब दुनिया ने पता लगे जिन जिस दुनिया तुसी अंजू की बदनामी कर रहे सी, उसी दुनिया ने हुण तुसी अपने मुँह दसो कि तुसी गलती की है, तो अपनी गलती मंगो, तो असी केस जड़ा है वापस ले लवांगे। वो उन्होंने कभी भी ये नहीं किया, टाल मटोल करते रहे, मेरे ते प्रेशर पाते रहे कि तुस केस वापस ले लो, केस वापस ले लो, असं करवा लवेंगे, करवा देंगे, कोई गल नहीं कुछ नहीं। लेकिन मैं इस गल ते अड़िया रहा कि जब तक जी एस स्टेज तो गुरदर्शन सिंह माफ़ी नहीं मंगता है असी केस वापस नहीं लवेंगे। उन्होंने ना कभी जी जी एस स्टेज तो माफ़ी मंगी तो असी केस वापस नहीं लिया। सो केस इस तरह चलता गया, ये केस जड़ा है इस ते थर्ड डिग्री सैक्शुअल अब्यूज का केस सी, मेरे ख्याल शायद होर भी कोई चार्ज सी। तो अखीर ते जड़ा है इन्होंने साढ़े अटोरनी नाल समझौता किया कि अगर ये चार्ज थर्ड डिग्री सैक्शुअल अब्यूज घटा के फोर्थ डिग्री करता जाए तो वो अपना गिल्टी प्ली करन नूं तैयार है। साढ़े वकील ने साढ़े कोलों पुछया बई इस तरह तुहाडी की सलाह है कि जो पार्टी मन रही है कि अगर उस थर्ड डिग्री तो घटा के फोर्थ डिग्री कर दईए तो वो अब गिल्टी प्ली कर लेगा, सानू उस टाइम ज़्यादा समझ नहीं सी हैगी। तो नाल ये भी लगता सी कि खास तौर सतराम नूं कि अगर केस चलता होवे तो इत्थों दे जिहड़े वकील होंदे ने वो विक्टम ते इस तरह दे इतने दे सवाल करदे ने कि विक्टम नूं हरास करने की कोशिश करते, एम्बैरस करने की कोशिश करते हैं। तो असं इस गल तो घबराते सी कि उल्टे सीधे सवाल करे अंजू नाल तो यह किस तरह होएगा। सो सानू भी लग्या कि अगर वह मतलब गिल्टी प्ली करता हो सानू उससे समझौता कर लेना चाहिए ताकि अंजू नूं जिहड़ा उसदे वकील जिहड़ी एम्बैरसमेंट करे हरास करे उस तो बच जावे।
ਸੋ ਇਸ ਗੱਲ ਤੇ ਆ ਕੇ ਅਸੀਂ ਵਕੀਲ ਨੂੰ ਕਹਿਤਾ ਕਿ ਚਲੋ ਠੀਕ ਹੈ ਤੁਸੀਂ ਉਹਨਾਂ ਗਿਲਟੀ ਪਲੀ ਉਸਕੋ ਲੈ ਲਓ ਫੋਰਥ ਡਿਗਰੀ ਸੈਕਸ਼ੁਅਲ। ਸੋ ਇਸ ਤਰ੍ਹਾਂ ਗੁਰਦਰਸ਼ਨ ਸਿੰਘ ਨੇ ਫੋਰਥ ਡਿਗਰੀ ਸੈਕਸ਼ੁਅਲ ਅਬਿਊਜ਼ ਦਾ ਗਿਲਟੀ ਪਲੀ ਕੀਤਾ ਅਤੇ ਕੋਰਟ ਨੇ ਵਰਡਿਕ ਇਸ਼ੂ ਕੀਤਾ ਫੋਰਥ ਡਿਗਰੀ ਸੈਕਸ਼ੁਅਲ ਅਬਿਊਜ਼ ਦਾ ਗੁਰਦਰਸ਼ਨ ਸਿੰਘ ਉੱਤੇ। ਪਰਿਵਾਰ ਦੇ ਕੁਝ ਫੈਮਿਲੀ ਮੈਂਬਰਸ ਸਾਡੇ ਨਾਲ ਜੁੜੇ ਹਨ ਪ੍ਰੋਗਰਾਮ ਦੇ ਵਿੱਚ, ਇੱਕ ਵਾਰੀ ਫਿਰ ਮੈਂ ਉਹਨਾਂ ਨੂੰ ਲੈ ਕੇ ਆਉਣਾ ਚਾਹਾਂਗੀ। ਤੁਹਾਡਾ ਵੈਲਕਮ ਬੈਕ। ਜਦੋਂ ਇਹ ਕੇਸ ਕੋਰਟ ਵਿੱਚ ਗਿਆ, ਹਰਮੀਤ ਜੀ ਤੁਸੀਂ ਉੱਥੇ ਮੌਜੂਦ ਸੀਗੇ, ਮੈਂ ਚਾਹਾਂਗੀ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣਾ ਪਰਸਪੈਕਟਿਵ ਦੱਸੋ, ਤੁਸੀਂ ਕੀ ਵੇਖਿਆ ਉਸ ਦਿਨ? ਸ਼ੋਰ, ਉਸ ਟਾਈਮ ਮੇਰੀ ਉਮਰ ਹੋਣੀ ਹੈ 20-22 ਸਾਲ ਦੀ, ਤੇ 23 ਇਅਰਸ ਅਗੋ, ਤੇ ਕੋਰਟ ਹਾਊਸ ਵਿੱਚ ਮੈਂ ਤੁਹਾਨੂੰ ਪਹਿਲੇ ਜਿਸ ਤਰ੍ਹਾਂ ਦੱਸਿਆ ਸੀ, ਮੈਂ ਗਿਆ ਸੀ ਮੈਂ ਆਪਣੇ ਪਰਸਨਲ ਰੀਜ਼ਨਸ ਕਰਕੇ, ਕਿਉਂਕਿ ਆਈ ਰਿਸਪੈਕਟਿਡ ਗੁਰਦਰਸ਼ਨ ਸਿੰਘ ਐਟ ਵਨ ਪੁਆਇੰਟ ਇਨ ਮਾਈ ਲਾਈਫ, ਤੇ ਉਹ ਮੈਂ ਦੇਖਣ ਗਿਆ ਸੀ ਕਿ ਵਟ ਹੀ ਸੈਜ਼, ਵਟ ਹੀ ਪਲੀਡਸ ਗਿਲਟੀ ਟੂ ਦੀ ਸੀਰੀਅਸ ਐਕਿਊਜੇਸ਼ਨਸ। ਤੇ ਕੋਰਟ ਰੂਮ ਦੇ ਵਿੱਚ ਇਹ ਵੀ ਇੱਕ ਸੈਡ ਗੱਲ ਹੈਗੀ ਜਿਹੜੀ ਹੁਣ ਮੈਂ ਕਹਿ ਰਿਹਾ, ਬਿਕੋਜ਼ ਇਹਦੇ 'ਚੋਂ ਸਾਡੀ ਕਮਿਊਨਿਟੀ ਸਿੱਖ ਸਕਦੀ ਹੈ। ਕੋਰਟ ਰੂਮ ਦੇ ਵਿੱਚ ਸਿਰਫ 6 ਬੰਦੇ ਸੀ, 6 ਇੰਡੀਵਿਜੁਅਲਸ, ਉਹਦੇ 'ਚ ਮੇਰੀ ਫੈਮਿਲੀ ਵਿੱਚ ਸੀ, ਮਾਈਸੈਲਫ, ਮੇਰੇ ਫਾਦਰ ਅਤੇ ਮੇਰੇ ਜਿਹੜੇ ਫੁੱਫੜ ਜੀ ਅਤੇ ਭੂਆ ਜੀ ਜਿਹੜੇ ਵੀਡੀਓ 'ਚ ਨੇ, ਇਹ ਸਾਡੇ ਸਰਵਾਈਵਰ ਦੇ ਸਾਈਡ ਤੋਂ, ਅਤੇ ਦੂਜੀ ਸਾਈਡ ਤੋਂ ਡਾਕਟਰ ਰਾਜਵੰਤ ਸਿੰਘ ਜਿਹਦਾ ਮੈਨਸ਼ਨ ਹੈਗਾ ਵੀਡੀਓ ਵਿੱਚ, ਐਂਡ ਭਾਈ ਗੁਰਦਰਸ਼ਨ ਸਿੰਘ ਉਹ ਸਾਈਡ। ਸੋ 6 ਬੰਦੇ ਸੀ ਉਸ ਕੋਰਟ ਰੂਮ ਵਿੱਚ, ਜੱਜ ਅਤੇ ਜਿਹੜੇ 2 ਲੋਇਰਸ। ਅਤੇ ਯੂ ਨੋ, ਅਮੈਰੀਕਨ ਜਿਹੜਾ ਜੁਡੀਸ਼ੀਅਲ ਸਿਸਟਮ ਹੈਗਾ, ਜਿਹੜਾ ਕੋਰਟ ਸਿਸਟਮ ਹੈਗਾ, ਇਹ ਬੜਾ ਫੇਅਰ ਮੰਨਿਆ ਜਾਂਦਾ ਹੈ। ਇੱਥੋਂ ਤੱਕ ਕਿ ਜੇ ਤੁਹਾਡੀ ਈਵਨ ਸਪੀਡਿੰਗ ਟਿਕਟ ਹੋਏ, ਤੁਹਾਨੂੰ ਸਫਾਈ ਦੇਣ ਦੀ ਆਪਣਾ ਪੂਰਾ ਹੱਕ ਹੈ, ਤੁਸੀਂ ਜਾ ਕੇ ਆਪਣਾ ਈਵਨ ਸਾਈਡ ਪੇਸ਼ ਕਰ ਸਕਦੇ ਹੋ। ਸੋ ਦਿਸ ਇਜ਼ ਅ ਕੋਰਟ ਸਿਸਟਮ, ਇਟਸ ਨਾਟ ਪਰਫੈਕਟ, ਕੋਈ ਕੋਰਟ ਸਿਸਟਮ ਪਰਫੈਕਟ ਨਹੀਂ, ਪਰ ਦੁਨੀਆ ਦੇ ਵਿੱਚ ਇਹ ਕੋਰਟ ਸਿਸਟਮ, ਜੁਡੀਸ਼ੀਅਲ ਸਿਸਟਮ ਮੰਨਿਆ ਜਾਂਦਾ ਹੈ ਕਿ ਵਨ ਆਫ ਦਾ ਬੈਸਟ ਇਨ ਦਾ ਵਰਲਡ। ਸੋ ਇਹਦੇ ਵਿੱਚ ਕੀ ਹੋਇਆ ਕਿ ਇਹ ਜਿਸ ਤਰ੍ਹਾਂ ਵੀਡੀਓ 'ਚ ਹੁਣੇ ਤੁਸੀਂ ਸੁਣਿਆ ਕਿ ਪਹਿਲੇ ਤੋਂ ਸਮਝੌਤਾ ਹੋ ਗਿਆ ਸੀ ਕਿ ਗੁਰਦਰਸ਼ਨ ਸਿੰਘ ਉਹ ਫੋਰਥ ਡਿਗਰੀ ਸੈਕਸ਼ੂਅਲ ਅਫੈਂਸ 'ਤੇ ਗਿਲਟੀ ਪਲੀ ਕਰਨਗੇ, ਪਰ ਕਿਉਂਕਿ ਇਹ ਚਾਰਜ ਸੀਰੀਅਸ ਸੀ, ਜੱਜ ਨੇ ਫਿਰ ਵੀ ਉਹਨਾਂ ਨੂੰ ਕਚਹਿਰੀ 'ਤੇ ਖੜਾ ਕੀਤਾ। ਸੋ ਅਸੀਂ ਜਦੋਂ ਬੈਠੇ ਸੀ ਕੋਰਟ ਰੂਮ ਵਿੱਚ, ਉਹ ਗੁਰਦਰਸ਼ਨ ਸਿੰਘ ਨੂੰ ਕਚਹਿਰੀ 'ਚ ਖੜਾ ਕੀਤਾ, ਅਤੇ ਉਸ ਵੇਲੇ ਜੱਜ ਨੇ ਇਹ ਕਿਹਾ ਕਿ ਇਹ ਜਿਹੜੇ ਤੁਹਾਡੇ ਇੱਕ ਜਿਹੜੇ ਤੁਸੀਂ ਚੀਜ਼ਾਂ ਕੀਤੀਆਂ ਨੇ ਬੜੀਆਂ ਸੀਰੀਅਸ ਨੇ, ਅਤੇ ਬਹੁਤ ਸਾਰੀਆਂ ਨੇ, ਕਿਉਂਕਿ ਡਾਇਰੀ ਦੇ ਵਿੱਚ ਬਹੁਤ ਸਾਰੇ ਐਲੀਗੇਸ਼ਨਸ ਹੈਗੇ, ਬਹੁਤ ਸਾਰੇ ਜਿਹੜੇ ਇੰਸੀਡੈਂਟਸ ਹੈਗੇ, ਅਤੇ ਨਾਲ ਇਹ 1 ਸਾਲ ਦਾ ਜਿਹੜਾ ਅਬਿਊਸ ਚੱਲਦਾ ਰਿਹਾ ਫੋਰ 1 ਈਅਰ। ਬਟ ਕਹਿੰਦੀ ਹੈ ਕਿਉਂਕਿ ਫੈਮਿਲੀ ਇੱਥੇ ਬੈਠੀ ਹੈ, ਉਹਨਾਂ ਦੇ ਪੇਰੈਂਟਸ ਬੈਠੇ ਨੇ, ਐਂਡ ਆਈ ਵਾਂਟ, ਜਿਹੜੀ ਜੱਜ ਇਹ ਬੋਲ ਰਹੀ ਸੀ ਕਿ ਉਹ ਫਰੀ ਵਿਲ 'ਤੇ ਆਪਣਾ ਗਿਲਟੀ ਕਿਸ ਚੀਜ਼ ਲਈ ਪਲੀ ਕਰ ਰਿਹਾ, ਸ਼ੀ ਵਾਂਟਡ ਟੂ ਮੇਕ ਸ਼ੋਰ ਹੀ ਅੰਡਰਸਟੂਡ ਕਿ ਉਹ ਕਿਸ ਚੀਜ਼ 'ਤੇ ਗਿਲਟੀ ਪਲੀ ਕਰ ਰਿਹਾ। ਤਾਂ ਕਹਿੰਦੀ ਹੈ ਕਿ ਮੈਂ ਹੁਣ 2 ਇੰਸੀਡੈਂਟਸ ਦੁਹਰਾਵਾਂਗੀ ਜਿਹੜੇ ਸੈਕਸ਼ੂਅਲ ਅਬਿਊਸ ਦੇ ਸੀ, ਦੈਟ ਯੂ ਅੰਡਰਸਟੈਂਡ ਕਿ ਯੂ ਆਰ ਪਲੀਡਿੰਗ ਗਿਲਟੀ ਟੂ ਦਿਸ, ਮਤਲਬ ਕਿ ਸਾਰੇ ਯੂ ਆਰ ਪਲੀਡਿੰਗ ਗਿਲਟੀ ਟੂ ਆਲ। ਅਤੇ ਗੁਰਦਰਸ਼ਨ ਸਿੰਘ ਅਗਰੀਡ, ਹੀ ਅੰਡਰਸਟੂਡ ਅੰਡਰ ਹਿਸ ਫਰੀ ਵਿਲ ਵਟ ਹੀ ਵਾਜ਼ ਗੋਇੰਗ ਟੂ ਡੂ। ਤਾਂ ਉਹ ਫਿਰ ਜੱਜ ਨੇ ਇਹ ਜਿਹੜਾ ਪਾਰਟ, ਇਹ ਮੈਨੂੰ ਕਿਉਂਕਿ ਦਿਸ ਵਾਜ਼ ਅ ਪਿਵਟਲ ਪੁਆਇੰਟ ਇਨ ਮਾਈ ਲਾਈਫ, ਇਹ ਮੈਨੂੰ ਕਲੀਅਰਲੀ ਯਾਦ ਹੈ, ਬਟ ਮੈਂ ਦੁਹਰਾਵਾਂਗਾ ਨਹੀਂ, ਉਹਨੇ 2 ਇੰਸੀਡੈਂਟਸ ਸੈਕਸ਼ੂਅਲ ਅਬਿਊਸ ਦੇ ਰੱਖੇ ਕੋਰਟ ਦੇ ਸਾਹਮਣੇ। ਇਹ ਜਿਹੜੇ ਇੰਸੀਡੈਂਟਸ, ਇਹ ਤਾਂ ਨਹੀਂ ਸੀ ਕਿ ਹੱਥ ਲਾਇਆ, ਦਿਸ ਇਜ਼ ਫੁੱਲ ਮਲਸਟੇਸ਼ਨ ਵਰਗੇ ਜਿਹੜੇ ਇੰਸੀਡੈਂਟਸ ਉਹਨਾਂ ਨੇ ਕੋਰਟ ਰੂਮ ਵਿੱਚ ਦੁਹਰਾਏ, ਅਤੇ ਉਹ ਸੀਰੀਅਸ ਐਲੀਗੇਸ਼ਨ। ਉੱਥੇ ਡਾਕਟਰ ਰਾਜਵੰਤ ਵੀ ਸੀ, ਵੀ ਵਰ ਦੇਅਰ, ਅਤੇ ਉਹਦੇ 'ਚੋਂ ਫਿਰ ਜਦੋਂ ਇਹ 2 ਚੀਜ਼ਾਂ, ਇੱਕ ਸੀ ਜਦੋਂ ਕੀਰਤਨ ਸਿਖਾਉਣ ਵੇਲੇ, ਇਹ ਵੀ ਮੈਨੂੰ ਯਾਦ ਹੈ, ਅਤੇ ਇੱਕ ਦੂਜਾ ਹੋਰ ਇੱਕ ਕਮਰੇ ਦੇ ਵਿੱਚ। ਬਟ ਇਹ ਜਦੋਂ ਉਹਨੇ ਫਿਰ ਦੁਹਰਾਇਆ ਕਿ ਯੂ ਆਰ ਪਲੀਡਿੰਗ ਗਿਲਟੀ ਟੂ ਦਿਸ, ਡੂ ਯੂ ਪਲੀਡ ਗਿਲਟੀ, ਤਾਂ ਉਹਨਾਂ ਨੇ ਫਿਰ ਬੋਲਿਆ, ਯੈਸ ਵੀ ਪਲੀਡ ਗਿਲਟੀ। ਅਤੇ ਕਿਉਂਕਿ ਮੇਰੀ ਉਮਰ ਉਸ ਵੇਲੇ ਛੋਟੀ ਸੀ, ਅਤੇ ਮੈਨੂੰ ਜਾਂ ਨਾਈਵਟੀ ਕਹਿ ਲਓ ਜਾਂ ਆਪਟੀਮਿਜ਼ਮ ਕਹਿ ਲਓ, ਸਿੱਖ ਪੰਥ 'ਤੇ ਵਿਸ਼ਵਾਸ ਸੀ। ਜਦੋਂ ਮੈਂ ਉਸ ਕੋਰਟ ਰੂਮ ਤੋਂ ਬਾਹਰ ਨਿਕਲਿਆ, ਅਤੇ ਇਹ ਵੀ ਮੈਨੂੰ ਯਾਦ ਹੈ, ਮੇਰੇ ਫਾਦਰ ਦਾ ਫੇਸ, ਮੇਰੇ ਫੁੱਫੜ ਜੀ ਦਾ ਫੇਸ, ਮੇਰੇ ਭੂਆ ਜੀ ਦਾ ਫੇਸ ਬੜਾ ਗੰਭੀਰ ਸੀ, ਅਤੇ ਮੇਰੇ 'ਚ ਉਸ ਵੇਲੇ ਗੁੱਸਾ ਵੀ ਸੀ, ਉਹ ਜਵਾਨੀ 'ਚ ਆਉਂਦਾ ਹੈ। ਅਤੇ ਮੈਂ ਇਹ ਸੋਚਿਆ ਕਿ ਹੁਣ ਤਾਂ ਜਿਹੜੀ ਸਿੱਖ ਪੰਥ ਹੈ, ਜਿਹੜੀ ਸਿੱਖ ਕੌਮ ਹੈ ਸਾਡੀ, ਜਿਹੜੀ ਔਰਤਾਂ ਮਜ਼ਲੂਮਾਂ ਦੀ ਰਾਖੀ ਕਰਦੀ ਹੈ, ਉਹਨਾਂ ਨੇ ਇਹ ਸਟੈਂਡ ਨਹੀਂ ਕਰਨਾ ਕਿ ਜਦੋਂ ਕਿਸੇ ਨੇ ਗਿਲਟੀ ਪਲੀ ਕੀਤਾ, ਆਪਣੇ ਮੂੰਹੋਂ ਗਿਲਟੀ ਆਪਣੇ ਆਪ ਨੂੰ ਕਿਹਾ ਹੈ, ਤਾਂ ਸਾਡੀ ਕੌਮ ਇਸਨੂੰ ਹੁਣ ਡੀਲ ਕਰ ਲਏਗੀ, ਇਹ ਹੁਣ ਮਾਮਲਾ ਸੁਲਝ ਜਾਏਗਾ, ਬਿਕੋਜ਼ ਇਹ ਹੁਣ ਪਬਲਿਕ 'ਚ ਆ ਗਈ ਹੈ। ਬਟ ਅਨਫੋਰਚੁਨੇਟਲੀ ਉਸ ਤੋਂ ਉਲਟ ਹੋਈ ਗੱਲ, ਉਹਨਾਂ ਦੇ ਗਿਲਟੀ ਪਲੀ ਕਰਨ ਤੋਂ ਬਾਅਦ ਜਿਹੜਾ ਬੰਦਾ ਗਿਲਟੀ ਸੀ, ਅਤੇ ਜਿਹੜੇ ਬੰਦੇ ਨੇ ਉਹਦੀ ਗਿਲਟ ਟੱਕੀ,
ਉਹ ਹੁਣ ਮੈਂ ਇਸ ਕਮਿਊਨਿਟੀ 'ਚ ਰਹਿ ਕੇ 23 ਸਾਲ ਮੈਂ ਇਹ ਦੇਖੇ ਹਨ ਕਿ ਉਹਨਾਂ ਦਾ ਇਨਫਲੂਐਂਸ, ਉਹਨਾਂ ਦਾ ਪਾਵਰ ਵੱਧਦਾ ਗਿਆ, ਆਪੋਜ਼ਿਟ ਹੋਇਆ ਕਿ ਉਹ ਜਿਹੜੀ ਚੀਜ਼ ਲੋਕਾਂ ਨੂੰ ਇਟਸ ਅ ਨੋਨ ਸੀਕ੍ਰੇਟ ਇਨ ਦਿਸ ਏਰੀਆ, ਇਹ ਵੀ ਕੋਈ ਨਹੀਂ ਕਹਿ ਸਕਦਾ ਕਿ ਉਹਨਾਂ ਨੂੰ ਨਹੀਂ ਪਤਾ, ਸਭ ਨੂੰ ਥੋੜ੍ਹਾ ਥੋੜ੍ਹਾ ਪਤਾ ਹੈ, ਬਟ ਨੋਇੰਗਲੀ ਇਹ ਸਾਡੀ ਕਮਿਊਨਿਟੀ ਨੇ ਇਹਨੂੰ ਅਨਨੋਇੰਗ ਕੀਤਾ, ਅਤੇ ਇਹੀ ਸਾਡਾ ਇਹੀ ਆਈ ਥਿੰਕ ਇਹ ਸਾਡੀ ਜਿਹੜੀ ਮੁੱਦਾ ਜਿਹੜਾ ਮੇਨ ਇਹ ਹੈ, ਬਿਯੋਂਡ ਆਲ ਦੈਟ ਮੁੱਦਾ ਇਹੀ ਹੈ ਕਿ ਸਾਡੀ ਕਮਿਊਨਿਟੀ ਨੀਡਸ ਟੂ ਗਰੋ ਫਰੋਮ ਦਿਸ ਐਂਡ ਲਰਨ ਫਰੋਮ ਦਿਸ, ਕਿ ਇਹ ਜਿਹੜੀ ਜਿਹੜੀ ਸੀਰੀਅਸ ਐਲੀਗੇਸ਼ਨ ਜਿਹੜੀ ਚੀਜ਼ ਸੀ ਜਿਹੜੀ 23 ਸਾਲ ਬਾਅਦ ਹੁਣ ਅਸੀਂ ਸੀਰੀਅਸਲੀ ਲੈ ਰਹੇ ਹਾਂ, ਉਸ ਵੇਲੇ ਅਸੀਂ ਕਿਉਂ ਨਹੀਂ ਲਿੱਤਾ? ਹਰਮੀਤ ਜੀ, ਸੁਣ ਕੇ ਇਹ ਤੁਹਾਡੇ ਮੂੰਹੋਂ ਸੁਣ ਕੇ ਤੁਸੀਂ ਉੱਥੇ ਸੀਗੇ ਉਸ ਵੇਲੇ, ਤੁਸੀਂ ਸਾਡੇ ਨਾਲ ਇਹ ਚੀਜ਼ ਸ਼ੇਅਰ ਕੀਤੀ, ਆਈ ਡੋਂਟ ਹੈਵ ਵਰਡਸ, ਬਟ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਇਸ ਚੀਜ਼ ਦੇ ਅੱਗੇ ਆਉਣ ਤੋਂ ਬਾਅਦ, ਗੁਰਦਰਸ਼ਨ ਸਿੰਘ ਦੇ ਪੂਰੇ ਸਮਝਣ ਤੋਂ ਬਾਅਦ ਕਿ ਉਹ ਕਿਸ ਚੀਜ਼ ਲਈ ਗਿਲਟੀ ਪਲੀ ਕਰ ਰਹੇ ਸੀ, ਇਹ ਐਡਮਿਟ ਕਰਨ ਤੋਂ ਬਾਅਦ ਇੱਕ ਕੋਰਟ ਦੀ ਕਚਹਿਰੀ ਦੇ ਵਿੱਚ ਕਿ ਹਾਂ ਮੈਂ ਇਹ ਗੁਨਾਹ ਕੀਤਾ, ਆਈ ਡਿਡ ਇਟ ਐਂਡ ਆਈ ਪਲੀਡ ਗਿਲਟੀ, ਇਹ ਇੱਦਾਂ ਨਹੀਂ ਹੋਇਆ ਕਿ ਸਾਲ ਬੀਤ ਗਏ ਅਤੇ ਉਹ ਗੱਲ ਮਤਲਬ ਪਿੱਛੇ ਰਹਿ ਗਈ, ਐਂਡ ਤੁਸੀਂ ਕਹਿ ਸਕਦੇ ਹੋ ਇਫ ਵੀ ਹੈਵ ਟੂ ਟੇਕ ਦੀ ਅਦਰ ਸਾਈਡ ਕਿ ਬੰਦਾ ਚੇਂਜ ਹੋ ਗਿਆ ਜੋ ਵੀ, ਇਟ ਵਾਜ਼ ਓਨਲੀ ਡੇਜ਼, ਮਤਲਬ ਕੁਛ ਦਿਨ ਵੀ ਨਹੀਂ ਸੀਗੇ ਕਿ ਆਪਾਂ ਕਹਿ ਸਕਦੇ ਹਾਂ ਲਾਈਫ ਮੂਵਡ ਆਨ ਫੋਰ ਗੁਰਦਰਸ਼ਨ ਸਿੰਘ ਐਂਡ ਜੋ ਗੁਰਦੁਆਰੇ ਦੀ ਕਮੇਟੀ ਸੀਗੀ, ਜੋ ਗੁਰਦੁਆਰੇ ਦੀ ਕਮੇਟੀ ਦੇ ਹੈੱਡ ਸਨ ਡਾਕਟਰ ਰਾਜਵੰਤ, ਜਿਸ ਤਰ੍ਹਾਂ ਤੁਸੀਂ ਕਿਹਾ ਡੇਜ਼ ਆਫਟਰ। ਮੈਂ ਇੱਕ ਵਾਰੀ ਫਿਰ ਇਹ ਯੂਟਿਊਬ ਵੀਡੀਓ ਤੋਂ ਇੱਕ ਕਲਿੱਪ ਸੁਣਾਉਣਾ ਚਾਹੁੰਦੀ ਹਾਂ ਜਿੱਥੇ ਤੁਹਾਡੇ ਫੂਫਾ ਫੂਫਰ ਜੀ ਦੱਸਦੇ ਹੈ ਕਿ ਇਸ ਕੋਰਟ ਦੇ ਹੀਅਰਿੰਗ ਗਿਲਟੀ ਪਲੀ ਤੋਂ ਬਾਅਦ ਇਮੀਡੀਏਟਲੀ ਆਫਟਰ ਕੀ ਹੋਇਆ, ਤੁਸੀਂ ਇਸ ਕਲਿੱਪ ਵਿੱਚ ਵੇਖ ਸਕਦੇ ਹੋ। ਜਦੋਂ ਗੁਰਦਰਸ਼ਨ ਸਿੰਘ ਨੇ ਗਿਲਟੀ ਪਲੀ ਕੀਤਾ, ਕੋਰਟ ਨੇ ਵਰਡਿਕਟ ਦਿੱਤਾ, ਉਹ ਸ਼ਾਇਦ ਵੇਖਲ ਵੀਰਵਾਰ ਕਿ ਸ਼ੁੱਕਰਵਾਰ ਕੋਈ ਜਿਸ ਤਰ੍ਹਾਂ ਦੀ ਸੀ, ਅਤੇ ਉਸ ਤੋਂ ਬਾਅਦ ਦੀ ਅਗਲੇ ਸੋਮਵਾਰ ਮੇਰੇ ਖਿਆਲ ਵਿੱਚ ਵਿਸਾਖੀ ਪੈਂਦੀ ਸੀ, ਅਤੇ ਉਸ ਸੋਮਵਾਰ ਜਿਹੜਾ ਹੈ ਗੁਰਦਰਸ਼ਨ ਸਿੰਘ ਪੰਜ ਪਿਆਰੇ 'ਚ ਬੈਠਾ ਅੰਮ੍ਰਿਤ ਛਕਾਉਣ ਲਈ। ਸੋ ਇਹ ਸਾਰੀ ਚੀਜ਼ ਨੂੰ ਲੈ ਕੇ ਇੱਕ ਵਾਰੀ ਫਿਰ ਸਾਡਾ ਆਪਾਂ ਕਹਿ ਸਕਦੇ ਹਾਂ ਫੋਕਸ ਉਸ ਲੀਡਰਸ਼ਿਪ, ਉਸ ਮੈਨੇਜਮੈਂਟ ਦੀ ਤਰਫ ਜਾਂਦਾ ਹੈ ਜਿਨ੍ਹਾਂ ਨੇ ਇਸ ਚੀਜ਼ ਵਿੱਚ ਖੁੱਲ੍ਹੇਆਮ ਪਾਰਟਿਸਪੇਟ ਕੀਤਾ ਉਸ ਵਰਡਿਕਟ ਦੇ ਵਿੱਚ, ਐਂਡ ਦੋ ਦਿਨ ਬਾਅਦ ਤੁਸੀਂ ਕਹਿ ਲਓ ਕਿ ਜੋ ਸਾਡੀ ਸਿੱਖੀ ਹੈ ਉਹਦੇ 'ਤੇ ਇੱਕ ਧੱਬਾ ਬਣ ਕੇ ਇਸ ਚੀਜ਼ ਨੂੰ ਅੱਗੇ ਵਧਣ ਦਿੱਤਾ। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਤੁਸੀਂ ਜੁੜੇ ਰਹੋ ਸਾਡੇ ਨਾਲ ਵਿਊਅਰਸ, ਤੁਹਾਡੀ ਕਾਲਸ ਚੁੱਕਾਂਗੇ ਇਸ ਬ੍ਰੇਕ ਤੋਂ ਉਸ ਪਾਰ। ਲੀਡਰਸ਼ਿਪ ਟੋਟਲ ਫੇਲ ਇਸ ਸਟੋਰੀ ਦੇ ਵਿੱਚ, ਜਿੱਥੇ ਇੱਕ ਮੈਰੀਲੈਂਡ ਗੁਰਦੁਆਰੇ ਵਿੱਚ ਗੁਰਦਰਸ਼ਨ ਸਿੰਘ ਇੱਕ ਕੀਰਤਨੀਏ ਦੇ ਤੌਰ 'ਤੇ ਬੱਚਿਆਂ ਨਾਲ ਵਾਪਰਿਆ, ਬਟ ਉਹਨਾਂ ਨੂੰ ਸਿਖਾਉਣ ਦੀ ਜਗ੍ਹਾ ਕੀ ਕੁਛ ਹੋਇਆ, ਉਹ ਇੱਕ ਕੋਰਟ ਕੇਸ ਬਣ ਕੇ ਰਹਿ ਗਿਆ, ਇੱਕ ਪਰਿਵਾਰ ਲਈ ਹਾਦਸਾ ਬਣ ਕੇ ਰਹਿ ਗਿਆ, ਐਂਡ ਇਹ ਇੰਡੀਵਿਜੂਅਲ ਨੂੰ ਉਸ ਗੁਰਦੁਆਰੇ ਵਿੱਚ ਰੱਖੀ ਛੱਡਿਆ। ਜੋ ਲੀਡਰਸ਼ਿਪ ਨੇ ਇਸ ਚੀਜ਼ ਨੂੰ ਹੋਣ ਦਿੱਤਾ, ਖਾਸ ਕਰਕੇ ਤੁਸੀਂ ਇਹ ਨਾਮ ਬਾਰ ਬਾਰ ਸੁਣ ਰਹੇ ਹੋ ਡਾਕਟਰ ਰਾਜਵੰਤ ਦਾ, ਜੋ ਮੌਜੂਦ ਸਨ ਉਸ ਦਿਨ ਕੋਰਟ ਵਿੱਚ ਜਦੋਂ ਗੁਰਦਰਸ਼ਨ ਸਿੰਘ ਨੂੰ ਗਿਲਟੀ ਪਾਇਆ ਗਿਆ, ਜਦੋਂ ਗੁਰਦਰਸ਼ਨ ਸਿੰਘ ਨੇ ਆਪਣੇ ਮੂੰਹੋਂ ਕਿਹਾ ਕਿ ਮੈਂ ਇਹ ਕੀਤਾ ਹੈ, ਮੈਂ ਇੱਕ 11 ਸਾਲ ਦੀ ਬੱਚੀ ਨਾਲ ਇਸ ਤਰ੍ਹਾਂ ਦੀ ਹਰਕਤਾਂ ਕੀਤੀਆਂ। ਇਸ ਸਰਵਾਈਵਰ, ਇਸ ਵਿਕਟਮ ਦੇ ਪਰਿਵਾਰ ਤੋਂ ਕੁਛ ਮੈਂਬਰ ਸਾਡੇ ਨਾਲ ਜੁੜੇ ਹਨ, ਮੈਂ ਤੁਹਾਨੂੰ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਬੁਲਾਉਣਾ ਚਾਹਾਂਗੀ। ਅਤੇ ਇਸ ਯੂਟਿਊਬ ਵੀਡੀਓ ਤੋਂ ਬਾਅਦ ਜਿਹਦੇ ਵਿੱਚ ਵਿਕਟਮ ਸਰਵਾਈਵਰ ਦੇ ਪੇਰੈਂਟਸ ਆਪਣੀ ਸਟੋਰੀ ਦੱਸਦੇ ਹੈ, ਆਪਾਂ ਦਿਖਾਇਆ ਵਿਊਅਰਸ ਨੂੰ ਕਿ ਕਿਉਂ ਉਹਨਾਂ ਨੇ ਇੰਨੇ ਸਾਲਾਂ ਬਾਅਦ, 20 ਤੋਂ ਵੱਧ ਸਾਲਾਂ ਬਾਅਦ, 25 ਸਾਲਾਂ ਬਾਅਦ ਆਪਣੀ ਸਟੋਰੀ ਫਿਰ ਦੁਹਰਾਈ ਸਾਰਿਆਂ ਲਈ। ਇਸ ਯੂਟਿਊਬ ਵੀਡੀਓ ਤੋਂ ਬਾਅਦ ਖਾਸ ਕਰਕੇ ਇਸ ਗੁਰਦੁਆਰੇ ਤੋਂ ਇੱਕ ਸਟੇਟਮੈਂਟ ਰਿਲੀਜ਼ ਹੋਈ, ਅਤੇ ਡਾਕਟਰ ਰਾਜਵੰਤ ਨੇ ਵੀ ਇੱਕ ਪਰਸਨਲ ਤੌਰ 'ਤੇ ਸਟੇਟਮੈਂਟ ਰਿਲੀਜ਼ ਕੀਤੀ। ਮੈਂ ਚਾਹਾਂਗੀ ਕਿ ਤੁਸੀਂ ਉਸ ਸਟੇਟਮੈਂਟ ਬਾਰੇ ਥੋੜ੍ਹਾ ਜਿਹਾ ਆਪਣੇ ਵੱਲੋਂ ਕਮੈਂਟ ਸਾਨੂੰ ਦੱਸੋ। ਐਕਚੁਅਲੀ ਅਸ਼ਮਿਤਾ, ਕਈ ਕਈ ਚੀਜ਼ਾਂ ਇੱਥੇ ਕਵਰ ਕਰਨੀਆਂ ਹੈ ਨਾ। ਮੈਂ ਸਭ ਤੋਂ ਪਹਿਲਾਂ ਦੁੱਖ ਵਾਲੀ ਗੱਲ ਹੈ, ਜਦੋਂ ਮੈਂ ਵੀਡੀਓ ਦੇਖਦਾ ਹਰ ਵਾਰ ਮੈਂ ਦੇਖਦਾ, ਉਹ ਮੇਰਾ ਅੱਖਾਂ ਭਰ ਮੇਰੇ ਦਿਲ, ਮਤਲਬ
ਮੈਂ ਆਪਣੇ ਆਪ ਨੂੰ ਇਮੇਜਿਨ ਨਹੀਂ ਕਰ ਸਕਦਾ ਕਿਵੇਂ ਉਹ 20 ਸਾਲ ਦਾ ਭਾਰ ਜਸਪਾਲ ਸਿੰਘ ਹੋਰਾਂ ਨੇ ਸਾਡੇ ਫੁੱਫੜ ਜੀ ਨੇ ਚੱਕਿਆ ਸੋ ਬਟ ਜਿਹੜੀ ਦੁੱਖ ਵਾਲੀ ਗੱਲ ਹੈ ਨਾਲ ਦੇ ਨਾਲ ਕਿ ਅੱਜ ਹੁਣ ਸਾਨੂੰ ਆਪਣੇ ਗ੍ਰੰਥੀਆਂ ਨੂੰ ਤੇ ਰਾਗਿਆਂ ਨੂੰ ਵੀ ਦੱਸਣਾ ਪੈਣਾ ਕਿ ਜਦੋਂ ਕੀਰਤਨ ਸਿਖਾਓ ਤੁਹਾਡੇ ਹੱਥ ਕਿੱਥੇ ਹੋਣੇ ਚਾਹੀਦੇ ਨੇ ਇੱਥੇ ਤੱਕ ਗੱਲ ਆ ਗਈ ਮਤਲਬ ਹੁਣ ਅਸੀਂ ਜਿਨ੍ਹਾਂ ਲੋਕਾਂ ਨੇ ਸਾਨੂੰ ਜ਼ਿੰਦਗੀ ਦੀ ਸੇਧ ਦੇਣੀ ਸੀਗੀ ਉਹਨਾਂ ਨੂੰ ਅੱਜ ਸਮਝਾਉਣਾ ਪੈਂਦਾ ਹੈ ਕਿ ਇੱਕ ਬੱਚੇ ਇਹ ਕੋਮਲ ਕਲੀਆਂ ਨਾਲ ਕਿਸ ਤਰੀਕੇ ਦਾ ਵਿਵਹਾਰ ਕਰਨਾ ਚਾਹੀਦਾ ਹੈ ਉਹ ਸਾਨੂੰ ਉਹਨਾਂ ਨੂੰ ਸਮਝਾਉਣਾ ਪੈਂਦਾ ਹੈ ਤੇ ਉਹਨਾਂ ਕੋਲੋਂ ਅਸੀਂ ਆਪਣੀ ਜ਼ਿੰਦਗੀ ਦੀ ਸੇਧ ਲਈਏ ਇਟਸ ਐਬਸੋਲੂਟਲੀ ਅਬਸਰਡ ਜਿਹੜਾ ਇਹ ਦਾਗ ਤੁਸੀਂ ਗੱਲ ਸਹੀ ਕਹੀ ਹੈ ਜਿਹੜਾ ਧੱਬਾ ਜਾਂ ਦਾਗ ਜਿਹੜਾ ਲੱਗਿਆ ਸਿੱਖਾਂ ਨੂੰ ਨਹੀਂ ਲੱਗਿਆ ਇਹ ਇਸ ਜਿਹੜੇ ਸੇਵਾਦਾਰ ਨੇ ਗੁਰੂ ਘਰ ਦੇ ਵਜ਼ੀਰ ਜਿਹੜੇ ਨੇ ਮੈਂ ਉਹਨਾਂ ਨਾਲ ਬਹੁਤ ਯੂ ਨੋ ਦੇ ਆਲਰੇਡੀ ਗੈਟ ਅ ਲੋਟ ਆਫ ਹੀਟ ਬਟ ਵੈਨ ਕੇਸਿਸ ਲਾਈਕ ਦਿਸ ਹੈਪਨ ਇਟ ਲੈਜਿਟਿਮਾਈਜ਼ਸ ਐਵਰੀਥਿੰਗ ਆਲ ਦ ਇਨਜਸਟਿਸਿਸ ਦੈਟ ਆਰ ਡਨ ਅਗੇਂਸਟ ਦ ਰਾਗੀਸ ਸੋ ਆਈ ਐਂਪਥਾਈਜ਼ ਐਜ਼ ਅ ਮਿਊਜ਼ੀਸ਼ੀਅਨ ਬਟ ਆਈ ਬਲੇਮ ਇਨ ਦਿਸ ਸਿਨੈਰੀਓ ਆਫ ਕੋਰਸ ਗੁਰਦਰਸ਼ਨ ਇਨ ਫੈਕਟ ਹੇਅਰ ਇਜ਼ ਦ ਟ੍ਰੈਜਡੀ Just yesterday in your show, we thought we were making progress. Dr. Rajwanti jado statement aayi, theek hai? O statement de vich, kai loki Dr. Rajwanti nu like karde ne, kai nahi like karde. Main ek unbiased view, ek bada generous view leke kahanga. Even ek, agar Dr. Rajwanti 50% kaum di seva kar reha hai, hath pair maar reha hai, kuch na kuch community nu agge leke ja reha hai. Onne video de vich paya, ਕਿਉਂਕਿ ਹਰ ਮੋਢੇ ਉੱਤੇ ਇੱਕ ਪਾਸੇ ਸ਼ੈਤਾਨ ਹੁੰਦਾ ਇੱਕ ਪਾਸੇ ਸੇਵਾਦਾਰ ਹੁੰਦਾ ਉਹ ਜਿਹੜਾ ਪਾਸਾ ਉਹਦਾ ਸੇਵਾਦਾਰ ਦਾ ਆ ਉਹ ਵਧੀਆ ਤਰੀਕੇ ਨਾਲ ਉਹਨੇ ਆਪਣੇ ਵੱਲੋਂ ਕੀਤਾ ਹੈ ਕਈ ਵਾਰ ਇਨ ਦਾ ਸੇਮ ਸੈਂਸ ਬਟ ਜਿਹੜਾ ਦੂਜਾ ਪਾਸਾ ਹੈ ਆਫ ਦੈਟ ਸ਼ੈਤਾਨ ਹੈਜ਼ ਟੂ ਟਰਨ ਇਨ ਟੂ ਅ ਸੰਤ ਲਾਈਕ ਨਵਾਬ ਕਪੂਰ ਸਿੰਘ ਔਰ ਅਦਰਸ ਹੀ ਸ਼ੁੱਡ ਹੈਵ ਬੀਨ ਅ ਸਟੇਟਮੈਂਟ ਸੈਟ ਕਿ ਕੌਮ ਸਾਨੂੰ ਦੱਸੇ ਗੁਰਦੁਆਰਾ ਸਾਨੂੰ ਦੱਸੇ ਮੈਂ ਚਾਰੇ ਪਾਸੋਂ ਰਿਜ਼ਾਈਨ ਕਰੇ ਜੇ ਅਗਰ ਤੁਸੀਂ ਪੈਨ ਸਟੇਟ ਦੀ ਟੀਮ ਦੇਖਦੇ ਹੋ ਜਦੋਂ ਜੋ ਪਟਰਨੋ ਦਾ ਕੇਸ ਹੋਇਆ ਉਹ ਸਾਰੇ ਬੰਦੇ ਰਿਜ਼ਾਈਨ ਕੀਤੇ ਆਫਟਰ ਦ ਅਲੀਗੇਸ਼ਨ ਜਦੋਂ ਤੁਸੀਂ 올림픽 ਜਿਮਨਾਸਟਿਕਸ ਦੀ ਟੀਮ ਦੇਖਦੇ ਹੈਗੇ ਪਰਪਟਰੇਟਰ ਕਰਨ ਵਾਲਾ ਕੁਝ ਹੋਰ ਦੇ ਬਟ ਦ ਹੋਲ ਕਮਿਟੀ ਹੈਡ ਟੂ ਰਿਜ਼ਾਈਨ ਸੋ ਡਾਕਟਰ ਰਾਜਵੰਤ ਸਿੰਘ ਇਜ਼ ਯੂ نو ਹੀ ਇਟਸ ਯੂ نو ਕਾਮਨਲੀ ਨੋਨ ਐਜ਼ ਬਟ ਦ ਕਮਿਟੀ ਵਾਸ देयर ਜਾਰਜ ਫਲੋਇਡ ਦਾ ਕੇਸ ਦੇਖੋ ਜਾਰਜ ਫਲੋਇਡ ਦੇ ਕੇਸ ਦੇ ਵਿੱਚ ਚਾਰੇ ਜਿਹੜੇ ਇਵਨ ਦੇਖ ਰਹੇ ਸੀਗੇ ਐਜ਼ ਅ ਕਾਪ ਉਹਨਾਂ ਨੂੰ ਵੀ ਜਾ ਕੇ ਉਹਨਾਂ ਨੇ ਜਾ ਕੇ ਉਹਨਾਂ ਦੇ ਉੱਤੇ ਐਕਸ਼ਨ ਲਿੱਤਾ ਸੋ ਇਟਸ ਅ ਕਲੈਕਟਿਵ ਰਿਸਪੋਨਸਿਬਿਲਿਟੀ ਹੁਣ ਜਦੋਂ ਇਹੋ ਜਿਹੇ ਸਰਵਾਈਵਰਸ ਇਹ ਕੇਸ ਨਹੀਂ ਕੋਈ ਵੀ ਕੇਸ ਉਹ ਤੇ ਦੇ ਡੋਂਟ ਵਾਂਟ ਟੂ ਕਮ ਇਨ ਦ ਕਮਿਊਨਿਟੀ ਸਿੱਖਾਂ ਦੀ ਸ਼ਕਲ ਨਹੀਂ ਦੇਖਣਾ ਜਿਹਨੇ ਗੁਰਦੁਆਰੇ ਨਹੀਂ ਆਉਣਾ ਚਾਹੁੰਦੇ ਮਤਲਬ ਮੈਂ ਅਕਸਰ ਇਹ ਟਰਮ ਯੂਜ਼ ਕੀਤੀ ਹੋਣ ਵਾਲੀ ਕਿ ਦ ਚਰਚ ਮੇ ਬੀ ਕਰਪਟਡ ਬਟ ਜੀਸਸ ਇਜ਼ਨਟ ਤੇ ਉਹ ਆਪ ਕਹਿੰਦੇ ਨੇ ਕਿ ਵੀ ਹਾਂ ਸਾਨੂੰ ਗੁਰਦੁਆਰਿਆਂ ਨੇ ਕਮੇਟੀਆਂ ਨੇ ਪੰਥ ਦੇ ਇੰਸਟੀਟਿਊਸ਼ਨ ਨੇ ਦੰਗਾ ਦਿੱਤਾ ਪਰ ਗੁਰੂ ਨਾਨਕ ਨੇ ਹੱਥ ਸਾਡਾ ਫੜੀ ਰੱਖਿਆ ਗੁਰਬਾਣੀ ਨੇ ਫਿਰ ਵੀ ਸਾਨੂੰ ਕੁਝ ਸੇਧ ਦਿੱਤੀ ਹੁਣ ਅਸੀਂ ਡਾਕਟਰ ਰਾਜਵੰਤ ਤੇ ਜਿਹੜਾ ਬਿਆਨ ਆਇਆ ਉਹਦੇ ਬਾਅਦ ਅਸੀਂ ਸੋਚਿਆ ਸ਼ਾਇਦ ਹੁਣ ਗੁਰਦਰਸ਼ਨ ਸਿੰਘ ਦਾ ਬਿਆਨ ਆਏਗਾ ਥੋੜੇ ਦਿਨ ਸ਼ਾਂਤੀ ਰਹੀ ਬਟ ਜੋ ਕੱਲ੍ਹ ਦੀ ਡਿਸਟਰਬਿੰਗ ਸਟੇਟਮੈਂਟ ਸੀਗੀ ਉਹਨੇ ਕਿਹਾ ਹੈ ਕਿ ਵੀ ਇਹ ਪੋਲੀਟੀਕਲੀ ਡ੍ਰਿਵਨ ਹੈ ਤੁਸੀਂ ਤੁਸੀਂ ਇਹ ਦੋਵੇਂ ਮਾਪਿਆਂ ਦੀ ਸਟੇਟਮੈਂਟ ਇੱਕ ਦੇਖੋ ਕੀ ਪੋਲੀਟਿਕਸ ਹੈ ਇਹਦੇ ਵਿੱਚ ਸ਼ਾਂਤੀ ਨਾਲ 20 ਸਾਲ ਤਹਿਜ਼ੀਬ ਵਾਲੇ ਲਿਆਕਤ ਵਾਲੇ ਕਪਲ ਬੈਠੇ ਰਹੇ ਤਾਂ ਕਿ ਅਸੀਂ ਇੱਕ ਅਨਰਿਟਨ ਰੂਲ ਸੀਗਾ ਉਹ ਤੁਹਾਡਾ ਪਿੰਡ ਹੈ ਇਹ ਸਾਡਾ ਪਿੰਡ ਤੁਸੀਂ ਇਸ ਪਾਰ ਨਹੀਂ ਆਉਣਾ ਅਸੀਂ ਉਸ ਪਾਰ ਨਹੀਂ ਜਾਣਾ ਬਟ ਇਹਨਾਂ ਨੇ ਆਉਣਾ ਇਹ ਆਉਂਦਾ ਸੀਗਾ ਜਿਵੇਂ ਮਤਲਬ ਜਿਵੇਂ ਮੇਲੇ ਦੇ ਵਿੱਚ ਐਵੇਂ ਇਟ ਵਾਸ ਸੋ ਪੇਨਫੁਲ ਜਸਟ ਟੂ ਸੀ ਆਲ ਆਫ ਦੈਟ ਦੈਨ ਹੀ ਸੈਡ 30 ਇਅਰਸ ਲੇਟਰ ਹੁਣ ਉਹ 12 ਸਾਲ ਦੀ ਬੱਚੀ ਜਾਂ ਕੋਈ ਵੀ ਹੋਰ ਬੱਚੀ ਹੋਏ ਉਹ ਆਪਣਾ ਕੇਸ ਆਪ ਲੜੇਗੀ ਕਿੰਨੀਆਂ ਬੱਚੀਆਂ ਨੇ ਟੋਰਾਂਟੋ ਦੇ ਵਿੱਚ ਇੱਕ ਕੇਸ ਹੈਗਾ 8 ਸਾਲ ਦੀ ਬੱਚੀ ਦਾ ਯੂ ਗਾਟ ਪੂਨੀ ਸਿਸਟਰਸ ਓਵਰ ਦੇਅਰ ਦੈਟ ਕੇਸ ਓਵਰ ਦੇਅਰ ਕੌਰ ਮੂਵਮੈਂਟ ਦੇ ਵਿੱਚ ਕਹਿੰਦੀ ਕੌਰ ਮੂਵਮੈਂਟ ਕਹਿੰਦੀ ਜਦੋਂ ਮੈਂ ਆਪਣੀ ਮੂਵਮੈਂਟ ਸ਼ੁਰੂ ਕੀਤੀ ਪਹਿਲੇ ਸਾਲ ਹਜ਼ਾਰਾਂ ਦੇ ਹਜ਼ਾਰ ਕੇਸ ਆਏ ਸੋ ਕਹਿਣ ਤੋਂ ਭਾਵ ਇਹ ਸਾਰਾ ਰੌਲਾ ਜਿਹੜਾ ਪੈ ਰਿਹਾ ਹੈ ਤੋ ਸਾਡੀ ਬੱਚੀਆਂ ਹੀ ਬੇਵਕੂਫ ਨੇ ਕਿ ਕਹੀ ਜਾਣੀ ਸਾਨੂੰ ਬਚਾ ਲਓ ਬਾਕੀ ਇਹ ਸਾਰੇ ਸੰਤ ਹੀ ਬੈਠੇ ਨੇ ਆਈ ਯੂ نو ਆਈ ਐਮ ਗੈਟਿੰਗ ਟੂ ਦ ਪੁਆਇੰਟ ਕਿ ਬਈ ਯੂ نو ਦ ਕਾਮ ਵੇ ਦ ਸਿਵਲ ਵੇ ਆਫ ਡੀਲਿੰਗ ਵਿਦ ਇਟ ਯੂ نو ਲਾਈਨ 'ਚ ਰਹਿ ਕੇ ਕਿ ਆਪਣੀ ਵਾਰੀ ਜਦੋਂ ਆਏਗੀ ਬੋਲਾਂਗੇ ਲੜਾਂਗੇ ਉਹ ਵਾਲਾ ਨਹੀਂ ਉਹ ਕੱਲ ਤੁਹਾਡੇ ਭਾਜੀ ਜਿਹੜੇ ਨਾਲ ਬੈਠੇ ਸੀ ਕਹਿੰਦੇ ਇਹ ਪੰਜਾਬ ਵਾਲਾ ਜਿਹੜਾ ਫਾਰਮੂਲਾ ਉੱਥੇ ਲੈ ਕੇ ਆਏ ਨੇ ਨਾ ਅਫਸੋਸ ਫਿਰ ਉਹੀ ਸਟਾਈਲ ਹੀ ਇਹਨਾਂ ਨੂੰ ਸਮਝ ਆਉਂਦਾ ਜੁਲਾਈ ਦੇ ਵਿੱਚ ਅਸੀਂ 4 ਪੁਆਇੰਟ ਬੜੇ ਅਨਬਾਇਸ ਪੁਆਇੰਟ ਇੱਕ ਸਾਡੇ ਮੀਡੀਏਟਰੀ ਸੀਗਾ ਬੜੇ ਨਾਈਸ ਬੰਦੇ ਜਿਹੜੇ ਉਸ ਪਾਸੇ ਵੀ ਹਮਦਰਦੀ ਉਹ ਜਤਾਉਂਦੇ ਸਾਨੂੰ ਵੀ ਸਮਝਾਇਆ ਸਾਨੂੰ ਵੀ ਦੱਸਿਆ ਕਿ ਵੀ ਕਿਵੇਂ ਆਪਣੇ ਆਪ ਨੂੰ ਕੰਟਰੋਲ ਕਰੋ ਸਾਨੂੰ ਕਿਹਾ ਕਿ ਤੁਸੀਂ ਸੋਸ਼ਲ ਮੀਡੀਆ ਤੇ ਨਾ ਜਾਓ ਹੁਣ ਜੁਲਾਈ ਦੇ ਵਿੱਚ ਬਲੌਗ ਆਏ ਸੀ ਚੁੱਪ ਰਹੇ ਇਹਨਾਂ 'ਚ ਅਸੀਂ ਬਿਹਾਈਂਡ ਦ ਸੀਨਸ ਕਿਉਂਕਿ ਅਸ਼ਮੀਤਾ ਸਾਨੂੰ ਵੀ ਪਤਾ ਹੈਗਾ ਜਦੋਂ ਫੇਸਬੁੱਕ ਦੇ ਉੱਤੇ ਸਿੱਖ ਦੀ ਇਮੇਜ ਪਾਓ
ਉਹ ਭਾਵੇਂ ਕਿਸੇ ਬੰਦੇ ਦੀ ਹੋਵੇ, ਦੁਨੀਆ ਸੋਧੀ ਹੈ, ਉਹ ਮਨਮੀਤ ਸਿੰਘ ਹੈ ਜਾਂ ਹਰਮੀਤ ਸਿੰਘ ਹੈ ਜਾਂ ਸਾਡੇ ਫਾਦਰ ਜਾਂ ਪੇਰੈਂਟਸ, ਉਹਨਾਂ ਨੂੰ ਇੱਕੋ ਹੀ ਲੱਗਦਾ। ਸੋ ਅਸੀਂ ਬਹੁਤ ਆਪਣੇ ਵੱਲੋਂ ਕੰਟਰੋਲ ਕੀਤਾ, ਬਟ ਜਦੋਂ ਟੋਟਲੀ ਨਾ ਸੁਣਵਾਈ ਹੋਈ, ਦੈਨ ਵੀ ਹੈਡ ਟੂ ਡੂ ਵਟ ਵੀ ਹੈਡ ਟੂ ਡੂ ਇਜ਼ ਗੈਟ ਪੰਚ ਸਿੰਘ ਜਸਟਿਸ। ਸੋ ਹੀ ਸੈਡ 30 ਇਅਰਸ, ਤੁਸੀਂ 84 ਦਾ ਹਾਲੇ ਤੱਕ ਯੂ ਆਰ ਗੋਇੰਗ ਫੋਰ ਦੈਟ, ਪੈਟਰਨੋ ਦਾ ਕੇਸ ਹਾਲੇ ਤੱਕ, ਦਿਸ ਦ ਜਸਟਿਸ ਐਂਡ ਦ ਪਰਸੂਟ ਫਾਰ ਜਸਟਿਸ ਇਜ਼ ਦੇਅਰ ਇਨ ਪਰਪੈਚੁਇਟੀ। He said, were there more victims? In fact, jadon unne gal kahi, I realized ki edi mentality and way of thinking, why he did something. So, you know, in my books, Gurdarshan Singh is a weak, coward pedophile. And that is really, that will be the story. Here, there is a way for him to escape that narrative. It's a very, it requires him to be brave. Jime Alcoholic Anonymous, that 12-step program on that, but the first step is to say, I am an alcoholic. His first step, and those people who are helping, dekho Dr. Rajman chala gaya, unne galti karti, but aaj ode naal bande khade ne, sab to pehla unna nu jaake Gurdarshan Singh nu kaho ke tuhadi tad tak help nahi honi jad tak tusi eh manno na. And he's saying it's politically driven, it's 30 years, ek hor victim leke aao. You know, this is, and kehnda meri power to jada si, power Asaram Kolvi si gi, or Ram Rahim Kolvi power si gi, you know, all of these people jere Babe India de jinna de khabran de vich aande ne, it's not about, he did not have power, ji. He had perversion. He had the weakness of perversion, and that's the tragedy over here. Yeah. So yeah. I will jere perpetrator decide ke bhi unna de bachya na ki hoega. We recognize all of those things. We are ready to help. We are ready to move on. But that first most difficult step has to be coming out in public. Sari dunya de vich ik pehla eho ja banda ho sakda hai, baba jehda kahe ke bhi main waqai har cheez layi sharminda ha, jo main kita, main agar apni zindagi da ik cheez undo kar dinda, eh sigi aur cheez. So unne te dawai gal, believe it or not, Ashmita, assi aap zyada dawai, family of course and extended family, all of us, we never spoke about it. It's so painful. And then we because we are girls, Pooni sisters di kya documentary unna ne banayi hai Toronto de vich, hun we are at the jada dam hai na, dam break hon lagda hai. Core movement, core life, youth online, me too movement aaya hai, case ya phir all of these cases tuhanu channel as well gal kar reya is de utte, we are in the early stages of making sure that this not does not happen again. Absolutely. Manmeet ji, main is cheez de naal, I could not agree more. And main itthe zarur ik bari fir darshakan nu dasna chahundi ha, eh enough nahi hai ke 30 saal pehle is individual nu convict kita gaya si court de vich. Saadi gal ho rahi hai ke us to baad leadership ne ki kita, and main itthe eh sare nu ik bari fir dasna chahundi ha, agar tusi ਇਸ ਗੁਰਦਰਸ਼ਨ ਸਿੰਘ ਦੇ ਕੇਸ ਦੇ ਨਾਲ ਅਫੈਕਟਡ ਹੋਏ ਹੋ, ਤੁਸੀਂ ਸਾਡੇ ਨਾਲ ਵੀ ਰਾਬਤਾ ਕਾਇਮ ਕਰ ਸਕਦੇ ਹੋ, helpline@justbroadcasting.com 'ਤੇ ਇੱਕ ਅਨੋਨਮਸ ਨੰਬਰ ਇਸ ਕੰਮ ਲਈ ਆਪਾਂ ਡੈਡੀਕੇਟ ਕੀਤਾ ਹੈ, 7187848600, ਤੁਹਾਨੂੰ ਰੀਸੋਰਸਿਸ ਅਤੇ ਹੈਲਪ ਸਾਡੇ ਵੱਲੋਂ ਬਿਲਕੁਲ ਅਨੋਨਮਸਲੀ ਬਿਲਕੁਲ ਫਰੀ ਮਿਲੂਗੀ ਇਸ ਚੀਜ਼ ਦੇ ਵਿੱਚ, ਅਗਰ ਤੁਸੀਂ ਅਫੈਕਟਡ ਹੋ ਸਾਨੂੰ ਕੋਂਟੈਕਟ ਕਰੋ। ਹਰਮੀਤ ਜੀ, ਮਨਮੀਤ ਜੀ, ਸਾਡੇ ਨਾਲ ਕਾਲਰਸ ਬਹੁਤ ਦੇਰ ਤੋਂ ਜੁੜ ਚੁੱਕੇ ਆ, ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ, ਆਪਣੇ ਵਿਚਾਰ ਰੱਖਣਾ ਚਾਹੁੰਦੇ ਆ, ਕਾਲਰਸ ਤੋਂ ਸੁਣ ਲੈਂਦੇ ਆ। ਮੈਂ ਸਾਰਿਆਂ ਨੂੰ ਜਿਨ੍ਹਾਂ ਦੀ ਕਾਲ ਮੈਂ ਚੁੱਕਾਂਗੀ ਇਹ ਕਹਿਣਾ ਚਾਹੁੰਦੀ ਹਾਂ, ਬੇਨਤੀ ਕਰਦੀ ਹਾਂ, ਪਲੀਜ਼ ਆਪਣੇ ਕਮੈਂਟਸ ਛੋਟੇ ਰੱਖੋ ਸਾਡੇ ਗੈਸਟਸ ਦੇ ਲਈ, ਸਾਡੇ ਹੋਰ ਕਾਲਰਸ ਲਈ ਜੋ ਵੇਟ ਕਰੇ ਆਪਣੀ ਗੱਲ ਸੁਣਾਉਣ ਲਈ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ ਹੈਲੋ ਹਾਂਜੀ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ, ਥੈਂਕ ਯੂ ਫਾਰ ਵੇਟਿੰਗ। ਸਤਿ ਸ਼੍ਰੀ ਅਕਾਲ ਜੀ, ਦੱਸੋ ਤੁਹਾਡਾ ਕੀ ਵਿਚਾਰ ਹੈ। ਹਾਂਜੀ, ਮੈਂ ਐਕਚੁਅਲੀ ਆਲਰੇਡੀ ਗੱਲ ਕਰ ਚੁੱਕਿਆ, ਮੈਂ ਗੁਰਦੇਵ ਬੋਲਦਾ ਜੀ। ਜੀ ਜੀ ਤੇ ਸੋ ਐਮ ਆਈ ਔਨ ਲਾਈਵ? ਹਾਂਜੀ ਹਾਂਜੀ ਹਾਂਜੀ, ਤੁਸੀਂ ਔਨ ਏਅਰ ਹੋ, ਬਿਲਕੁਲ ਤੁਹਾਡੀ ਆਵਾਜ਼ ਸਾਰਿਆਂ ਤੱਕ ਪਹੁੰਚ ਰਹੀ ਹੈ, ਤੁਹਾਡਾ ਕੀ ਕਮੈਂਟ ਹੈ? ਅੱਛਾ ਜੀ, ਠੀਕ ਹੈ ਜੀ, ਪਹਿਲਾਂ ਹੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਕਾਲ ਇਸ ਕਰਕੇ ਕਹਿ ਰਿਹਾ ਕਿ ਇਹ ਗੱਲ ਆਪਾਂ ਕਰ ਰਹੇ ਹਾਂ ਇਨਸਾਫ ਬਾਰੇ, ਬਟ ਆਲਸੋ ਮੈਂ ਆਮ ਅ ਲਿਟਲ ਕਨਫਿਊਜ਼ਡ ਜੀ, ਕਿਉਂਕਿ ਵਾਟ ਸੋਰਟ ਆਫ ਜਸਟਿਸ ਡੂ ਯੂ ਸੀਕ, ਰਾਈਟ? ਕਿਉਂਕਿ ਆਮ ਕਮਿੰਗ ਫਰਮ ਐਨ ਅਨਬਾਇਸਡ ਪਰਸਪੈਕਟਿਵ ਹੇਅਰ ਜੀ। ਵਾਟ ਐਵਰ ਗੁਰਦਰਸ਼ਨ ਸਿੰਘ ਹੈਜ਼ ਗੋਨ ਥਰੂ, ਹੀ ਹੈਜ਼ ਗੋਨ ਥਰੂ ਦ ਯੂ ਐਸ ਜਸਟਿਸ ਸਿਸਟਮ, ਪੰਜ ਪਿਆਰੇ,
Akal Takht was notified, and the Gurdwara committee was also there. So what it feels like that he's gone and exhausted all options that he's been through, right? ਤੇ ਹੁਣ ਆਪਾਂ ਇਹ ਦੇਖਦੇ ਹਾਂ ਕਿ ਜਿਹੜਾ ਇਨਸਾਫ ਆ, ਸਾਰੇ ਜਿਹੜੇ ਤਰੀਕੇ ਆ ਇਨਸਾਫ ਲੈਣ ਦੇ ਉਹ ਤਾਂ ਮੁੱਕ ਚੁੱਕੇ ਆ, ਰਾਈਟ? ਤੇ ਹੁਣ ਜੇ ਆਪਾਂ ਇਨਸਾਫ ਬਾਰੇ ਫਿਰ ਆਈਏ, ਇਹ ਹੂ ਡਿਸਾਈਡ ਔਨ ਜਸਟਿਸ, ਕੌਣ ਇਨਸਾਫ ਦਊਗਾ? ਇਹ ਪਰਿਵਾਰ ਵਾਲੇ ਦੇਣਗੇ? ਬਟ ਇਹਦਾ ਜਵਾਬ ਮੈਂ ਆਪਣੇ ਵੱਲੋਂ ਵੀ ਦੇਵਾਂਗੀ ਤੇ ਜ਼ਰੂਰ ਫੈਮਿਲੀ ਨੂੰ ਵੀ ਮੌਕਾ ਦੇਵਾਂਗੀ। ਇਹ ਕਾਹਦਾ ਇਨਸਾਫ ਹੋਇਆ ਕਿ ਇੱਕ ਬੱਚੀ ਨਾਲ ਇਹੋ ਜੀ ਚੀਜ਼ ਵਾਪਰੀ ਤੇ ਉਸ ਬੰਦੇ ਨੂੰ ਜਿਹਨੇ ਇਹ ਚੀਜ਼ ਕੀਤੀ ਉਹਦੀ ਜ਼ਿੰਦਗੀ ਵਿੱਚ ਕੋਈ ਇੰਨਾ ਵੱਡਾ ਚੇਂਜ ਨਹੀਂ ਆਇਆ। ਕਿਸੇ ਸੰਗਤ ਮੈਂਬਰ ਨੂੰ ਇਹ ਚੀਜ਼ ਨਹੀਂ ਪਤਾ ਲੱਗੀ, ਉਹਦੀ ਨੌਕਰੀ ਨਹੀਂ ਗਈ, ਉਹਦੀ ਤੁਸੀਂ ਕਹਿ ਲਓ ਫਰੀਡਮ ਨਹੀਂ ਗਈ, ਉਹਦੀ ਇੱਜ਼ਤ ਨਹੀਂ ਗਈ। 20 ਸਾਲਾਂ ਲਈ ਇਸ ਬੰਦੇ ਨੂੰ ਇੱਦਾਂ ਪੈਡਿਸਟਲ 'ਤੇ ਰੱਖਿਆ ਇਸ ਗੁਰਦੁਆਰੇ ਨੇ, ਇਸ ਕਮੇਟੀ ਨੇ, ਬਾਵਜੂਦ ਉਸ ਚੀਜ਼ ਦੇ ਕਿ ਇਹਨੇ ਗਿਲਟੀ ਪਲੀ ਕੀਤਾ ਇੱਕ 11-12 ਸਾਲ ਦੀ ਬੱਚੀ ਦੇ ਨਾਲ ਇਸ ਤਰ੍ਹਾਂ ਦੀ ਹਰਕਤ ਕਰਨ ਲਈ। ਮੈਂ ਫੈਮਿਲੀ ਮੈਂਬਰਸ ਤੋਂ ਇਸ ਕਾਲਰ ਤੇ ਕਮੈਂਟ ਜ਼ਰੂਰ ਪੁੱਛਣਾ ਚਾਹਾਂਗੀ। ਸ਼ੋਰ, ਇੱਕ ਗੱਲ ਹੈਗੀ ਕਿ ਜਿਹੜਾ ਅਸੀਂ ਕਹਿ ਰਹੇ ਹਾਂ ਨਾ ਕਿ ਇਹ ਹੁਣ 23 ਸਾਲ ਹੋ ਗਏ ਨੇ ਤੇ ਡਾਕਟਰ ਰਾਜਵੰਦ ਨੇ ਹੁਣ ਮਾਫ਼ੀ ਮੰਗੀ ਹੈ, ਇਸ ਗੱਲ ਨੂੰ ਮੰਨਿਆ ਹੈ ਕਿ ਗਲਤੀ ਹੋਈ ਸੀ ਉਹਦੇ ਕੋਲੋਂ, ਵੰਡਰਫੁਲ। ਬਟ ਇਹ ਗੱਲ 20 ਸਾਲ ਪਹਿਲੇ ਵੀ ਹੋ ਸਕਦੀ ਸੀ, 10 ਸਾਲ ਪਹਿਲੇ ਵੀ ਹੋ ਸਕਦੀ ਸੀ, 5 ਸਾਲ ਪਹਿਲੇ ਵੀ ਹੋ ਸਕਦੀ ਸੀ, ਪਰ ਨਹੀਂ ਹੋਈ। ਇਹਦਾ ਕੀ ਮਤਲਬ ਹੈ ਅਤੇ ਹੁਣ ਕਿਉਂ ਹੋਈ? ਇਹ ਇਸਦਾ ਕਿਉਂ ਮਤਲਬ, ਕਿਉਂਕਿ ਚੇਂਜ, ਟਾਈਮਸ ਹੈਵ ਚੇਂਜ, ਰਾਈਟ? ਹੁਣ ਇਹ ਜਿਹੜੇ ਵੀਰ ਜੀ ਨੇ ਫੋਨ ਕੀਤਾ, ਇਹ ਪੁਰਾਤਨ ਗੱਲਾਂ ਨੂੰ ਲੈ ਕੇ, ਦੇ ਆਰ ਸੇਇੰਗ ਕਿ ਉਹ ਜਸਟਿਸ ਸਿਸਟਮ ਸੀ, ਉਹ ਗੋਇੰਗ ਥਰੂ ਦੈਟ, ਬਟ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਉਹਦੀ ਲਾਈਫ ਵਿੱਚ ਕੋਈ ਚੇਂਜ ਨਹੀਂ ਆਈ, ਅਤੇ ਹੁਣ ਜਾ ਕੇ ਇਹਨਾਂ ਨੂੰ ਪ੍ਰੈਸ਼ਰ ਪਿਆ ਹੈ, ਹੁਣ ਜਾ ਕੇ ਪਬਲਿਕ ਪ੍ਰੈਸ਼ਰ, ਮੀ ਟੂ ਮੂਵਮੈਂਟ ਆਇਆ, ਇਹ ਸਾਰੀਆਂ ਚੀਜ਼ਾਂ ਆਈਆਂ ਨੇ, ਇਸ ਕਰਕੇ ਪਬਲਿਕ ਪ੍ਰੈਸ਼ਰ ਦੇ ਅੰਦਰ ਇਹਨਾਂ ਨੂੰ ਹੁਣ ਇਹ ਚੀਜ਼ ਨੂੰ ਫੇਸ ਕਰਨਾ ਪਿਆ। ਤਾਂ ਹੀ 23 ਸਾਲ ਬਾਅਦ ਗੁਰਦਰਸ਼ਨ ਸਿੰਘ ਨੇ ਰਿਜ਼ਾਈਨ ਕੀਤਾ GGSF ਤੋਂ, ਇਸ ਸਾਲ ਰਿਜ਼ਾਈਨ ਕੀਤਾ ਹੈ ਉਹਨਾਂ ਨੇ, ਇਸ ਸਾਲ ਰਿਜ਼ਾਈਨ ਕੀਤਾ ਯਾ 23 ਇਅਰਸ ਬਾਅਦ, ਤੇ ਉਹਨਾਂ ਨੇ ਰੈਜ਼ਿਗਨੇਸ਼ਨ ਵੀ ਜਿਹੜਾ GGSF ਨੇ ਉਹਨਾਂ ਨੂੰ ਐਗਜ਼ਿਟ ਵੇਲੇ ਉਹਨਾਂ ਨੂੰ ਲਿਖਿਆ ਕਿ ਥੈਂਕ ਯੂ ਫਾਰ 30 ਇਅਰਸ ਆਫ ਸਰਵਿਸ। ਉਹਨਾਂ ਨੇ ਕਲੀਅਰਟੀ ਨਹੀਂ ਦਿੱਤੀ ਕਿ ਉਹ ਕਿਉਂ ਜਾ ਰਿਹਾ। ਉਹ ਹੁਣ ਪ੍ਰੈਸ਼ਰ ਜਦੋਂ ਪਿਆ ਹੈ, ਜਦੋਂ ਫੈਮਿਲੀ ਤੋਂ, ਪਬਲਿਕ ਤੋਂ, ਕਮਿਊਨਿਟੀ ਤੋਂ, ਤੇ ਸਾਡਾ ਜਿਸ ਤਰ੍ਹਾਂ ਉਹ ਕਹਿ ਰਹੇ ਨਾ ਕਿ ਫੈਮਿਲੀ ਜਸਟਿਸ ਨਹੀਂ ਦੇਵੇਗੀ, ਫੈਮਿਲੀ ਦੀ ਹੈ ਹੀ ਨਹੀਂ, ਅਸੀਂ ਤਾਂ ਜਸਟਿਸ ਲੈਣ ਆਏ ਨਹੀਂ, ਅਸੀਂ ਤਾਂ ਆਪਣਾ ਇੱਕ ਵਿਊ ਪੁਆਇੰਟ ਰੱਖਣ ਆਇਆ, ਆਪਣਾ ਐਕਸਪੀਰੀਅੰਸ ਦੱਸਣ ਆਇਆ ਕਿ ਲੋਕੀ ਇਸ ਤੋਂ ਸਿੱਖਣ ਤੇ ਕਮਿਊਨਿਟੀ ਡਿਸਾਈਡ ਕਰੇ ਕਿ ਇਹ ਠੀਕ ਹੈ, ਇਜ਼ ਦਿਸ ਐਕਸੈਪਟੇਬਲ ਇਨ ਅ ਸਿੱਖ ਨੇਸ਼ਨ। ਇੱਕ ਮੈਂ ਜਨਰਲ ਦਾ ਕੋਟ ਕੀਤਾ ਸੀ ਆਨਲਾਈਨ, ਜਨਰਲ ਬਰਡਵੁੱਡ, ਇਹ ਅਮੈਰੀਕਨ UK ਬ੍ਰਿਟਿਸ਼ ਆਰਮੀ ਦਾ ਜਨਰਲ ਸੀ, ਤੇ ਇਹ ਜਦੋਂ ਪੰਜਾਬ ਪਹੁੰਚਿਆ ਤਾਂ ਉਹਨੇ ਸਿੱਖਾਂ ਨੂੰ ਦੇਖਿਆ, ਤਾਂ ਉਹਨਾਂ ਨੇ ਕਿਹਾ ਕਿ ਇਹ ਸਿੱਖਾਂ ਦੀ ਕੈਰੇਕਟਰ ਇੰਨੀ ਹਾਈ ਹੈ ਕਿ ਮੈਂ ਆਪਣੀ ਧੀ ਤੇ ਵਾਈਫ ਨੂੰ ਇਹਨਾਂ ਦੇ ਘਰ ਛੱਡ ਸਕਦਾ, ਦੁਸ਼ਮਣ ਦੇ ਘਰ। ਤੇ ਅੱਜ ਸਾਡੀ ਇਮੇਜ ਇਹ ਵੇ ਕਿ ਅਸੀਂ ਆਪਣੇ ਗੁਰੂ ਘਰ ਦੇ ਜਿਹੜੇ ਵਜ਼ੀਰ ਨੇ ਉਹਨਾਂ ਨੂੰ ਨਹੀਂ ਟਰੱਸਟ ਕਰ ਸਕਦੇ। ਇਹ ਜਸਟਿਸ ਇਹ ਕਮਿਊਨਿਟੀ ਨੂੰ ਡਿਸਾਈਡ ਕਰਨਾ, ਇਟਸ ਨਾਟ ਅਪ ਟੂ ਮਨਮੀਤ, ਇਟਸ ਨਾਟ ਅਪ ਟੂ ਮੀ, ਇਟਸ ਨਾਟ ਅਪ ਟੂ ਪੇਰੈਂਟਸ, ਇਟਸ ਨਾਟ ਅਪ ਟੂ ਦਿਸ ਫੈਮਿਲੀ। ਹੁਣ ਆਈ ਹੈਵ ਮਚ ਬੈਟਰ ਥਿੰਗਸ ਟੂ ਡੂ ਔਨ ਅ ਫਰਾਈਡੇ ਨਾਈਟ ਦੈਨ ਟੂ ਕਮ ਹੇਅਰ ਐਂਡ ਗਿਵ ਦਿਸ ਸ਼ੋਅ, ਬਟ ਯੂ ਨੋ ਨਥਿੰਗ ਅਗੇਂਸਟ ਯੂ ਅਸ਼ਮਿਤਾ, ਆਈ ਲਾਈਕ ਦ ਸ਼ੋਅ, ਬਟ ਇਹ ਇਹ ਪਰਸਨਲ ਗੇਨ ਨਹੀਂ ਹੈਗਾ, ਤੇ ਇਹ ਕਮਿਊਨਿਟੀ ਦੇ ਆਈ ਥਿੰਕ ਉੱਤੇ ਹੁਣ ਰਿਸਪੋਂਸਿਬਿਲਿਟੀ ਹੈ ਟੂ ਡੂ ਦ ਰਾਈਟ ਥਿੰਗ, ਵਟ ਇਜ਼ ਜਸਟਿਸ ਇਨ ਦ ਕਮਿਊਨਿਟੀਜ਼ ਆਈਜ਼। ਜਿਹੜੇ ਵੀਰ ਜਿਨ੍ਹਾਂ ਨੂੰ ਪੂਰੀ ਸਟੋਰੀ ਦਾ ਨਹੀਂ ਪਤਾ, ਯੂ ਨੋ ਮੈਂ ਕਹੀ ਗੱਲ, ਤੁਹਾਨੂੰ ਜਿਹੜਾ ਅਬਿਊਜ਼ ਦੀ ਸਿਵੀਅਰਿਟੀ ਨਹੀਂ ਪਤਾ, ਤੇ ਤੁਸੀਂ ਜਦੋਂ ਨਹੀਂ ਪਤਾ, ਆਲ ਯੂ ਹੈਵ ਟੂ ਸੇ ਇਜ਼ ਕਿ ਜੋ ਇਸ ਕੁੜੀ ਨਾਲ ਹੋਇਆ ਜਾਂ ਕੋਈ ਵੀ ਇਹੋ ਜਿਹੇ ਇਸ਼ੂ 'ਚ, ਜੇ ਮੇਰੀ ਕੁੜੀ ਨਾਲ ਹੁੰਦਾ ਤੇ ਮੇਰਾ ਇਹੀ ਜਵਾਬ ਹੁੰਦਾ ਜਾਂ ਇਹੀ ਸਵਾਲ ਹੁੰਦਾ, ਨਹੀਂ। ਯੂ ਕੈਨ ਨਾਟ ਬਿਲੀਵ ਮੀ ਵੈਨ ਯੂ ਅੰਡਰਸਟੈਂਡ ਦ ਐਟਰੋਸਿਟੀ ਆਫ ਦਿਸ ਕੇਸ ਐਂਡ ਦ ਸਿਵੀਅਰਿਟੀ ਐਂਡ ਦ ਅਕਿਊਟਨੈਸ, it is unbelievable. Not just this, look at so many other cases ji, and if that was the case, why did he expunge $30 deke? Yeah, jadon jathedar ne apni chitthi de vich kiya, you know what the words he said, tusi spashtikaran karo ki baal durvyavahar jehda hoya hai es de vich ling chhed chhad eh ya phrase jehda jathedar Ranjit Singh ne use kita hai, he needs clarification. Where is that clarification? What was told to them? Why was this family story not told to the jathedar? What is this one-sided judge and jury? Yeah. Therefore,
ਜਦੋਂ ਤੁਸੀਂ ਇਸ ਚੀਜ਼ ਨੂੰ ਕਰੋ ਅਸੀਂ ਇਹ ਨਹੀਂ ਕਹਿ ਰਹੇ ਕਿ ਯੈਸ ਦੇਰ ਹੈਜ਼ ਟੂ ਬੀ ਐਨ ਐਗਜ਼ਿਟ ਸਟ੍ਰੈਟਜੀ ਫਾਰ ਗੁਰਦਰਸ਼ਨ ਸਿੰਘ ਦੇਰ ਹੈਜ਼ ਟੂ ਬੀ ਐਨ ਐਗਜ਼ਿਟ ਸਟ੍ਰੈਟਜੀ ਫਾਰ ਯੂ ਫਾਰ ਮੀ ਫਾਰ ਦ ਚੈਨਲ ਫਾਰ ਆਲ ਆਫ ਅਸ ਸੋ ਦੇਰ ਇਜ਼ ਅ ਹੈਪੀਅਰ ਐਂਡਿੰਗ ਸੋ ਬਟ ਲੈਟਸ ਅਡਰੈਸ ਰਾਈਟ ਨਾਓ ਦ ਇਸ਼ੂ ਤੇ ਇਸ ਵੇਲੇ ਜਿਹੜੀ ਇੱਕ ਇੱਕ ਸਟੇਜ ਦੇ ਵਿੱਚੋਂ ਨਿਕਲਾਂਗੇ ਡੋਨਟ ਵੇਟ ਟੂ ਦ ਐਂਡ ਗੇਮ ਰਾਈਟ ਨਾਓ ਜੀ ਜੀ ਥੈਂਕ ਯੂ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ ਕਨਵਰਸੇਸ਼ਨ ਜਾਰੀ ਰਹੇਗੀ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਸਾਰੇ ਦਾ ਸਵਾਗਤ ਹੈ ਗੱਲ ਹੋ ਰਹੀ ਹੈ ਗੁਰਦਰਸ਼ਨ ਸਿੰਘ ਸੈਕਸ਼ੂਅਲ ਅਬਿਊਸ ਕੇਸ ਨੂੰ ਲੈ ਕੇ ਉਸ ਵਿਕਟਿਮ ਦੇ ਪਰਿਵਾਰ ਦੇ ਕੁਛ ਮੈਂਬਰ ਸਾਡੇ ਨਾਲ ਜੁੜੇ ਹਨ ਮੈਂ ਇੱਕ ਵਾਰੀ ਫਿਰ ਉਹਨਾਂ ਨੂੰ ਪ੍ਰੋਗਰਾਮ ਦੇ ਵਿੱਚ ਬੁਲਾਉਣਾ ਚਾਹਾਂਗੀ ਹਰਮੀਤ ਜੀ ਮਨਮੀਤ ਜੀ ਹਰਮੀਤ ਜੀ ਤੁਸੀਂ ਸਕੇ ਕਜ਼ਨ ਹੈਗੇ ਉਸ ਸਰਵਾਈਵਰ ਦੇ ਜਿਨ੍ਹਾਂ ਦੇ ਨਾਲ ਇਹ ਹਾਦਸਾ ਹੋਇਆ ਮਨਮੀਤ ਜੀ ਤੁਸੀਂ ਉਹਨਾਂ ਦੇ ਜੀਜਾ ਜੀ ਲੱਗਦੇ ਹੋ ਤੁਸੀਂ ਦੋਨੋਂ ਪਰਸਨਲ ਤੌਰ 'ਤੇ ਇਨਵੋਲਵ ਸੀਗੇ ਕਿ ਕਿਸ ਤਰ੍ਹਾਂ ਇਹ ਸਿਚੁਏਸ਼ਨ ਇਹ ਟ੍ਰੈਜਡੀ ਪਲੇ ਆਊਟ ਹੋਈ ਤੁਹਾਡੀ ਫੈਮਿਲੀ 'ਤੇ ਕਿਸ ਤਰ੍ਹਾਂ ਤੁਹਾਡੀ ਕਮਿਊਨਿਟੀ ਵਿੱਚ ਇਸ ਚੀਜ਼ ਨੇ ਤੁਹਾਨੂੰ ਚੇਂਜ ਕਰਕੇ ਰੱਖਤਾ ਤੁਹਾਡੀ ਜੋ ਸੋਚ ਆਪਣੇ ਪੰਥ ਬਾਰੇ ਉਹ ਕਿਸ ਤਰ੍ਹਾਂ ਚੇਂਜ ਹੋਈ ਮੈਂ ਕਾਲਰਸ ਨੂੰ ਵੀ ਟਾਈਮ ਦੇਣਾ ਚਾਹੂੰਗੀ ਮੈਂ ਇੱਕ ਛੋਟੀ ਜਿਹੀ ਗੱਲ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ ਖਾਸ ਕਰਕੇ ਮਨਮੀਤ ਜੀ ਤੁਸੀਂ ਕੀਰਤਨ ਵਿੱਚ ਇਨਵੋਲਵ ਹੋ ਤੁਸੀਂ ਬੱਚਿਆਂ ਨੂੰ ਵੀ ਸਿਖਾਉਂਦੇ ਹੋ ਤੁਸੀਂ ਸ਼ੁਰੂਆਤ ਤੋਂ ਇਹ ਚੀਜ਼ ਵੇਖੀ ਜਦੋਂ ਆਪਾਂ ਗੁਰਦੁਆਰਿਆਂ ਦੀ ਗੱਲ ਕਰਦੇ ਹਾਂ ਜੋ ਸਾਡੇ ਬਜ਼ੁਰਗ ਜਾਂ ਸਾਡੇ ਗੁਰਦੁਆਰੇ ਦੇ ਲੀਡਰਸ ਹੁੰਦੇ ਆ ਉਹਨਾਂ ਤੋਂ ਸੁਣਨ ਨੂੰ ਹਮੇਸ਼ਾ ਮਿਲਦਾ ਹੈ ਕਿ ਯੂਥ ਨੂੰ ਆਪਾਂ ਕਿਸ ਤਰ੍ਹਾਂ ਗੁਰਦੁਆਰੇ ਦੇ ਨਾਲ ਪੰਥ ਦੇ ਨਾਲ ਸਿੱਖੀ ਦੇ ਨਾਲ ਹੋਰ ਅੱਗੇ ਜੋੜ ਸਕਦੇ ਹਾਂ ਕਿ ਸਾਡੀ ਯੂਥ ਨਹੀਂ ਜੁੜ ਰਹੀ ਸਾਡਾ ਕਲਚਰ ਨਹੀਂ ਅਪਣਾ ਰਹੀ ਸਾਡੇ ਧਰਮ ਨੂੰ ਨਹੀਂ ਅਪਣਾ ਰਹੀ ਕਿਸ ਤਰ੍ਹਾਂ ਉਹਨਾਂ ਨੂੰ ਵਾਪਸ ਲੈ ਕੇ ਆ ਸਕਦੇ ਹਾਂ ਇੱਕ ਤਰਫ ਤਾਂ ਇਹ ਸੁਣਨ ਨੂੰ ਮਿਲਦਾ ਹੈ ਦੂਜੀ ਤਰਫ ਜਦੋਂ ਗੁਰਦੁਆਰੇ ਦੇ ਵਿੱਚ ਜਾਂ ਗੁਰਦੁਆਰੇ ਦੀ ਜੋ ਲੀਡਰਸ਼ਿਪ ਹੈ ਉਹਨਾਂ ਦੇ ਵੱਲੋਂ ਇਹੋ ਜਿਹੀ ਹਰਕਤਾਂ ਤੁਸੀਂ ਕਹਿ ਲਓ ਕੰਡੋਨ ਹੁੰਦੀਆਂ ਉਹਨਾਂ ਨੂੰ ਇਗਨੋਰ ਕਰਕੇ ਉਹਨਾਂ ਨੂੰ ਐਕਸੈਪਟ ਕੀਤਾ ਜਾਂਦਾ ਹੈ ਕਿ ਕੋਈ ਗੱਲ ਨਹੀਂ ਜੀ ਹੋ ਗਿਆ ਕੋਈ ਗੱਲ ਨਹੀਂ ਅਤੇ ਕਿਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਹੈ ਕਿ ਉਹ ਯੂਥ ਗੁਰਦੁਆਰੇ ਆਏ ਗੁਰਦੁਆਰੇ ਨੂੰ ਅਪਣਾਏ ਜਾਂ ਉਸ ਚੀਜ਼ ਤੋਂ ਬਿਲਕੁਲ ਆਪਾਂ ਕਹਿ ਸਕਦੇ ਹਾਂ ਪਰੇ ਹੋ ਕੇ ਜਿਸ ਤਰ੍ਹਾਂ ਇਹ ਪਰਿਵਾਰ ਹੋਇਆ ਦੂਜੇ ਪਾਸੇ ਹੀ ਨੱਠ ਜਾਏ ਤੁਹਾਡਾ ਕੀ ਖਿਆਲ ਹੈ ਇਸ ਚੀਜ਼ ਨੂੰ ਲੈ ਕੇ ਬਹੁਤ ਡਿਫਿਕਲਟ ਸਿਚੁਏਸ਼ਨ ਹੈ ਦੇਖੋ ਜੀ ਯੂਥ ਇਹ ਮੈਂ ਯੂਥ ਦੀ ਗੱਲ ਕਰਾਂ ਕਿਉਂਕਿ ਆਉਣ ਵਾਲੀ ਜਿਹੜੀ ਪਨੀਰ ਹੈ ਉਹਨਾਂ ਨਾਲ ਮੈਂ ਕੰਮ ਵੀ ਕੀਤਾ ਹੈ ਦੇਖੋ ਗੁਰਦੁਆਰੇ ਵਾਲੇ ਦਾ ਅਪਰੋਚ ਸੀਗਾ ਸਾਡੇ ਇਹ ਦੁਖਾਂ ਨੂੰ ਨਾ ਛੇੜੋ ਸਾਡੀ ਸੰਗਤ ਦੇ ਵਿੱਚ ਬਹੁਤ ਪੀੜ ਆਉਂਦੀ ਹੈ ਸੋ ਬਟ ਇਫ ਯੂ ਕੰਪਰੋਮਾਈਜ਼ your sick values you compromise your integrity ode naal hazaran di tadad de vich sari duniya dekhi is vele dekho is issue eh hun national level da issue ho gaya toronto to vancouver to chare passe kola aaniyan hegiya hor jehde survivors ne oh kola karde hege te somehow because of the complexity and all the facets ke bhi bande ne amit vi sikhaya padhe likhe bhi us gurdware de vich sige eh hadsa happens elsewhere but why it picked up the momentum is because of all the different angles and all of the different people it affects. So the question is, this is a question of the integrity of our path is being tested over here. Will we come through? Will we, just because sada jada environment ethe locally siga, oh, you know, weekend da jada system siga, oh, imbalance ho gaya. But the thing is, eh jadi pas sigi, eh jada zehr siga, oh, kadan li tonu kat marna penda. ਸੋ ਉਹ ਕੱਟ ਅਸੀਂ ਨਹੀਂ ਮਾਰਿਆ ਜੁਲਾਈ ਦੇ ਵਿੱਚ ਇੱਕ ਬਲੌਗ ਆਇਆ ਅਨੋਨਿਮਸਲੀ ਮੈਂ ਆਈ ਵਾਸ ਇਨ ਦ ਮਿਡਲ ਆਫ ਹੋਮ ਇੰਪਰੂਵਮੈਂਟਸ ਐਂਡ ਵੀ ਡਿਡਨਟ ਅੰਡਰਸਟੈਂਡ ਵਾਟ ਵਾਸ ਗੋਇੰਗ ਔਨ ਬਟ ਦੈਟ ਟ੍ਰਿਗਰਡ ਆਲ ਆਫ ਦੀ ਐਕਸ਼ਨਸ ਸੋ ਕਿੰਨੇ ਪਾਇਆ ਕੀ ਹੋਇਆ ਵੀ ਡੋਂਟ ਨੋ ਬਟ ਆਊਟ ਆਫ ਦੈਟ ਅ ਲੋਟ ਆਫ ਯੂਥ ਜਿਹੜਾ ਆਊਟ ਆਫ ਸਟੇਟ ਯੂਥ ਆ ਉਹ ਮੇਰੇ ਖਿਆਲ ਨਾਲ ਜਿਹੜੇ ਨਬੀ ਪਨੀਰ ਆ ਉਹਨਾਂ ਦੇ ਦੇ ਹੈਵ ਵਿਜ਼ਨ ਇਸ਼ੂਜ਼ ਉਹ ਕੱਲਾ ਬਲੈਕ ਐਂਡ ਵਾਈਟ ਦੇਖਦੇ ਆ ਦੇ ਡੋਂਟ ਸੀ ਦ ਗ੍ਰੇ ਏਰੀਆ ਚਲੋ ਕੋਈ ਗੱਲ ਨਹੀਂ ਇੰਨੀ ਵਾਰੀ ਹੱਥ ਲਾਇਆ ਤੇ ਕਿੱਥੇ ਹੱਥ ਲਾਇਆ ਤੇ ਤੁਸੀਂ ਸਾਨੂੰ ਦੱਸ ਦਿਓ ਕਿ ਗੁਰਦੁਆਰਿਆਂ ਦੇ ਵਿੱਚ ਤੁਹਾਡੀ ਧੀਆ ਭੈਣਾਂ ਸਾਡੀਆਂ ਧੀਆਂ ਭੈਣਾਂ ਨਾਲ ਕਿੱਥੇ ਕਿੱਥੇ ਹੱਥ ਲਾਉਣਾ ਅਲਾਊਡ ਆ ਕਿੰਨੀ ਕਿੰਨੀ ਵਾਰ ਲਾਉਣਾ ਅਲਾਊਡ ਆ ਇਹੋ ਜਿਹਾ ਪੁਆਇੰਟ ਕਮ ਔਨ ਦਿਸ ਇਜ਼ ਨਾਟ ਦ ਵੇ ਵੀ ਐਜ਼ ਸਿੱਖਸ ਹੈਵ ਟੂ ਯੂ ਨੋ ਗੋ ਆਊਟ ਓਵਰ ਦੇਰ ਯੂ ਗੋ ਟੂ ਬੰਬੇ ਟੂਡੇ ਦੇ ਵਿਲ ਬੀ ਲਾਈਕ ਟੈਕਸੀ ਵਾਲਾ ਉਹੀ ਹੋਏਗਾ ਜੋ ਸਰਦਾਰ ਜੀ ਹੋਏਗੇ ਇਹੋ ਜਿਹੀ ਸਾਡੀ ਇਮੇਜ ਜਿਹੜੀ ਸੀਗੀ ਵੀ ਹੈਵ ਟੂ ਰਿਸਟੋਰ ਦੈਟ ਉਹ you know hiding it under the rug oh jehri
ਕਲੀਨ ਸੀ ਦਾ ਰਗ ਹੈ ਬਿਕਮ ਆ ਚੰਦੋਵਾ ਜੀ ਐਨਾ ਟੰਦ ਰਗ ਦੇ ਥੱਲੇ ਉੱਤੇ ਦੇ ਜੀ ਜੀ ਦੈਟਸ ਦ ਟ੍ਰੈਜਡੀ ਜੀ ਮਨਮੀਤ ਜੀ ਮੈਂ ਕੁਝ ਕਾਲਰਸ ਤੋਂ ਵੀ ਸੁਣਨਾ ਚਾਹੁੰਦੀ ਹਾਂ ਬਹੁਤ ਬੇਸਬਰੀ ਦੇ ਨਾਲ ਸਾਡੇ ਨਾਲ ਵੇਟ ਕਰ ਰਹੇ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹੈਲੋ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਤਿ ਸ਼੍ਰੀ ਅਕਾਲ ਦੱਸੋ ਸਭ ਤੋਂ ਪਹਿਲਾਂ ਤੇ ਮੈਂ ਭਾਈ ਸਾਹਿਬ ਭਾਈ ਮਨਜੀਤ ਸਿੰਘ ਤੇ ਭਾਈ ਹਰਮੀਤ ਸਿੰਘ ਹੋਣਾ ਨੂੰ ਫਤਿਹ ਸਾਂਝੀ ਕਰਦੀ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸ਼ਮਿਤਾ ਆਈ ਥਿੰਕ ਮੈਂ ਨੇਮ ਸਹੀ ਪ੍ਰਨਾਉਂਸ ਕਰ ਰਹੀ ਹਾਂ ਤੁਸੀਂ ਬਹੁਤ ਹੀ ਸੋਹਣੇ ਤਰੀਕੇ ਨਾਲ ਇਸ ਪ੍ਰੋਗਰਾਮ ਨੂੰ ਜਿਹੜਾ ਹੈ ਉਹ ਪੇਸ਼ ਕੀਤਾ ਆ ਔਰ ਮੈਂ ਤੁਹਾਡੇ ਐਕਸਪ੍ਰੈਸ਼ਨ ਤੋਂ ਤੁਹਾਡੇ ਚਿਹਰੇ ਤੋਂ ਮੈਂ ਦੱਸ ਸਕਦੀ ਹਾਂ ਕਿ ਉਹ ਦਰਦ ਉਸ ਬੱਚੀ ਦਾ ਉਸ ਮਾਂ ਬਾਪ ਦਾ ਤੁਸੀਂ ਮਹਿਸੂਸ ਕਰ ਰਹੇ ਹੋ ਉਸ ਦਰਦ ਨੂੰ ਤੁਸੀਂ ਅੱਜ ਇੰਨੇ ਸਾਲਾਂ ਪਿੱਛੋਂ ਤੁਸੀਂ ਹੰਢਾ ਰਹੇ ਹੋ ਉਸ ਮਾਂ ਬਾਪ ਦੇ ਨਾਲ ਤੇ ਮੈਂ ਕਹਿਣਾ ਚਾਹਾਂਗੀ ਕਿ ਸੇਮ ਮੇਰਾ ਦਿਲ ਉਸ ਪਰਿਵਾਰ ਦੇ ਲਈ ਓਨਾ ਹੀ ਜ਼ਿਆਦਾ ਦੁਖੀ ਆ ਜਿੰਨਾ ਉਹ ਮਾਂ ਬਾਪ ਮਹਿਸੂਸ ਕਰਦੇ ਆ ਔਰ ਮੈਂ ਇਹਨਾਂ ਦੋਵਾਂ ਭਰਾਵਾਂ ਲਈ ਵੀ ਮਹਿਸੂਸ ਕਰਦੀ ਹਾਂ ਕਿ ਇਹਨਾਂ ਨੂੰ ਕਿਸ ਚੀਜ਼ ਲਈ ਆ ਕੇ ਇੱਥੇ ਟੀਵੀ ਤੇ ਸਾਹਮਣੇ ਬੈਠਣਾ ਪਿਆ ਸਾਨੂੰ ਇਸ ਗੱਲ ਲਈ ਸਾਰੀ ਸਮੁੱਚੀ ਸਿੱਖ ਕੌਮ ਨੂੰ ਸਾਰੀ ਕਮਿਊਨਿਟੀ ਨੂੰ ਸਾਰੇ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ ਸ਼ਰਮਿੰਦਾ ਹੋਣਾ ਚਾਹੀਦਾ ਇਸ ਚੀਜ਼ ਤੇ ਕਿ ਕਿਸ ਟੌਪਿਕ ਲਈ ਆ ਕੇ ਇਹਨਾਂ ਇਸ ਪਰਿਵਾਰ ਨੂੰ ਲੋਕਾਂ ਦੇ ਸਾਹਮਣੇ ਆਉਣਾ ਪਿਆ ਔਰ ਜੋ ਵੀ ਭੈਣ ਭਰਾ ਮੈਂ ਕਿਸੇ ਦੇ ਖਿਲਾਫ ਨਹੀਂ ਬੋਲ ਰਹੀ ਜੋ ਵੀ ਭੈਣ ਭਰਾ ਇਹ ਕਹਿੰਦੇ ਨੇ ਕਿ ਇਹ ਸ਼ਾਇਦ ਕੋਈ ਪੋਲੀਟਿਕਸ ਆ ਅਗਰ ਮੈਂ ਕਿਸੇ ਨੂੰ ਇਹ ਸਵਾਲ ਕਰਾਂ ਕਿ ਅਗਰ ਤੁਹਾਨੂੰ ਲੱਗਦਾ ਇਹ ਪੋਲੀਟਿਕਸ ਆ ਤੁਹਾਡਾ ਵੀ ਕੋਈ ਨਾ ਕੋਈ ਕਿਸੇ ਨਾਲ ਇੱਥੇ ਕੋਈ ਨਾ ਕੋਈ ਕਿਸੇ ਤਰ੍ਹਾਂ ਦਾ ਭੇਦਭਾਵ ਹੋਏਗਾ ਤੁਸੀਂ ਕੱਲ ਨੂੰ ਆਪਣੀ ਬੱਚੀ ਦੀ ਸਟੋਰੀ ਲੈ ਕੇ ਟੀਵੀ ਤੇ ਆਓਗੇ ਕਿਸੇ ਨਾਲ ਪੋਲੀਟਿਕਸ ਕਰਨ ਲਈ ਕਹਿਣਾ ਬਹੁਤ ਸੌਖਾ ਹੈ ਉਹ ਮਾਂ ਬਾਪ ਜਿਨ੍ਹਾਂ ਨੂੰ 25 ਸਾਲ ਸਲੋ ਪੋਇਜ਼ਨ ਦਿੰਦੀ ਰਹੀ ਹੈ ਕਮਿਊਨਿਟੀ 25 ਸਾਲ ਉਹ ਜਿੰਦੇ ਰਹੇ ਇੱਕ ਬੱਚੀ ਦਾ ਦਰਦ ਕੈਂਸਰ ਦੇ ਰੋਗ ਨਾਲੋਂ ਘੱਟ ਨਹੀਂ ਹੈਗਾ ਮੇਰੇ ਫਾਦਰ ਦੀ ਅੱਜ ਬਰਸੀ ਆ ਮੈਂ ਆਪਣੇ ਫਾਦਰ ਨੂੰ ਸਵੇਰ ਦਾ ਕਈ ਵਾਰੀ ਯਾਦ ਕੀਤਾ ਕਿ ਮੇਰੇ ਫਾਦਰ ਕਹਿੰਦੇ ਸੀਗੇ ਇੱਕ ਵਾਰੀ ਕਿ ਜੱਟ ਦੀ ਕਿਸੇ ਇਨਸਾਨ ਦੀ ਬਾਹਰ ਗਾਂ ਬੱਜ ਕਿੱਲੇ ਤੇ ਵੱਜੀ ਹੋਵੇ ਤੇ ਉਹ 1 ਤੋਂ 2 ਵਾਰੀ ਕਿੱਲੇ ਦੇ ਦੁਆਲੇ ਘੁੰਮੇ ਤੇ ਉਸ ਜੱਟ ਨੂੰ ਉਸ ਇਨਸਾਨ ਨੂੰ ਨੀਂਦ ਨਹੀਂ ਆਉਂਦੀ ਰਾਤ ਕਿ ਬਾਹਰ ਵੱਜੀ ਗਾਂ ਮੱਜ ਜਿਹੜੀ ਆ ਉਹ ਅੱਜ ਕਿਉਂ ਤਕਲੀਫ 'ਚ ਆ ਉਹ ਕਿਉਂ ਆਪਣੇ ਕਿੱਲੇ ਤੇ ਘੁੰਮ ਰਹੀ ਆ ਉਹਨੂੰ ਕੀ ਮੁਸ਼ਕਲ ਆ ਤੇ ਜਿਸ ਬਾਪ ਦੀ ਜਿਸ ਮਾਂ ਦੀ ਧੀ ਇੰਨੀ ਮੁਸ਼ਕਲ 'ਚ ਹੋਵੇ ਉਸ ਮਾਂ ਬਾਪ ਨੂੰ 25 ਵਾਰੇ ਕਿੱਦਾਂ ਨੀਂਦ ਆਈ ਕੋਈ ਕਮਿਊਨਿਟੀ 'ਚੋਂ ਇਹ ਮਹਿਸੂਸ ਕਰਦਾ ਮੈਂ ਕਰਦੀ ਆ ਮੈਨੂੰ ਕੰਬੜੀਆਂ ਆਉਂਦੀਆਂ ਸੋਚ ਕੇ ਦੂਜੀ ਗੱਲ ਰਾਜਵੰਤ ਭਾਈ ਸਾਹਿਬ ਦੀ ਹਾਂ ਉਹ ਕਹਿ ਰਹੇ ਨੇ ਭਾਈ ਸਾਹਿਬ ਕਿ ਉਹਨਾਂ ਨੇ ਮਾਫ਼ੀ ਮੰਗੀ ਉਹਨਾਂ ਨੇ ਮਾਫ਼ੀ ਮੰਗੀ ਫਿਰ ਵੀ ਝੂਠ ਦੇ ਆਧਾਰ ਤੇ ਮੈਂ ਉਹਨਾਂ ਦੀ ਸਟੇਟਮੈਂਟ ਸੁਣੀ ਆ ਫੇਸਬੁੱਕ ਤੇ ਪਹਿਲੀ ਗੱਲ ਤੇ ਫੇਸਬੁੱਕ ਤੇ ਮਾਫ਼ੀ ਨਹੀਂ ਹੋਣੀ ਚਾਹੀਦੀ ਸੀ ਮਾਫ਼ੀ ਗੁਰੂ ਘਰ ਵਿੱਚ ਗੁਰੂ ਦੇ ਸਾਹਮਣੇ ਉਹਦੇ ਮਾਂ ਬਾਪ ਦੇ ਚਰਨਾਂ ਵਿੱਚ ਡਿੱਗ ਕੇ ਹੋਣੀ ਚਾਹੀਦੀ ਸੀ ਕਿ ਸਾਨੂੰ ਮਾਫ਼ ਕਰੋ ਅਸੀਂ ਇੰਨੇ ਸਾਲ ਤੁਹਾਨੂੰ ਦੁੱਖ 'ਚ ਰਹਿਣ ਦਿੱਤਾ ਆਪਣੇ ਗੁਰੂ ਕੋਲੋਂ ਮਾਫ਼ੀ ਮੰਗਦੇ ਲੋਕਾਂ ਕੋਲੋਂ ਮਾਫ਼ੀ ਮੰਗਣ ਦਾ ਤਾਂ ਕੋਈ ਹੈਗਾ ਹੀ ਨਹੀਂ ਔਰ ਦੂਸਰੀ ਗੱਲ ਉਹਨਾਂ ਅੱਜ ਵੀ 25 ਸਾਲਾਂ ਦੇ ਪਿੱਛੋਂ ਝੂਠ ਬੋਲਿਆ ਕਿ ਸਾਨੂੰ ਇਸ ਕੇਸ ਦੀ ਇੰਨੀ ਡੂੰਘਾਈ ਦਾ ਜਾਂ ਇੰਨੀ ਸੀਰੀਅਸਨੈਸ ਦਾ ਪਤਾ ਨਹੀਂ ਸੀਗਾ ਤੁਸੀਂ ਮੈਨੂੰ ਦੱਸੋ ਕਿ ਇਸ ਤੋਂ ਵੱਧ ਹੋਰ ਝੂਠ ਇੱਕ ਸ਼ਖਸੀਅਤ ਦਾ ਕੀ ਹੋ ਸਕਦਾ ਕਿ ਉਹ ਸਾਰੇ ਸੰਸਾਰ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ ਸਿੱਖੀ ਨੂੰ ਉਭਾਰ ਕੇ ਲਿਆਉਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਇਸ ਗੱਲ ਤੇ ਸ਼ਰਮ ਨਹੀਂ ਆਉਣੀ ਚਾਹੀਦੀ ਕਿ ਅੱਜ ਉਹ ਮਾਫ਼ੀ ਵੀ ਇੱਕ ਝੂਠ ਦੇ ਨਾਲ ਮੰਗ ਰਹੇ ਆ ਕਿ ਮੈਨੂੰ ਪਤਾ ਨਹੀਂ ਸੀਗਾ ਕਿ ਸਾਨੂੰ ਕੀ ਇਹ ਕੇਸ ਇੰਨਾ ਸੀਰੀਅਸ ਆ ਜਦਕਿ ਉਹ ਕੋਰਟ ਦੇ ਵਿੱਚ ਸੀਗੇ ਮਤਲਬ ਮੈਂ ਇੱਥੇ ਬੜੇ ਲੋਕਾਂ ਨੂੰ ਮੇਰੀ ਇਹ ਗੱਲ ਦੁਖੇਗੀ ਮੇਰੇ ਭੈਣ ਭਰਾਵਾਂ ਨੂੰ ਕਈਆਂ ਨੂੰ ਲੱਗਣਾ ਕਿ ਬੜੀ ਮੂੰਹ ਜ਼ੋਰ ਆ ਉਹ ਬੜੀ ਏਦਾਂ ਬੋਲਦੀ ਆ ਪਰ ਮੈਂ ਕਿਸੇ ਗੱਲ ਦੀ ਇਸ ਦੀ ਪਰਵਾਹ ਨਹੀਂ ਕਰਦੀ ਕਿਉਂਕਿ ਮੈਂ ਖੁਦ ਬਹੁਤ ਕੁਛ ਹੰਡਾਇਆ ਇਸ ਸੋਸਾਇਟੀ ਦੇ ਵਿੱਚ ਔਰ ਮੈਂ ਗੁਰਦੁਆਰਿਆਂ ਦੀ ਸੋਸਾਇਟੀਆਂ ਨੂੰ ਪ੍ਰਬੰਧਕਾਂ ਨੂੰ ਇੱਕ ਸਵਾਲ ਤੁਹਾਡੇ ਟੀਵੀ ਦੇ ਮਾਧਿਅਮ ਰਾਹੀਂ ਕਰਨਾ ਚਾਹੁੰਦੀ ਹਾਂ ਕਿ ਕੋਈ ਵੀ ਗਲਤ ਭਾਸ਼ਾ ਜਾਂ ਗਲਤ ਕੋ ਕਰਮ ਕਮੇਟੀ ਦੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਪ੍ਰਬੰਧਕਾਂ ਨੂੰ ਕਿਉਂ ਕਿਉਂ ਉਹਨਾਂ ਨੂੰ ਮਾਫ਼ ਨੇ ਇਸ ਕਰਕੇ ਕਿ ਉਹ ਉੱਥੇ ਪੈਸੇ ਦਿੰਦੇ ਨੇ ਇਸ ਕਰਕੇ ਕਿ ਉਹ ਗੁਰੂ ਘਰਾਂ ਦੇ ਪ੍ਰਬੰਧਕ ਨੇ ਕੀ ਮਿਆਰ ਆ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਕਿ ਜਿਸ ਮਿਆਰ ਤੇ ਉਹ ਇਹ ਇਨਸਾਫ ਕਰਦੇ ਨੇ ਕਿ ਇਹ ਕੰਮ ਉਹਨਾਂ ਲਈ ਸਹੀ ਆ ਤੇ ਕਿਸੇ ਆਮ ਬੰਦੇ ਲਈ ਗਲਤ ਜੀ ਕਿਉਂ ਕਿਉਂ ਇਹ ਇਹ ਸੋਸਾਇਟੀ ਕਿਉਂ ਜਵਾਬ ਕਿਉਂ ਕਿਉਂ ਇਹ ਸਵਾਲ ਉੱਠਦਾ ਆ ਕਿ ਇਹ 25 ਵਰਿਆਂ ਵਿੱਚੋਂ ਗੱਲ ਕਿਉਂ ਨਿਕਲੀ ਆ ਗੱਲ ਹੈਗੀ ਸੀ ਤੇ ਗੱਲ ਨਿਕਲੀ ਹੈ ਨਾ ਕਿਉਂ ਦੁਬਾਈ ਕਿਉਂ ਗਈ ਕੋਈ ਸਵਾਲ ਇਹ ਕਿਉਂ ਨਹੀਂ ਹੁੰਦਾ ਕਿ ਗੱਲ ਦੁਬਾਈ ਕਿਉਂ ਗਈ ਇਹ ਸਵਾਲ ਕਿਉਂ ਹੁੰਦਾ ਕਿ ਗੱਲ ਨਿਕਲੀ ਕਿਉਂ ਜੀ ਜੀ ਥੈਂਕ ਯੂ ਸੋ ਮਚ ਗੁਰਦਰਸ਼ਨ ਸਿੰਘ ਭਾਈ ਸਾਹਿਬ ਦੇ ਬੱਚਿਆਂ ਨਾਲ ਜੋ ਹੋਇਆ ਮੈਂ ਉਹਨਾਂ ਬੱਚਿਆਂ ਦਾ ਫੈਨ ਸੀ ਆ
ਮੈਂ ਉਹਨਾਂ ਬੱਚਿਆਂ ਲਈ ਸੌਰੀ ਫੀਲ ਕਰਦੀ ਹਾਂ ਕਿ ਉਹਨਾਂ ਦਾ ਕੋਈ ਕਸੂਰ ਨਹੀਂ ਹੈ, ਉਹਨਾਂ ਨੂੰ ਇਹ ਭੁਗਤਣਾ ਪੈ ਰਿਹਾ। ਪਰ ਬਹੁਤ ਵਾਰੀ ਏਦਾਂ ਹੁੰਦਾ ਕਿ ਕਿਸੇ ਦੂਸਰੇ ਦੇ ਕੀਤੇ ਜਿਹੜੇ ਕਰਮ ਨੇ ਉਹ ਕਈ ਵਾਰੀ ਤੁਹਾਡੇ ਕਈ ਪੀੜ੍ਹੀਆਂ ਤੱਕ ਤੁਹਾਨੂੰ ਭੁਗਤਣੇ ਪੈਂਦੇ। ਜੀ ਜੀ, ਮੈਂ ਕੋਈ ਗਲਤ ਮੇਰੀ ਕਿਸੇ ਨੂੰ ਬੁਰੀ ਲੱਗੀ ਹੋਵੇ ਤੇ ਮੈਂ ਮਾਫ਼ੀ ਚਾਹਵਾਂਗੀ, ਪਰ ਮੇਰਾ ਦਿਲ ਬਹੁਤ ਦੁਖਿਆ ਆ ਕਿਉਂਕਿ ਇਹ ਪ੍ਰਬੰਧਕ ਜਿਹੜੇ ਨੇ ਸਾਡੇ ਵਰਗੇ ਆਮ ਲੋਕਾਂ ਨੂੰ ਕੁਛ ਨਹੀਂ ਜਾਣਦੇ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਹੈ ਕਿ ਇਹ ਗੁਰੂ ਦੇ ਜ਼ਿਆਦਾ ਨੇੜੇ ਨੇ ਤੇ ਇਹਨਾਂ ਨੂੰ ਸਭ ਕੁਛ ਮਾਫ਼ ਆ। ਪਰ ਕਿਸੇ ਨੂੰ ਕੁਛ ਮਾਫ਼ ਨਹੀਂ ਹੁੰਦਾ, ਗੁਰੂ ਇਨਸਾਫ਼ ਕਰਦਾ ਹੈ ਤੇ ਅੱਜ 30 ਵਰਿਆਂ ਪਿੱਛੋਂ ਗੁਰੂ ਨੇ ਉਸ ਧੀ ਦੇ ਨਾਲ ਇਨਸਾਫ਼ ਕੀਤਾ। ਥੈਂਕ ਯੂ ਸੋ ਮਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ ਨੇ ਉਤਰਾਂ ਦੇ ਮੇਰੇ ਵੱਲੋਂ ਨਮਸਕਾਰ ਆ, ਜਿਹੜੀਆਂ ਗੱਲਾਂ ਇਹਨਾਂ ਨੇ ਕਹੀਆਂ ਨੇ, ਜਿੱਥੇ ਗੁਰਦੁਆਰੇ ਦੀ ਕਮੇਟੀਆਂ ਸੁਣ ਰਹੀਆਂ ਨੇ ਪਰਿਵਾਰਾਂ ਦੇ ਵਿੱਚੋਂ, ਭੈਣ ਜੀ ਦੀ ਗੱਲਾਂ ਸੁਣੋ ਕਿਉਂਕਿ ਲੇਡੀਜ਼ ਦੀ ਵੋਇਸ ਸਾਡੇ ਗੁਰੂ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਮਿਊਟਿਡ ਆ ਤੇ ਬੱਚਿਆਂ ਦੀ ਤੇ ਹੈ ਹੀ ਨਹੀਂ। ਤੇ ਭੈਣ ਜੀ ਨੇ ਗੱਲ ਵਧੀਆ ਕਹੀ ਕਿ ਬਈ ਮੰਗ ਮੰਗ ਕੇ ਮਾਫ਼ੀ ਮੰਗੀ ਤੇ ਕੀ ਮੰਗੀ ਇਹੋ ਇਸ ਇਨ ਦਿਸ ਸਿਨੈਰੀਓ, ਬਟ ਗੱਲ ਇਹ ਕਿ ਇਸ ਸਿਨੈਰੀਓ ਦਾ ਦਰਦ ਇੰਨਾ ਆ ਕਿ ਅਸੀਂ ਇਸ ਗੱਲ ਨੂੰ ਉਹਨਾਂ ਨਾਲੋਂ ਜ਼ਿਆਦਾ ਮੁਕਾਉਣਾ ਚਾਹੁੰਦੇ ਆ। ਫਰਕ ਸਿਰਫ ਇੰਨਾ, ਅਸੀਂ ਸੱਚ ਬੋਲ ਕੇ ਮੁਕਾਉਣਾ ਚਾਹੁੰਦੇ ਆ, ਉਹ ਝੂਠ ਬੋਲ ਕੇ ਮੁਕਾਉਣਾ ਚਾਹੁੰਦੇ ਆ, ਤਾਂ ਕਿ ਜਿਸ ਤਰੀਕੇ ਨਾਲ ਇਹ 20 ਸਾਲ ਕੱਲ ਦੀ ਸਟੇਟਮੈਂਟ ਤੋਂ ਜਿਹੜੀ ਗੁਰਦਰਸ਼ਨ ਸਿੰਘ ਦੇ ਬਿਲਕੁਲ ਜ਼ਾਹਿਰ ਆ ਕਿ ਉਹ ਹਾਲੇ ਤੱਕ ਉੱਥੇ ਅੜੇ ਹੋਏ ਨੇ, ਤੇ ਨਾਲੇ ਉਹਨਾਂ ਦੇ ਕੰਫੀਡੈਂਸ ਐਡਵਾਈਜ਼ਰਸ ਕੌਣ ਨੇ ਜਿਹੜੇ ਉਹਨਾਂ ਨੂੰ ਇਹ ਨਹੀਂ ਸਮਝਾ ਰਹੇ, ਇਟ ਇਜ਼ ਟਾਈਮ ਟੂ ਟੈਲ ਦ ਟਰੂਥ, ਬ੍ਰਿੰਗ ਕਲੋਜ਼ਰ ਐਂਡ ਮੂਵ ਔਨ। ਸੋ ਬਹੁਤ ਵਧੀਆ ਗੱਲਾਂ ਭੈਣ ਜੀ ਨੇ ਕੀਤੀਆਂ। ਮਨਮੀਤ ਜੀ, ਹਰਮੀਤ ਜੀ, ਅਨਫੋਰਚੁਨੇਟਲੀ ਸਾਡੇ ਕੋਲ ਸਮਾਂ ਇਸ ਪ੍ਰੋਗਰਾਮ ਦੇ ਵਿੱਚ ਜ਼ਿਆਦਾ ਨਹੀਂ ਰਹਿ ਗਿਆ। ਅਫਕੋਰਸ ਜਿਸ ਤਰ੍ਹਾਂ ਸਾਰਿਆਂ ਨੂੰ ਕੱਲ੍ਹ ਵੀ ਦੱਸਿਆ ਸੀ, ਸਾਡੇ ਲਈ ਇਸ ਮੰਚ 'ਤੇ ਇਹ ਡੇ 1 ਹੈ, ਇਹ ਕੇਸ 1 ਹੈ, ਭਾਵੇਂ ਇਹ ਚੀਜ਼ ਪਹਿਲੇ ਵੀ ਹੋਈ ਹੈ, ਬਾਅਦ 'ਚ ਵੀ ਹੁੰਦੀ ਰਹੀ ਹੈ ਅਤੇ ਹਲੇ ਵੀ ਹੋ ਰਹੀ ਹੈ, ਸਾਡੇ ਲਈ ਇਹ ਕੇਸ, ਇਹ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਨ ਦਾ ਮਤਲਬ ਇਹ ਸੀਗਾ ਕਿ ਇਹ ਡੇ 1 ਹੈ, ਸਾਡਾ ਕੰਮ ਸ਼ੁਰੂ ਹੈ ਅੱਜ ਤੋਂ, ਇਹ ਗੱਲ ਕਰਨੀ ਤੁਹਾਡੇ ਨਾਲ ਅੱਜ ਤੋਂ ਸ਼ੁਰੂ ਹੈ, ਇਹ ਗੱਲ ਤੁਹਾਡੇ ਨਾਲ ਕਰਦੇ ਰਹਾਂਗੇ। ਜਿਸ ਤਰ੍ਹਾਂ ਇਸ ਕੇਸ ਦੇ ਵਿੱਚ ਭਾਵੇਂ ਗੁਰਦਰਸ਼ਨ ਸਿੰਘ ਦੇ ਹੋਰ ਅਫੈਕਟਿਡ ਵਿਕਟਮਸ ਜੋ ਸਾਡੇ ਨਾਲ ਵਾਪਰ ਰਹੇ ਹੈ, ਜੋ ਸਾਡੀ ਕੋਂਟੈਕਟ ਬਣਾ ਰਹੇ ਹੈ, ਜੋ ਸੋਚ ਰਹੇ ਹੈ ਕਿ ਮੈਂ ਕਿਸ ਤਰ੍ਹਾਂ ਆਪਣੀ ਸਟੋਰੀ ਦੱਸਾਂ, ਤੁਸੀਂ ਹੈਲਪਲਾਈਨ ਐਟ ਜਸਟ ਬ੍ਰੋਡਕਾਸਟਿੰਗ 'ਤੇ ਅਨੋਨਮਸਲੀ ਸਾਡੇ ਨਾਲ ਇਹ ਸਟੋਰੀ ਸ਼ੇਅਰ ਕਰ ਸਕਦੇ ਹੋ। ਸਾਡਾ ਫੋਨ ਲਾਈਨ ਡੈਡੀਕੇਟਿਡ, ਬਿਲਕੁਲ ਗੁਪਤ ਇਸ ਚੀਜ਼ ਦੇ ਆਪਾਂ ਸ਼ੁਰੂ ਕੀਤਾ ਹੈ। ਮੈਂ ਤੁਹਾਡੇ ਦੋਨਾਂ ਤੋਂ ਕਲੋਜ਼ਿੰਗ ਮੈਸੇਜਿਸ ਹੁਣ ਲੈਣਾ ਚਾਹਾਂਗੀ। ਮਨਮੀਤ ਜੀ, ਤੁਹਾਡੇ ਨਾਲ ਸ਼ੁਰੂ ਕਰਦੇ ਹਾਂ। ਪਹਿਲਾਂ ਤੇ ਕੀਰਤਨ ਦੇ ਐਂਡ ਦੇ ਵਿੱਚ ਵੀ ਅਸੀਂ ਮਾਫ਼ੀ ਮੰਗਦੇ ਹਾਂ, ਸਾਰਿਆਂ ਤੋਂ ਮਾਫ਼ੀ ਮੰਗਦੇ ਹਾਂ, ਕਿਉਂਕਿ ਅਸੀਂ ਆਪ ਇਹੋ ਜਿਹੇ ਮੁੱਦੇ ਉੱਤੇ ਆਉਣਾ ਨਹੀਂ ਚਾਹੁੰਦੇ ਸੀ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ, ਇੱਥੇ ਮੈਰਲਿਨ ਦੀ ਸੰਗਤਾਂ ਤੋਂ ਮਾਫ਼ੀ, ਬਟ ਅਸੀਂ ਨਾਂ ਨਾਲ ਇਹ ਕਹਿੰਦੇ ਹਾਂ ਕਿ ਵੀ ਜਦੋਂ ਜਸਪਾਲ ਸਿੰਘ ਮੇਰੇ ਕੋਲ ਘਰੇ ਆਏ, ਅਸੀਂ ਪਹਿਲੀ ਵਾਰ ਇਸ ਇਸ਼ੂ 'ਤੇ 20 ਸਾਲ ਬਾਅਦ ਗੱਲ ਕੀਤੀ, ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਡੀ ਪੱਗ ਸਾਡੀ ਪੱਗ, ਸਾਰੇ ਵਿਊਅਰਸ ਨੂੰ ਮੈਂ ਕਹਿ ਰਿਹਾ, ਆਪਣੇ ਸਿੱਖ ਭਰਾਵਾਂ ਨੂੰ, ਜਸਪਾਲ ਸਿੰਘ ਦੀ ਪੱਗ ਤੁਹਾਡੀ ਪੱਗ, ਸਾਡੇ ਘਰ ਦੀ ਇੱਜ਼ਤ ਤੁਹਾਡੀ ਘਰ ਦੀ ਇੱਜ਼ਤ, ਅਤੇ ਤੁਹਾਡੀ ਧੀਆਂ ਭੈਣਾਂ ਨਾਲ ਜੋ ਹੋ ਰਿਹਾ ਅਸੀਂ ਤੁਹਾਨੂੰ ਮਦਦ ਕਰਾਂਗੇ, ਸਾਰੇ ਅਸੀਂ ਇਸ ਦਲਦਲ ਇਸ ਨਾਜ਼ੁਕ ਸਮੇਂ ਦੇ ਵਿੱਚੋਂ ਤਗੜੇ ਹੋ ਕੇ ਨਿਕਲਣਾ ਹੈ। ਅਤੇ ਆਖਰੀ ਟੂ ਗੁਰਦਰਸ਼ਨ ਸਿੰਘ ਐਂਡ ਦੋਸ ਪੀਪਲ ਹੂ ਆਰ ਸਪੋਰਟਿੰਗ, ਪਲੀਜ਼ ਹੈਲਪ ਗੁਰਦਰਸ਼ਨ ਸਿੰਘ ਕਮ ਟੂ ਦਿਸ ਰਿਐਲਿਟੀ ਆਫ ਵਟ ਹੀ ਡਿਡ, ਸੋ ਹੀ ਕੈਨ ਐਕਨੋਲੇਜ, ਮੂਵ ਔਨ, ਦਿਸ ਇਜ਼ ਵਟ ਹੀ ਹੈਜ਼ ਟੂ ਡੂ ਫੋਰ ਹਿਜ਼ ਓਨ ਫੈਮਿਲੀ, ਫੋਰ ਆਲ ਆਫ ਅਸ ਟੂ ਬ੍ਰਿੰਗ ਕਲੋਜ਼ਰ। ਜੀ ਹਰਮੀਤ ਜੀ, ਤੇ ਮੈਂ ਇੱਕ ਅਗੇਨ ਆਈ ਥਿੰਕ ਕਿ ਸਾਡਾ ਪੰਥ ਇੱਕ ਮੋੜ 'ਤੇ ਹੈਗਾ, ਉਹ ਜਿਹੜਾ ਮੈਂ ਤੁਹਾਨੂੰ ਸ਼ੇਅਰ ਕੀਤਾ ਐਕਸਪੀਰੀਅੰਸ, ਜਦੋਂ ਮੈਂ ਕੋਰਟ ਰੂਮ ਦੇ ਬਾਹਰ ਸਟੈਪ ਕੀਤਾ ਤਾਂ ਮੈਨੂੰ ਇੰਨਾ ਵਿਸ਼ਵਾਸ ਸੀ ਪੰਥ 'ਤੇ, ਆਪਣੇ ਸਿੱਖਾਂ 'ਤੇ, ਆਪਣੀ ਕੌਮ 'ਤੇ, ਕਿ ਸਾਡੀ ਜਿਹੜੀ ਕ੍ਰੀਡ ਹੈ, ਜਿਹੜੀ ਸਾਡੀ ਸਿਧਾਂਤ ਨੇ, ਉਹ ਅਸੀਂ ਉਹਦੇ ਉੱਤੇ ਖਰੇ ਬੈਠਾਂਗੇ। ਉਹ ਗੱਲ ਨਹੀਂ ਹੋਈ ਅਤੇ ਹੁਣ ਇਹ ਮੋੜ ਹੈਗਾ। ਅਸੀਂ ਕਿਉਂ ਆਇਆ, ਮੈਂ ਕਿਉਂ ਆਇਆ ਪਰਸਨਲੀ, ਕਿਉਂਕਿ ਮੈਂ ਇਹ ਨਹੀਂ ਚਾਹੁੰਦਾ, ਮੇਰੇ ਹੁਣ ਛੋਟੇ ਬੱਚੇ ਨੇ, ਅਤੇ ਇਹ ਟਾਈਮ ਹੈਗਾ ਕਿ ਇਹ ਅਪਰਚੁਨਿਟੀ ਹੈਗੀ ਕਿ ਵੀ ਕੈਨ ਚੇਂਜ ਦ ਨੈਰੇਟਿਵ, ਵੀ ਕੈਨ ਚੇਂਜ ਦ ਆਊਟਕਮ ਇਨ ਦ ਫਿਊਚਰ। ਇਹ ਗੱਲ ਜਿਹੜੀ ਪੁਰਾਣੀ ਹੋਈ ਹੈ, ਚਲੋ ਇਹਦੇ 'ਚੋਂ ਕੋਈ ਚੇਂਜ ਨਹੀਂ ਆ ਸਕਦੀ ਹੈ, ਆਲ ਦਿਸ ਇਜ਼ ਮੈਸੀ, ਬਟ ਜਿਹੜੇ ਅੱਗੋਂ ਤੋਂ ਜਿਹੜੇ ਅਗਲੇ ਵਿਕਟਮਸ ਨੇ, ਜਿਹੜੇ ਕੋਈ ਹੋਰ ਹੁਣ ਵਾਪਰ ਰਹੇ ਨੇ, ਜਿਹੜੇ ਉਹਨਾਂ ਨੂੰ ਇਹ ਸਟਰੈਂਥ ਮਿਲੇ ਅੱਗੇ ਆਉਣ ਦੀ, ਅਤੇ ਇਹ ਮੈਂ ਚਾਹੁੰਦਾ ਕਿ ਸਾਡੀ ਕੌਮ ਇਸ ਗੱਲ 'ਤੇ ਖਰੀ ਉਤਰੇ, ਕਿ ਜਿਸ ਤਰ੍ਹਾਂ ਮੈਨੂੰ ਵਿਸ਼ਵਾਸ ਸੀ ਆਪਣੀ ਕੌਮ 'ਤੇ ਕਿ ਜਦੋਂ ਕੋਈ ਗਿਲਟੀ ਪਲੀ ਕਰੇਗਾ, ਜਦੋਂ ਕੋਈ ਇਸ ਤਰ੍ਹਾਂ ਅਨਿਆਇ ਹੋਏਗਾ, ਤਾਂ ਸਾਡੀ ਕਮਿਊਨਿਟੀ, ਸਾਡੀ ਪੰਥ ਇਹਦੇ ਉੱਤੇ ਸਟੈਂਡ ਲਏਗੀ। ਅਤੇ ਉਹੀ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਮਿਊਨਿਟੀ ਵੱਲੋਂ, ਕਿਉਂਕਿ ਵਾਰ ਵਾਰ ਸਾਨੂੰ ਇਹੀ ਪੁੱਛਿਆ ਜਾਂਦਾ ਕਿ ਪਰਿਵਾਰ ਕੀ ਚਾਹੁੰਦਾ। ਮੈਂ ਤੁਹਾਨੂੰ ਇਹ ਦੱਸਦਿਆਂ ਕਿ ਪਰਿਵਾਰ ਚਾਹੁੰਦਾ ਇਹ ਕਮਿਊਨਿਟੀ ਇਸ਼ੂ, ਪੰਥਿਕ ਇਸ਼ੂ, ਪੰਥ ਇਹਦੇ ਉੱਤੇ ਹੁਣ ਵਿਚਾਰ ਕਰੇ, ਡਿਸਾਈਡ ਕਰੇ, ਅਤੇ ਇਹ ਹੁਣ ਉਹੀ ਮੈਂ ਚਾਹੁੰਦਾ ਕਿ ਪੰਥ ਆਪਣੀ ਇੰਨੀ ਸਟਰੋਂਗ ਹੋ ਜਾਏ ਇਹਨਾਂ ਗੱਲਾਂ ਵਿੱਚ, ਜਿਹੜੀਆਂ ਗੱਲਾਂ ਖੁੱਲ੍ਹ ਕੇ ਨਹੀਂ ਆਉਂਦੀਆਂ ਉਹ ਖੁੱਲ੍ਹ ਕੇ ਹੋਣ,
ਤੇ ਅੱਗੋਂ ਤੋਂ ਸਾਡਾ ਇਹ ਹੋਰ ਵੀ ਬੈਟਰ ਫਿਊਚਰ ਹੋਏ, ਬ੍ਰਾਈਟਰ ਫਿਊਚਰ ਫਾਰ ਅਦਰਸ। ਥੈਂਕ ਯੂ ਸੋ ਮੱਚ ਤੁਹਾਨੂੰ ਦੋਨਾਂ ਨੂੰ ਐਂਡ ਇਸ ਪਰਿਵਾਰ ਨੂੰ ਜਿੰਨੇ ਬਾਰ ਬਾਰ ਇਸ ਹਾਦਸੇ ਤੋਂ ਉਹ ਨਿਕਲੇ, ਇੱਕ ਵਾਰੀ ਜਦੋਂ ਹੋਇਆ ਉਸ ਤੋਂ ਬਾਅਦ ਬਾਰ ਬਾਰ ਕਿਸ ਤਰ੍ਹਾਂ ਇਹ ਚੀਜ਼ ਉਹਨਾਂ ਨੂੰ ਮਹਿਸੂਸ ਕਰਨੀ ਪਈ। ਉਹਨਾਂ ਦੇ ਨਾਲ ਮੈਂ ਬਿਲਕੁਲ ਖੁੱਲ੍ਹੇ ਤਰ੍ਹਾਂ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਇਕੱਲੇ ਨਹੀਂ ਹੋ। ਤੁਹਾਡੀ ਬਾਂਹ ਸ਼ਾਇਦ ਪਹਿਲੇ ਕਿਸੇ ਨੇ ਨਹੀਂ ਫੜੀ, ਤੁਹਾਡੀ ਬਾਂਹ ਦੇ ਨਾਲ ਤੁਹਾਡੇ ਪੂਰੇ ਇਸ ਪਰਿਵਾਰ ਦੇ ਨਾਲ, ਸਰਵਾਈਵਰ ਦੇ ਨਾਲ ਸਾਡੀ ਟੀਮ, ਸਾਡੇ ਵਿਊਅਰਸ ਖੜ੍ਹੇ ਹਨ। ਹੋਰ ਕੋਈ ਸਰਵਾਈਵਰਸ, ਹੋਰ ਕੋਈ ਵਿਕਟਮਸ ਜਿਨ੍ਹਾਂ ਨੂੰ ਲੱਗਦਾ ਹੈ ਉਹ ਅਕੇਲੇ ਹੈਗੇ ਇਸ ਚੀਜ਼ ਵਿੱਚ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ। ਇੱਕ ਵਾਰੀ ਫਿਰ ਤੁਹਾਨੂੰ ਦੋਨਾਂ ਨੂੰ ਥੈਂਕ ਯੂ ਫੋਰ ਜੁਆਇਨਿੰਗ ਅਸ, ਤੁਸੀਂ ਟਾਈਮ ਕੱਢ ਕੇ ਇਹ ਸਟੋਰੀ ਸਾਡੇ ਨਾਲ ਸ਼ੇਅਰ ਕੀਤੀ। ਹੈਵ ਅ ਗੁੱਡ ਰੈਸਟ ਆਫ ਯੂਰ ਈਵਨਿੰਗ। ਸਤਿ ਸ਼੍ਰੀ ਅਕਾਲ। ਐਂਡ ਜਾਂਦਿਆਂ ਨੇ ਮੈਂ ਵਿਊਅਰਸ ਨੂੰ ਸਿਰਫ ਇਹੀ ਦੱਸਣਾ ਚਾਹੁੰਦੀ ਹਾਂ ਕਿ ਇਹ ਚੀਜ਼ ਗੱਲ ਕਰਨੀ ਸੌਖੀ ਨਹੀਂ ਹੈ, ਬਟ ਸਹੀ ਡਿਸੀਜਨ, ਸਹੀ ਕੰਮ ਕਰਨਾ ਕਦੀ ਸੌਖਾ ਨਹੀਂ ਹੁੰਦਾ। ਅਗਰ ਮੈਂ ਇੱਕ ਇਗਜ਼ਾਮਪਲ ਦੇ ਤੌਰ 'ਤੇ ਤੁਹਾਡੇ ਨਾਲ ਇੱਕ ਥੋਟ ਛੱਡ ਕੇ ਜਾਵਾਂ, ਉਹ ਇਹੀ ਹੋਏਗੀ। ਤੁਹਾਨੂੰ ਸਰੀਰ ਦੇ ਵਿੱਚ ਜਦੋਂ ਕੈਂਸਰ ਹੋ ਜਾਂਦਾ ਹੈ, ਸਾਡੇ ਕਾਲਰ ਨੇ ਬੜੀ ਵਧੀਆ ਚੀਜ਼ ਕਹੀ, ਕੈਂਸਰ ਹੋ ਜਾਂਦਾ ਹੈ ਤੁਹਾਨੂੰ, ਤੁਸੀਂ ਉਸ ਕੈਂਸਰ ਨੂੰ ਜਾ ਕੇ ਕਿਸੇ ਡਾਕਟਰ ਸਪੈਸ਼ਲਿਸਟ ਕੋਲ ਟ੍ਰੀਟਮੈਂਟ ਲਈ ਲੈ ਕੇ ਜਾਂਦੇ ਹੋ ਕਿ ਮੈਨੂੰ ਇਹ ਕੈਂਸਰ ਹੋਇਆ, ਮੈਨੂੰ ਟ੍ਰੀਟ ਕਰੋ। ਨਾ ਕਿ ਤੁਸੀਂ ਇਹ ਸੋਚੋ ਪਹਿਲੇ ਤਾਂ ਹਏ ਮੇਰੇ ਸਰੀਰ ਦਾ ਦੋਸ਼ ਹੈ ਕਿ ਮੈਨੂੰ ਕੈਂਸਰ ਹੋ ਗਿਆ, ਕਿਸ ਤਰ੍ਹਾਂ ਦਾ ਸਰੀਰ ਹੈ, ਸਰੀਰ ਦੀ ਗਲਤੀ ਹੈ ਕਿ ਕੈਂਸਰ ਹੋ ਗਿਆ। ਉਸ ਤੋਂ ਬਾਅਦ ਤੁਸੀਂ ਕਹੋ ਕੈਂਸਰ ਨੂੰ ਟ੍ਰੀਟ ਕਰਾਉਣ ਦੀ ਬਜਾਏ, ਕੈਂਸਰ ਨੂੰ ਐਗਨੋਲੇਜ ਕਰਾਉਣ ਦੀ ਬਜਾਏ ਮੈਂ ਇਹਦੇ 'ਤੇ ਚੇਪੀ ਲਾ ਕੇ, ਬੈਂਡਡ ਲਾ ਕੇ ਉਹ ਆਪਣੇ ਆਪ ਹੀ ਖਤਮ ਹੋ ਜਾਊਗੀ। ਮੈਂ ਅਗਰ ਇਹਨੂੰ ਇਗਨੋਰ ਕਰਦਾ ਉਹ ਕੈਂਸਰ ਆਪਣੇ ਆਪ ਹੀ ਖਤਮ ਹੋ ਜਾਊਗਾ, ਇੱਦਾਂ ਤਾਂ ਨਹੀਂ ਆਪਾਂ ਸੋਚਦੇ ਨਾ। ਅਤੇ ਇਹ ਚੀਜ਼ ਵੀ ਇੱਕ ਕੈਂਸਰ ਹੈ, ਇਸ ਤਰ੍ਹਾਂ ਦੇ ਹਾਦਸੇ ਸਾਡੀ ਕੌਮ ਲਈ ਕੈਂਸਰ ਹੈ। ਤੁਸੀਂ ਉਸ ਚੀਜ਼ ਨੂੰ ਇਗਨੋਰ ਕਰ ਰਹੇ ਹੋ, ਉਹ ਸਾਡੀ ਕੌਮ ਨੂੰ ਹੀ ਹਰਟ ਕਰਨਾ, ਸਾਨੂੰ ਹਰਟ ਕਰਨਾ। ਇਸ ਚੀਜ਼ ਨੂੰ ਸਮਝੋ, ਇਹਦੇ ਬਾਰੇ ਗੱਲ ਕਰੋ ਅਤੇ ਇਹਦਾ ਟ੍ਰੀਟਮੈਂਟ ਲੱਭੋ, ਕਿਸ ਤਰ੍ਹਾਂ ਆਪਾਂ ਇਹਨੂੰ ਰੋਕ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਅੱਗੇ ਵੱਧ ਸਕਦੇ ਹਾਂ। ਇਹਦੇ ਨਾਲ ਹੀ ਮੈਂ ਪ੍ਰੋਗਰਾਮ ਦੀ ਸਮਾਪਤੀ ਕਰਦੀ ਹਾਂ। ਮੇਰੇ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨ ਇਸ ਪ੍ਰੋਗਰਾਮ ਨੂੰ ਲੈ ਕੇ ਤੁਸੀਂ ਜ਼ਰੂਰ ਲਿਖ ਸਕਦੇ ਹੋ, info@justbroadcasting.com, ashmita@justbroadcasting.com। ਅਗਰ ਤੁਸੀਂ ਵਿਕਟਮ ਹੋ, ਤੁਸੀਂ ਸਰਵਾਈਵਰ ਹੋ, ਤੁਸੀਂ ਕੋਈ ਇਹੋ ਜਿਹੀ ਚੀਜ਼ ਨੋਟਿਸ ਕਰ ਰਹੇ ਹੋ, ਤੁਸੀਂ ਜ਼ਰੂਰ ਸਾਡੇ ਨਾਲ ਕੰਟੈਕਟ ਕਰੋ, helpline@justbroadcasting.com। ਐਂਡ ਅਨੋਨਮਸ ਤੁਸੀਂ ਸਾਨੂੰ ਮੈਸੇਜ ਵੀ ਪਾ ਸਕਦੇ ਹੋ, 718-784-8600। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।